मूर्ति के तो बाहरों नहीं, जदों मूर्तिकार मूर्ति नूं घड़दा है ते उस पत्थर विच्चों मूर्ति निकलंदी है। ते आम अनाड़ी अज्ञानी पुछे कि तुसी आ पत्थर दी मूर्ति कित्थों लियाई लियाए, ओ कहिंदा मूर्ति तां रब ने पहला ही पत्थर विच पैदा कीती सी, मैं तां सिर्फ फालतू पत्थर तराश दिता है, ते जदों फालतू पत्थर तराशिया गया मूर्ति अंदरों प्रगट हो गई, बाहरों नहीं आती। पत्थर दे विच मूर्ति है, जदों फालतू पत्थर नूं तराश दिता जाए ते सच एवे उस पत्थर विचों मूर्ति निकलदी है। ते जदों बंदा अपनी जिंदगी दे फालतू वासनावां नूं तराश देवे ते उहदे विचों रब दी मूर्ति निकल आउंदी है। थोड़ा जिहा असीं बाणी चों देखी परमात्मा कित्थों आउणा है, इह अज वैसे मेरा प्रकरण नहीं, अगां ज्यों ज्यों मालक किरपा करेगा असीं एक एक विषय नूं रख के सन्मुख विचार करन दा यतन करांगे। गुरमत विच रब कोई सतवें आत्मान ते नहीं, गुरमत विच रब किते धरती दे एक खिते ते नहीं बैठा, गुरमत दे सिद्धांत अनुसार परमात्मा किसे तीरथ दे किनारे ते चौंकड़ी मार के नहीं बैठा। गुरमत दा सिद्धांत कहिंदा है कि ना वो चार दवारी विच बंद है, ना वो किसे असमान ते है, परमात्मा ता केवल बंदे दे अंदर बैठा है। सच एवे कि बंदा बाहर सब कुछ देखी जा रहा है, जेड़ा रब दा घर है ओहदे वल कदी झाती ही नहीं मारे, बाहर सफाइयां करदा है। इहनू अशरदा च नहीं लिजाणा, क्योंकि बाहर दी जेड़ी साडी सेवा है वह सानू अंदर नू प्रेरे ते सबल कहे। बाहर दे मंदिर मस्जिद गुरुद्वारे बंदा रोज कच्ची लस्सी नाल धोण पैंदा है, पर प्यारिओ अंदर वाला दिल वाला मंदिर तो कदी धोण दा यतन ही करदा। बाहर दे पानी नाल धुपदे ने, अंदर दा बाणी नाल धुपदा है। गुरु ग्रंथ साहिब च एक अमृत बचन है, देखो एक तो सवैया असी रोज पढ़ने जदों नितनेम अमृत वेले करने हैं, ते कलगी तर सतगुरु जी का सवैया पढ़िया जाता है। ते जे किते मौका मिलिया ते मैं नित सनेम संबंधी जरूर अर्ज करनी चाहना, क्योंकि अजकल साडे विच एक हनेरी चली है, उन्हां लोकां दा पूरा जोर लगा पिया है कि किसे ढंग तरीके नाल अमृत ते अमृत दीआं बाणीआं ते नितनेम तो तोड़ दिता जाए, ऐं योजनाबंद ढंग तरीके नाल। दाशिक बेनती करनी चाहेगा कि नेम ही प्रेम है ते प्रेम ही नेम है, शब्द समझियो, जेड़े प्रेम करदे ने ओह ही नेम निभांदे ने, ते जिन्हां नूं नेम निभाण दी जांच आ जाए ओह ही प्रेम करदे हुंदे ने, जेड़ा रोज निभाया जाए। असी नितने विच इक हजूर दा सवैया पढ़ने, जो कुछ बाहर लोग कर रहे हैं कि ये परमात्मा नूं पाण दा तरीका सही है। महाराज जी का बचन है, काहू लै पाहन पूज धरियो सिर, काहू लै लिंग गरै लटकायो, काहू लख्यो हर अवाची दिशा में, काहू पिशा को शीश नवायो, को भूतान को पूजत है पस, को मृतान को पूजन धायो, कूर किरिया उर्जो सब ही जग श्री भगवान को पेद ना पे। हुण जिहड़ा कूर किरिया कहा, असीं डरांगे गल कहण तों, क्योंकि सानूं लगेगा दूजा बंदे नूं सट वजेगी। याद रखो कि जदों डॉक्टर सर्जरी करदा है चाकू जां शस्त्र लै के वह भी चीरदा है, पर उहदे चीरन दा मतलब यह नहीं कि बंदे नूं मारना चाहुंदा है, वह इस करके सर्जरी कर रहा, दुख तां है पर इहो जी अरोगता मिल जाए कि इहनूं परत के बीमारी घेरे ना। गुरु दे शब्द जिहड़े ने, कोई बंदा पत्थर की मूर्ति अगे झुकया कि यह भगवान की मूर्ति है, सिर मैं अर्ज करनी है सत्या होया जीवन की है, वह कहिंदा पत्थर की मूर्ति विच भगवान, पर गुरमत ने मूर्ति पूजा नूं स्वीकार नहीं किया। सतगुरु ने तो बाणी विच कहा, पा खान गड कै मूर्त कीनी, दे के छाती पाओ, जे ए मूर्त साची है तो गड़न हारे खाओ। जे सच्ची सी ते मूर्ति घड़न वाले नूं क्यों ना खा गई। सिर्फ अर्ज करा कि देखो कोई पत्थर नूं पूज रहा है, किसे ने शिवलिंग अपने गले च लटकाया है, कोई कबरां उत्ते दीवे बालदा पै, कोई समाधां उत्ते दीवे बालदा पै, सच एवे कोई दखन नूं मत्थे पिया टेकदा है, कोई पछम वाले पासे नमाज अदा करदा है। गुरु गोबिंद सिंह कहिंदे ने भगवान दा घर तां देखो किस कुरी क्रिया च पै गए हो, रब दा भेद तां किसे ने पाया नहीं।
ਸਿਰਫ ਅਰਥ ਇਹ ਨੇ ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕੋਈ ਪੱਥਰ ਅੱਗੇ ਸਿਰ ਚੱਕੀ ਬੈਠਾ ਖੈ, ਕਾਹੂ ਲੈ ਲਿੰਗ ਗਰੇ ਲਟਕਾਇਓ, ਕਾਹੂ ਲਖਿਓ ਹਰ ਅਵਾਚੀ। ਅਵਾਸਤੀ ਸੰਸਕ੍ਰਿਤ ਦਾ ਅਰਥ ਹੁੰਦਾ ਸ਼ਬਦ ਕਹਿ, ਇਹਦਾ ਅਰਥ ਕਹਿ ਦੱਖਣ ਵਾਲਾ ਪਾਸਾ। ਕਾਹੂ ਲਖਿਓ ਹਰ ਅਵਾਚੀ ਦਸ਼ਾ ਮੈਂ ਦਿਸ਼ਾ ਮੈਂ, ਕਹੁ ਪਿਛਾਂ ਕੋ ਸੀਸ ਨਵਾਇਓ, ਪਿਛਾਂ ਦਾ ਅਰਥ ਪੱਛਮ। ਕੋ ਬੁਤਾਨ ਕੋ ਪੂਜਤ ਹੈ ਪਸ਼, ਕੋਈ ਪਸ਼ੂ ਬਿਰਤੀ ਵਾਲਾ ਬੁੱਤ ਬੀਜ ਰੇ। ਕੋ ਮਿਰਤਾਨ ਕੋ ਪੂਜਨ ਦਾਇਓ, ਕੋਈ ਮੁਰਦਿਆਂ ਦੀਆਂ ਕਬਰਾਂ ਪੂਜ ਰਿਹਾ ਹੈ। ਕੂਰ ਕਿਰਿਆ ਉਰਜੋ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਧੰਨ ਗੁਰੂ ਗ੍ਰੰਥ ਸਾਹਿਬ ਵਿੱਚੋਂ ਮੈਂ ਇੱਕ ਅਰਜ਼ ਹੋਰ ਕਰਾਂ, ਕਬੀਰ ਸਾਹਿਬ ਦਾ ਇੱਕ ਸ਼ਬਦ ਹੈ ਜਿੱਥੇ ਅਸੀਂ ਉਹਨਾਂ ਦਾ ਪੜ੍ਹਦੇ ਹਾਂ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਦੇਖੋ ਬੰਦਾ ਝਗੜੇ ਕਰ ਰਿਹਾ ਇੱਟਾਂ ਦੀ ਖਾਤਰ, ਬੰਦੇ ਝਗੜੇ ਕਰ ਰਹੇ ਨੇ ਥਾਵਾਂ ਦੀ ਖਾਤਰ, ਤੇ ਸਭ ਤੋਂ ਵੱਡਾ ਜ਼ੋਰ ਅੱਜ ਧਰਮਾਂ ਦਾ ਇਹ ਲੱਗਾ। ਮੈਂ ਗੱਲ ਸ਼ਰਿਆਂ ਮੁਕਾਂਗਾ, ਹਰ ਬੰਦਾ ਦੂਜੇ ਧਰਮ ਨੂੰ ਨਿੰਦ ਕੇ ਆਪਣੇ ਨੂੰ ਉੱਚਾ ਕਰਨਾ ਚਾਹੁੰਦਾ ਹੈ, ਪਰ ਜਿਹੜੀ ਸੱਚਾਈ ਹੈ ਸੱਚਾਈ ਨੂੰ ਸਵੀਕਾਰੀਏ। ਦੇਖੋ ਤੁਸੀਂ ਉੜੀਸਾ ਵਾਲੇ ਪਾਸੇ, ਦੱਖਣ ਵਾਲੇ ਪਾਸੇ ਜਗਨਨਾਥ ਮੰਦਿਰ ਹੈ ਹਿੰਦੁਸਤਾਨ ਵਿੱਚ, ਉਹ ਕਹਿੰਦੇ ਨੇ ਜਗਨਨਾਥ ਦਾ ਅਰਥ ਹੈ ਜਗਤ ਕਾ ਨਾਥ, ਕਿ ਖਰੀ ਕਾ ਮੰਦਿਰ ਜਗਤ ਦਾ ਨਾਥ ਦਾ ਮੰਦਿਰ, ਉਹ ਕਹਿੰਦੇ ਦੱਖਣ ਵਾਲੀ ਦਿਸ਼ਾ ਵੱਲ ਹੈ। ਤੇ ਮੁਸਲਮਾਨ ਵੀਰ ਨੂੰ ਪੁੱਛੋ, ਉਹ ਕਹਿੰਦਾ ਪੱਛਮ ਵਾਲੇ ਪਾਸੇ ਮੱਕਾ ਮਦੀਨਾ ਰੱਬ ਦਾ ਘਰ। ਜੇ ਗੁਰਮਤ ਨੂੰ ਪੁੱਛੋ, ਗੁਰਮਤ ਕਹਿੰਦੀ ਹੈ ਦੱਖਣ ਤੇ ਪੱਛਮ ਦੇ ਰੌਲੇ ਚ ਨਾ ਪਏ, ਮੂਰਤੀ ਤੇ ਮਸਜਿਦ ਦੀ ਖਾਤਰ ਨਾ ਝਗੜ, ਅਸਲੀ ਰੱਬ ਦਾ ਟਿਕਾਣਾ ਤਾਂ ਤੇਰੇ ਦਿਲ ਵਿੱਚ, ਕਦੀ ਇਸ ਮਸੀਤ ਵਿੱਚ ਵੀ ਮੱਥਾ ਟੇਕ ਲਿਆ ਕਰ। ਦੇਖੋ ਗੁਰਮਤ ਦਾ ਸ਼ਬਦ ਹੈ ਕਿ ਅੱਲਾਹ ਇੱਕ ਮਸੀਤ ਬਸਤ ਹੈ, ਅੱਲਾਹ ਇੱਕ ਮਸੀਤ ਵਿੱਚ, ਤੇ ਬਾਕੀ ਲੋਕਾਂ ਦੀ ਕੌਣ ਸੰਭਾਲ ਕਰ ਰਹੇ। ਯਾਦ ਰੱਖਿਓ ਗੁਰਮਤ ਕਹਿੰਦੀ ਹੈ ਗੁਰਦੁਆਰੇ ਵਿੱਚ ਗੁਰੂ ਦਾ ਪ੍ਰਕਾਸ਼ ਕਹਿ, ਪਰ ਗੁਰਮਤ ਕਹਿੰਦੀ ਹੈ ਗੁਰਦੁਆਰੇ ਵਿੱਚੋਂ ਸ਼ਬਦ ਸਿੱਖ ਕੇ ਜਾ ਤੇ ਤੈਨੂੰ ਚਰਸਤੇ ਵਿੱਚ ਖਲੋਤੇ ਹੋਏ ਨੂੰ ਵੀ ਗੁਰਦੁਆਰਾ ਪ੍ਰਤੀਤ ਹੋਣ ਲੱਗ ਪਵੇ, ਗੁਰੂ ਤੇਰੇ ਅੰਗ ਸੰਗ ਹੋਵੇ। ਹਜ਼ੂਰ ਨੇ ਕਿਹਾ ਅਵ ਅੱਲਾਹ ਏਕ ਮਸੀਤ ਬਸਤਕ ਹੈ, ਅਵਰ ਮੁਲਕ ਕਿਸ ਕੇਰਾ, ਹਿੰਦੂ ਮੂਰਤ ਨਾਮ ਨਿਵਾਸੀ ਦੋਹ ਮੈਂ ਤਤ ਨਾ ਖੇਰਾ। ਦੱਖਣ ਦੇਸ ਹਰੀ ਕਾ ਵਾਸਾ, ਹਿੰਦੂ ਵੀਰ ਕਹਿ ਰਿਹਾ, ਪੱਛਮ ਅੱਲਾਹ ਮੁਕਾਮਾ, ਤੇ ਗੁਰਮਤ ਕਹਿ ਰਹੀ ਹੈ ਦਿਲ ਮੈਂ ਖੋਜ, ਦਿਲ ਹੈ ਦਿਲ ਖੋਜੋ ਇਹੀ ਠੌਰ ਮੁਕਾਮਾ। ਅਸਲੀ ਟਿਕਾਣਾ ਤਾਂ ਤੇਰਾ ਦਿਲ ਕਹਿ, ਉਹ ਭਰਿਆ ਦਿਲ ਦੇ ਮੰਦਰ ਨੂੰ ਤਾਂ ਕਦੀ ਸਾਫ ਕਰਨ ਦਾ ਯਤਨ ਨਹੀਂ ਕੀਤਾ। ਇੱਥੇ ਇੱਕ ਹੋਰ ਦਾਸ ਬੇਨਤੀ ਕਰ ਜੇ, ਇਕਬਾਲ ਨੇ ਇੱਕ ਗੱਲ ਬੜੀ ਸੋਹਣੀ ਕਹੀ, ਉਹ ਕਹਿੰਦਾ ਧਰਮ ਅਸਥਾਨ ਰੁਪਈਏ ਨਾ ਰਾਤੋ ਰਾਤ ਬਣ ਸਕਦੇ ਨੇ। ਇਹ ਮਹਿਸੂਸ ਨਾ ਕੋਈ ਕਰੇ ਘਰ 'ਚ ਬੈਠਾ ਸੌਂਦਾ ਹੋਇਆ ਵੀ, ਗੁਰਦੁਆਰੇ ਬਿਲੀਅਨਸ ਪੌਂਡ ਲਾ ਕੇ ਬਣ ਸਕਦੇ ਨੇ, ਪਰ ਸਾਰੇ ਇੰਗਲੈਂਡ ਨੂੰ ਇੱਕ ਪਾਸੇ ਰੱਖ ਕੇ ਕਹੋ ਵੀ ਸਾਰੀ ਦੌਲਤ ਨਾਲ ਇੱਕ ਧਰਮ ਹੀ ਪੈਦਾ ਹੋ ਜਾਏ, ਧਰਮ ਨਾਲ ਸੱਚ ਏਵੇ ਉਹਦਾ ਜੀਵਨ ਨਾਲ ਸੰਬੰਧ ਹੈ, ਰੁਪਈਏ ਨਾਲ ਮੰਦਰ ਮਸਜਿਦਾਂ ਚਰਚ ਤੇ ਗੁਰਦੁਆਰੇ ਬਣ ਸਕਦੇ ਨੇ, ਪਰ ਰੁਪਈਏ ਨਾਲ ਜੀਵਨ ਨਹੀਂ ਕਮਾਇਆ ਜਾ ਸਕਦਾ, ਜੀਵਨ ਕੇਵਲ ਉਸ ਪਰਮ ਜੀਵਨ ਨਾਲ ਜੁੜ ਕੇ ਕਮਾਇਆ ਜਾ ਸਕਦਾ ਹੈ। ਇਕਬਾਲ ਨੇ ਲਿਖਿਆ ਕਹਿੰਦਾ ਮਸਜਿਦ ਤੋਂ ਬਣਾ ਦੀ ਸ਼ਬ ਭਰ ਮੇ, ਸ਼ਬ ਦਾ ਅਰਥ ਫਾਰਸੀ ਵਿੱਚ ਰਾਤ, ਮਸਜਿਦ ਤੋਂ ਬਣਾ ਦੀ ਸ਼ਬ ਭਰ ਮੇ, ਇਮਾਂ ਕੀ ਹਿਰਾਰਤ ਵਾਲੋ ਨੇ। ਤੇ ਨਾਲੇ ਰੱਬ ਦਾ ਘਰ ਜਿਹੜਾ ਉਹ ਧੱਕੇ ਵਾਲੀ ਥਾਂ ਤੇ ਨਹੀਂ ਬਣਦਾ, ਮੇਰਾ ਪ੍ਰਕਰਨ ਇਹ ਨਹੀਂ। ਅਸੀਂ ਹਿੰਦੁਸਤਾਨ 'ਚ ਦੇਖਦੇ ਹਾਂ ਕਿ ਜਿੱਥੇ ਵੇਖਿਆ ਕੋਈ ਨਾਲਾ ਉੱਥੇ ਕਿਸੇ ਨੇ ਮੂਰਤੀ ਗੜ ਦਿੱਤੀ, ਜੇ ਕਿਸੇ ਬਾਬੇ ਸਾਹਿਬ ਨੇ ਦੇਖਿਆ ਕਿਵਾਂ ਕਰਿਓ, ਉਹਨੇ ਦੇਖਿਆ ਵੀ ਇੱਥੇ ਲੰਘਦਾ ਪਿਆ, ਉਹਨੇ ਨਿਸ਼ਾਨ ਸਾਹਿਬ ਗੜ ਦਿੱਤਾ। ਜਿਸ ਥਾਂ ਨੂੰ ਧੱਕੇ ਨਾਲ ਜ਼ੋਰ ਨਾਲ ਕਿਸੇ ਨੇ ਕਬਜ਼ਾ ਕਰ ਲਿਆ ਹੋਵੇ, ਉੱਥੇ ਧਰਮ ਦੀ ਗੱਲ ਕਿੰਨੀ ਕੁ ਸ਼ੁਰੂ ਹੋ ਸਕੇਗੀ। ਮੈਂ ਬੇਨਤੀ ਜਿਹੜੀ ਕਰ ਲੱਗਾ, ਉਹ ਕਹਿੰਦਾ ਮਸਜਿਦ ਤੋਂ ਬਣਾ ਦੀ ਸ਼ਬ ਭਰ ਮੇ, ਇੱਕ ਰਾਤ ਮਸੀਤ ਤਿਆਰ ਹੋ ਗਈ, ਇਮਾਂ ਕੀ ਹਿਰਾਰਤ ਵਾਲੋ ਨੇ, ਮਨ ਆਪਣਾ ਪੁਰਾਣਾ ਪਾਪੀ ਹੈ, ਬਰਸੋਂ ਸੇ ਨਮਾਜ਼ੀ ਬਣ ਨਾ ਸਕਾ। ਮਸੀਤ ਬਣ ਗਈ ਪਰ ਨਮਾਜ਼ੀ ਤਾਂ ਰਾਤੋਂ ਰਾਤ ਨਹੀਂ ਬਣਦੇ। ਜਿਹੜੀ ਦਾਸ ਬੇਨਤੀ ਕਰ ਲੱਗਾ ਹੈ, ਸਾਧਿਆ ਹੋਇਆ ਜੀਵਨ ਕੀ ਹੈ, ਕਿਹਨੂੰ ਕਹਿੰਦੇ ਹਾਂ ਆਪਾਂ ਸਾਧ? ਹਜ਼ੂਰ ਨੇ ਕਿਹਾ ਜਿਹਨੇ ਆਪਣੇ ਜੀਵਨ ਨੂੰ ਸਾਧ ਲਿਆ, ਕੀ ਕਾਰਨ ਕਿ ਮਹਾਂਪੁਰਖ ਦਾ ਤਨ ਦੇਖ ਕੇ, ਸਾਧੂ ਦਾ ਤਨ ਦੇਖ ਕੇ ਰੱਬ ਦੀ ਝਲਕ ਪੈਂਦੀ ਏ, ਬਾਕੀ ਸਰੀਰ ਵੀ ਤਾਂ ਉਹੋ ਜਿਹੇ ਨੇ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਕਬੀਰ ਜਾਂ ਕੋ ਖੋਜਤੈ ਸੋਈ ਪਾਇਓ ਠੌਰ, ਸੋਈ ਫਿਰ ਕਹਿ ਤੂੰ ਕਹਿਆ ਭਇਆ, ਜਾਂ ਕੋ ਕਹਿਤਾ ਔਰ। ਬਸ ਇੱਕ ਹਉਮੈ ਦਾ ਪੜਦਾ, ਜਦੋਂ ਹਉਮੈ ਦਾ ਪੜਦਾ ਹਟ ਜਾਏ, ਸੱਚ ਇਹ ਉਸ ਸਰੀਰ ਵਿੱਚੋਂ ਪਰਮਾਤਮਾ ਦੀ ਝਲਕ ਪੈਣ ਲੱਗ ਪੈਂਦੀ ਹੈ।
ਜੋ ਦਾਸ ਅੱਗੇ ਅਰਜ਼ ਕਰਨੀ ਚਾਹੁੰਦਾ ਕਿਹੜਾ ਕਿਵੇਂ ਜੀਵਨ ਸਾਧਿਆ ਜਾਏ, ਕਿਵੇਂ ਨੂੰ ਘੜਿਆ ਜਾਏ। ਘੜਨ 'ਤੇ ਜ਼ੋਰ ਲੱਗਦਾ ਜੇ, ਚੇਤੇ ਰੱਖਿਓ ਤੋੜਨ 'ਤੇ ਕੋਈ ਜ਼ੋਰ ਨਹੀਂ ਲੱਗਦਾ। ਕੋਈ ਚੀਜ਼ ਘੜਾਂਗੇ ਟਾਈਮ ਲੱਗੇਗਾ। ਸੋਨੇ ਦਾ ਗਹਿਣਾ ਹੈ, ਸੁਨਾਰ ਵੀਰ ਕਿੰਨੇ ਦਿਨ ਲਾ ਲਾ ਕੇ ਇੱਕ ਨਿੱਕਾ ਜਿਹਾ ਗਹਿਣਾ ਤਿਆਰ ਕਰਦਾ, ਅਤੇ ਤੋੜਨ ਲਈ ਕੋਈ ਦਿਨਾਂ ਦੀ ਲੋੜ ਨਹੀਂ। ਜਿਹਨੇ ਕਈ ਦਿਨ ਹਥੌੜੀਆਂ ਨਾਲ ਗਹਿਣਾ ਘੜਿਆ, ਨਿੱਕੀ ਨਿੱਕੀ ਚੋਟ ਮਾਰੀ, ਬਸ ਇੱਕ ਪੱਥਰ ਥੱਲੇ ਰੱਖੋ, ਇੱਕ ਉੱਤੇ ਰੱਖੋ, ਪੂਰੇ ਜ਼ੋਰ ਨਾਲ ਇੱਕ ਪੱਥਰ ਮਾਰੋ, ਘੜੀ ਕੋਈ ਚੀਜ਼ ਖਿੰਨ ਵਿੱਚ ਟੁੱਟ ਜਾਏਗੀ। ਦਾਸ ਨੇ ਅਰਜ਼ ਕੀਤੀ, ਮੂਰਤੀ ਜ਼ਿਕਰ ਕੀਤਾ, ਮੂਰਤੀ ਘੜਦਿਆਂ ਦਿਨ ਲੱਗਦੇ ਨੇ, ਹਥੌੜਾ ਇੱਕ ਮਾਰੋ ਅਤੇ ਟੁੱਟਦਿਆਂ ਖਿੰਨ ਲੱਗਦਾ ਹੈ। ਤਾਲਿਬਾਨਾਂ ਦਾ ਰਾਜ ਸੀ, ਬੜੀ ਪੁਰਾਣੀ ਕਲਾ ਸੀ ਬੁੱਧ ਦੀਆਂ ਮੂਰਤੀਆਂ, ਕਿੰਨਾ ਕੁ ਸਮਾਂ ਲੱਗਾ, ਸਦੀਆਂ ਦੀਆਂ ਮੂਰਤੀਆਂ ਕਈ ਕਈ ਸਾਲ ਲਾ ਕੇ ਬਣੀਆਂ, ਬਸ ਥੱਲੇ ਬਰੂਦ ਰੱਖਿਆ ਅਤੇ ਸਾਰੀ ਮੂਰਤੀ ਨੂੰ ਖੰਡਰਾਤ ਕਰ ਦਿੱਤਾ। ਘੜਨ 'ਤੇ ਟਾਈਮ ਲੱਗਦਾ ਹੁੰਦਾ, ਟੁੱਟਣ 'ਤੇ ਟਾਈਮ ਨਹੀਂ ਲੱਗਦਾ। ਗੁਰਮੁਖੋ, ਜੀਵਨ ਬਣਾਉਣ 'ਤੇ ਜਨਮ ਲੱਗ ਜਾਂਦੇ ਨੇ, ਤਿਲਕਣ ਲੱਗਿਆਂ ਤਾਂ ਇੱਕ ਗਲਤੀ ਹੀ ਬੰਦੇ ਦੀ ਜ਼ਿੰਦਗੀ ਤਬਾਹ ਕਰ ਜਾਂਦੀ ਹੈ। ਘੜਨ ਲਈ ਵਕਤ ਲੱਗਦਾ ਹੈ। ਆਹ ਬੋਡੀ ਹੈ ਸਾਡੀ, 70 ਸਾਲ ਵਿੱਚ ਕੀਰਤਨੀਆਂ ਵਿਦਵਾਨ, ਕੋਈ ਕਮਾਈ ਵਾਲਾ ਪੈਦਾ ਹੁੰਦਾ, 70 ਸਾਲ ਦੀ ਕਮਾਈ ਨੂੰ ਖਤਮ ਕਰਦਿਆਂ ਥੋੜ੍ਹੀ ਜਿਹੀ ਪੋਇਜ਼ਨ, ਅੱਧਾ ਚਿਮਚਾ ਜ਼ਹਿਰ ਦੇ ਦਿਓ, 70 ਸਾਲ ਦਾ ਬੰਦਾ ਇੱਕ ਸਕਿੰਟ ਵਿੱਚ ਮਰ ਸਕਦਾ ਹੈ। ਕੋਈ ਚੀਜ਼ ਬਣਾਉਂਦਿਆਂ ਦੇਰ ਲੱਗਦੀ ਹੈ, ਢਾਂਦਿਆਂ ਦੇਰ ਨਹੀਂ, ਪਰ ਕਿਵੇਂ ਜੀਵਨ ਘੜਿਆ ਜਾਏ। ਅਤੇ ਦਾਸ ਇੱਕ ਪੌੜੀ ਗੁਰਦੇਵ ਦੀ ਅਕਸਰ ਬਹੁਤ ਵਾਰੀ ਇਹਦੀ ਕਥਾ ਕੀਤੀ, ਕਿਉਂਕਿ ਉਹ ਕਥਾ ਮੈਨੂੰ ਆਪਣੇ ਜੀਵਨ ਕਮਾਉਣ ਵਿੱਚ ਬੜੀ ਸਹਾਇਤਾ ਦਿੰਦੀ। ਉਹ ਜਪਜੀ ਸਾਹਿਬ ਦੀ 78ਵੀਂ ਪੌੜੀ ਹੈ, ਅਤੇ ਜ਼ਿਆਦਾ ਡਿਟੇਲ 'ਚ ਨਹੀਂ ਜਾਵਾਂਗਾ, ਸਿਰਫ ਸਾਧ ਕਿਹੜਾ ਜੀਵਨ ਸਾਧਿਆ ਹੋਇਆ। ਅੱਗੇ ਫਿਰ ਆਪਾਂ ਪੜ੍ਹਾਂਗੇ ਕਿ ਹਰ ਕੀਰਤਨ ਗਾਏ ਗੁਣੀ ਜਨ ਬਣਤਿਆ। ਗੁਰੂ ਨਾਨਕ ਸਾਹਿਬ ਨੇ 38 ਪੌੜੀਆਂ ਉਚਾਰਨ ਕੀਤੀਆਂ ਜਪਜੀ ਸਾਹਿਬ, ਇਉਂ ਕਹਿ ਲਓ 78ਵੀਂ ਪੌੜੀ ਸਿੱਖ ਦੀ ਰਹਿਤ ਮਰਿਆਦਾ ਹੈ। 78ਵੀਂ ਪੌੜੀ ਸਿੱਖ ਦੇ ਸਚਿਆਰ ਹੋਣ ਦੀ ਜੁਗਤ ਹੈ, 78ਵੀਂ ਪੌੜੀ ਖਾਲਸੇ ਦਾ ਜੀਵਨ ਹੈ, ਅਤੇ ਜਿਹਨੂੰ 78ਵੀਂ ਪੌੜੀ ਕਮਾਉਣੀ ਆ ਗਈ ਸੱਚ ਏ, ਉਹ ਸਾਧ ਬਣ ਜਾਏਗਾ। ਇਹੋ ਜਿਹਾ ਸਾਧ, ਇਹੋ ਜੀਵਨ ਉੱਤੇ ਰੱਬ ਦੀ ਨਜ਼ਰ ਹੁੰਦੀ ਹੈ। ਉਹ 7 ਗੁਣ ਨੇ 78ਵੀਂ ਪੌੜੀ 'ਚ, 7 ਗੁਣ ਜਿਹਦੀ ਜ਼ਿੰਦਗੀ 'ਚ ਆ ਗਏ, ਸੱਚ ਏ ਉਹਦਾ ਜੀਵਨ ਸਾਧਿਆ ਗਿਆ। ਤੁਸੀਂ ਆਪ ਰੋਜ਼, ਮੈਂ ਸਾਰੇ ਪਾਠ ਕਰਨੇ। 7 ਗੁਣਾਂ ਵਿੱਚ ਪਹਿਲਾ ਗੁਣ ਜੱਤ ਪਹਾਰਾ, ਦੂਜਾ ਗੁਣ ਧੀਰੇ ਸੁਨਿਆਰ, ਚੌਥਾ ਐਰਨ ਮਤ, ਪੰਜਵਾਂ ਵਾਹਿਗੁਰੂ, ਤੀਜਾ ਐਰਨ ਮਤ, ਜੱਤ ਪਹਾਰਾ, ਧੀਰ ਸੁਨਿਆਰ, ਐਰਨ ਮਤ, ਵੇਦ ਹਥਿਆਰ, ਚੌਥਾ ਭਉ ਖੱਲਾ, ਪੰਜਵਾਂ ਅਗਨ ਤਪ ਤਾਓ, ਛੇਵਾਂ ਭਾਂਡਾ ਭਾਓ, ਸੱਤਵਾਂ। ਜਦੋਂ 7 ਆ ਗਏ ਨਾ, ਤੇ 7 ਦੇ ਕੋਈ ਜੀਵਨ ਵਿੱਚ ਜ਼ਹਿਰ ਨਹੀਂ, ਅੰਮ੍ਰਿਤ ਤਿੱਤ ਢਾਲ, ਤੇ ਬਾਬਾ ਜੀ ਕਹਿੰਦੇ ਨੇ ਉਹ ਆਪਣੇ ਆਪ ਨਹੀਂ ਘੜਿਆ ਜਾਂਦਾ, ਘੜੀਆ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨਕਾਰ, ਨਾਨਕ ਨਦਰੀ ਨਦਰ ਨਿਆਲ, ਘੜਿਆ ਹੋਇਆ ਜੀਵਨ। ਇਹਨਾਂ 7 ਨੂੰ ਸਿਰਫ ਅਸੀਂ ਅਖਰੀ ਅਰਥ ਕਰਾਂਗੇ। ਜੇ ਆਪਾਂ ਵਿਸਤਾਰ 'ਚ ਜਾਵਾਂਗੇ ਤੇ ਕਈ ਦਿਨਾਂ ਦੀ ਇਹ ਪੌੜੀ, ਸਾਰੀ ਪੌੜੀ, ਮੇਰਾ ਖਿਆਲ ਹੈ ਗੁਰੂ ਨਾਨਕ ਸਾਹਿਬ ਨੇ, ਆਦਿ ਗੁਰੂ ਨੇ 78ਵੀਂ ਪੌੜੀ ਜੋ ਕੁਝ ਰੱਖ ਦਿੱਤਾ, ਬਾਕੀ ਗੁਰੂ ਸਾਹਿਬਾਨਾਂ ਨੇ 38 ਪੌੜੀ ਕਮਾਉਣ 'ਤੇ ਸਾਡੇ ਉੱਤੇ ਜ਼ੋਰ ਦਿੱਤਾ ਹੈ। ਬਾਕੀ ਸਾਰੀ ਸਿੱਖੀ ਕਹਿ ਲਓ 78ਵੀਂ ਪੌੜੀ ਸਿਮਟਿਆ ਪਿਆ ਹੈ ਸਿਧਾਂਤ। ਮਹਾਰਾਜ ਜੀ ਨੇ ਕਿਹਾ ਜੱਤ ਪਹਾਰਾ, ਜਿਹਨੇ ਆਪਣੇ ਜੀਵਨ ਨੂੰ ਸਾਧਨਾ ਹੈ। ਵੈਸੇ ਪਹਾਰਾ ਦਾ ਅਰਥ ਹੁੰਦਾ ਟਿਕਾਣਾ, ਦੁਕਾਨ, ਥਾਂ, ਜਿੱਥੇ ਸੁਨਾਰ ਵੀਰ ਗਹਿਣੇ ਘੜਦਾ। ਮਹਾਰਾਜ ਕਹਿੰਦੇ ਨੇ ਜੇ ਤੂੰ ਅੰਦਰ ਦੇ ਜੀਵਨ ਨੂੰ ਘੜਨਾ ਹੈ, ਤੇ ਸੁਨਾਰ ਕੋਲ ਕਲਾ ਹੋਵੇ, ਪਰ ਜਿੰਨੀ ਦੇਰ ਤੱਕ ਉਹਦੇ ਕੋਲ ਟਿਕਾਣਾ ਨਹੀਂ, ਥਾਂ ਨਹੀਂ, ਉਨੀ ਦੇਰ ਤੱਕ ਉਹਦੀ ਕਲਾ ਵੀ ਪ੍ਰਗਟ ਨਹੀਂ ਹੋ ਸਕਦੀ। ਜੇ ਤੂੰ ਅੰਦਰ ਦੇ ਜੀਵਨ ਨੂੰ ਘੜਨਾ ਹੈ, ਤੇ ਸਭ ਤੋਂ ਪਹਿਲਾਂ ਤੇਰੇ ਕੋਲ ਜੱਤ ਦਾ ਪਹਾਰਾ ਦਾ ਅਰਥ ਦੁਕਾਨ, ਤੇ ਜੱਤ ਦਾ ਅਰਥ ਹੈ ਆਚਰਣ ਨੂੰ ਉੱਚਾ ਹੋਣਾ। ਸਮਝਿਓ, ਜਿਸ ਬੰਦੇ ਦਾ ਕਰੈਕਟਰ ਉੱਚਾ ਨਹੀਂ, ਜਿਸ ਬੰਦੇ ਦਾ ਚਰਿੱਤਰ ਉੱਚਾ ਨਹੀਂ, ਜਿਸ ਬੰਦੇ ਦਾ ਆਚਰਣ ਉੱਚਾ ਨਹੀਂ, ਉਹ ਸਾਧ ਤਾਂ ਛੱਡੋ, ਉਹ ਇਨਸਾਨ ਕਹਾਣ ਦਾ ਵੀ ਕਿਤਨਾ ਕੁ ਹੱਕਦਾਰ ਹੋਵੇਗਾ। ਜੱਤ ਪਹਾਰਾ, ਜੀਵਨ ਘੜਨ ਵਿੱਚ ਸਭ ਤੋਂ ਪਹਿਲਾਂ ਬੰਦੇ ਦੇ ਆਚਰਣ ਦਾ ਹੋਣਾ ਅੱਤ ਲਾਜ਼ਮੀ ਹੈ। ਤੇ ਮੈਂ ਇੱਕ ਦਿਨ ਪਾਠ ਕਰਦਿਆਂ ਪੜ੍ਹਿਆ, ਗੁਰੂ ਸਾਹਿਬ ਨੇ 2 ਬਚਨ ਕਹਿ, ਕਹਿੰਦੇ ਨੇ ਜ਼ਿਆਦਾ ਨਹੀਂ, ਜਿਸ ਬੰਦੇ ਨੇ 2 ਗੱਲਾਂ 'ਚ ਜ਼ਿੰਦਗੀ 'ਚ ਪਹਿਰਾ ਦੇ ਦਿੱਤਾ, ਰੱਬ ਉਹਦੇ ਅੰਦਰ ਇੱਕ ਪਰਾਏ ਤਨ ਤੋਂ ਬਚ ਗਿਆ, ਦੂਜਾ ਪਰਾਏ ਧਨ ਤੋਂ ਬਚ ਗਿਆ, ਜਿਹਦਾ ਪਰਾਏ ਤਨ ਤੇ ਪਰਾਏ ਧਨ ਤੋਂ ਤਨ ਬਚ ਗਿਆ, ਰੱਬ ਉਹਦੇ ਨਾਲ ਹੈ। ਪਰ ਧਨ
ਪਰ ਦਾਰਾ ਨਾਮਦੇਵ ਜੀ, ਪਰ ਧਨ, ਪਰ ਦਾਰਾ, ਪਰ ਦਾਰਾ ਦਰ ਤੇ ਪਰ ਇਸਤਰੀ, ਪਰ ਧਨ ਪਰ ਦਾਰਾ ਪਰ ਖਰੀ ਤਾਂ ਕਹਿ ਨਿਕਟ ਬਸੈ ਨਰ ਖਰੀ ਪਰਮਾਤਮਾ ਉਹਦੇ ਨੇੜੇ ਖੈ। ਪਹਿਲੀ ਗੱਲ ਇਨਸਾਨ ਦਾ ਆਪਣਾ ਕਰੈਕਟਰ, ਉਹਦਾ ਆਚਰਨ ਉੱਚਾ ਹੋਵੇ। ਆਚਰਨ ਉੱਚਾ ਚੁੱਕਣ ਵਾਸਤੇ ਆਪਣਾ ਯਤਨ ਕੀ ਹੋ ਸਕਦਾ ਹੈ, ਕਿਉਂਕਿ ਆਚਰਨ ਕੁਝ ਗੱਲਾਂ ਐਸੀਆਂ ਨੇ ਜਿਹੜੀਆਂ ਕਰਮ ਬਣਦੀਆਂ ਨੇ, ਤੇ ਕੁਝ ਫੁਰਨੇ ਐਸੇ ਨੇ ਜਿਹੜੇ ਅੰਦਰ ਉੱਠੇ ਜਾਂਦੇ ਨੇ ਪਰ ਲੋਕਾਂ ਕੋਲ ਅਸੀਂ ਪ੍ਰਗਟ ਨਹੀਂ ਕਰਦੇ। ਕਿਵੇਂ ਉਹਨਾਂ ਫੁਰਨਿਆਂ ਤੇ ਕਾਬੂ ਪਾਇਆ ਜਾਏ, ਕਿਵੇਂ ਆਚਰਨ ਬਣੇ? ਆਪਣੀ ਮਿਹਨਤ ਨਹੀਂ ਕੇਵਲ, ਆਪਣੀ ਮਿਹਨਤ ਦੇ ਨਾਲ ਨਾਲ ਸਭ ਤੋਂ ਵੱਡੀ ਅਰਦਾਸ ਕਹਿ, ਤੇ ਜਿਹੜਾ ਬੰਦਾ ਆਪਣੇ ਜੀਵਨ ਲਈ ਅਰਦਾਸ ਕਰੇਗਾ ਸੱਚ ਐਵੇਂ ਮੇਰਾ ਗੁਰੂ ਤਰਸ ਕਰਕੇ ਉਹਨੂੰ ਵਾਸ਼ਨਾ ਤੋਂ ਜ਼ਰੂਰ ਬਚਾਏਗਾ। ਜਿਵੇਂ ਅਸੀਂ ਪਾਠ ਕਰਨੇ ਹੈ ਕਿ ਕਾਮ ਕ੍ਰੋਧ ਲੋਭ ਝੂਠ ਨਿੰਦਾ ਇਹਨਾਂ ਤੇ ਆਪ ਛੁਡਾਵੋ, ਹਾਲਾਂਕਿ ਬੋਡੀ ਸਾਡੀ 'ਤੇ ਅਸਰ ਕਰਨਾ, ਅਤੇ ਸ਼ਬਦ ਪੜ੍ਹਨੇ ਚਾਹੀਦੇ ਨੇ ਕੀਰਤਨ ਵਿੱਚ। ਜਦੋਂ ਇਹੋ ਜਿਹੇ ਸ਼ਬਦ ਅਸੀਂ ਅਰਦਾਸ ਰੂਪ ਪੜਾਂਗੇ ਨਾ, ਸੱਚ ਐਵੇਂ ਕੀਰਤਨ ਕਰਦਿਆਂ, ਪਾਠ ਕਰਦਿਆਂ, ਕਥਾ ਕਰਦਿਆਂ ਇਹੋ ਜਿਹੇ ਸ਼ਬਦ ਜਦੋਂ ਭਾਵਨਾ ਨਾਲ ਗਾਏ ਜਾਂਦੇ ਨੇ, ਉਹ ਗੁਰੂ ਦੀ ਅਰਦਾਸ ਕੀਰਤਨੀ ਹੈ ਅਤੇ ਸਿੱਖ ਦੇ ਅੰਦਰ ਵੀ ਕਿਰਪਾ ਕਰ ਜਾਂਦੀ ਹੈ। ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛੁਡਾਵੋ, ਅਰਥਾਂ ਦੀ ਲੋੜ ਨਹੀਂ, ਸੌਖੇ ਨੇ। ਇਨ ਤੇ ਆਪ ਛੁਡਾਵੋ ਇਹ ਭੀਤਰ ਤੇ ਇਨ ਕੋ ਡਾਰੋ ਆਪਣ ਨਿਕਟ ਬੁਲਾਵੋ, ਆਪਣੀ ਬਿਦ ਆਪ ਜਨਾਵੋ ਹਰ ਜਨ ਮੰਗਲ ਗਾਵੋ, ਬਿਸਰ ਨਾਹੀ ਕਬੂ ਹੀ ਏ ਤੇ ਇਹ ਬਿਦ ਮਨ ਮੈਂ ਪਾਵੋ, ਗੁਰਪੂਰਾ ਭੇਟਿਓ ਵਡਭਾਗੀ ਜਾਂ ਨਾਨਕ ਕਤੈ ਨਾ ਧਾਵੋ। ਇੱਕ ਤਰੀਕਾ ਹੈ, ਜਾਂ ਸ਼ਬਦ ਪੜ੍ਹੀਏ ਕਿ ਰਾਖ ਪਿਤਾ ਪ੍ਰਭ ਮੇਰੇ, ਮੋਇ ਨਿਰਗੁਣ ਸਭ ਗੁਣ ਤੇਰੇ, ਪੰਚ ਬਿਖਾਤੀ ਏਕ ਗਰੀਬਾਂ ਰਾਖੋ ਰਾਖਣ ਹਾਰੇ। ਜਦੋਂ ਅੰਦਰ ਵਾਸ਼ਨਾ ਉਬਾਲਾ ਖਾਂਦੀ ਏ, ਜੇ ਕਿਤੇ ਉਦੋਂ ਗੁਰੂ ਦਾ ਸ਼ਬਦ ਚੇਤੇ ਆ ਜਾਏ ਤੇ ਬੰਦਾ ਵਾਸ਼ਨਾ ਦੀ ਅੱਗ ਤੋਂ ਬਚ ਸਕਦਾ ਹੈ। ਇੱਥੇ ਇੱਕ ਵਾਰ ਦਾਸ ਨੇ ਅਰਜ਼ ਕੀਤੀ ਸੀ ਕਥਾ ਕਰਦੇ ਹਾਂ ਕਿ ਸਾਡੀ ਬੋਡੀ ਦੀਆਂ ਦੇਹ ਦੀਆਂ ਚਾਰ ਬੜੀਆਂ ਜ਼ਰੂਰਤਾਂ ਨੇ, ਇੱਕ ਖਾਣਾ, ਦੂਸਰਾ ਪੀਣਾ, ਤੀਸਰੀ ਨੀਂਦ, ਅਤੇ ਚੌਥੀ ਬੋਡੀ ਦੀ ਖੁਰਾਕ ਹੈ ਵਾਸ਼ਨਾ। ਮੈਂ ਤਾਂ ਸ਼ੁਰੂਆਤ ਕੀਤੀ ਕੌਣ ਹੈ ਸਾਧ, ਧਨ ਧਨ ਭਾਗ ਤਿਨਾ ਸਾਧ ਜਣਾ ਹਰ ਕੀਰਤਨ ਗਾਏ ਗੁਣੀ ਜਨ ਬਣਦੇ ਆ। ਜੋ ਅਰਜ਼ ਕਰਨ ਲੱਗਾ ਦਾਸ, ਭੁੱਖ ਨੀਂਦ ਅਤੇ ਪਿਆਸ ਇਹਦੇ ਤੋਂ ਬਿਨਾਂ ਗੁਜ਼ਾਰਾ ਨਹੀਂ, ਇਹ ਪੂਰਤੀ ਕਰਨੀ ਪਏਗੀ, ਕਰਮ ਕਰਨਾ ਪਏਗਾ। ਅਤੇ ਚੌਥੀ ਵਾਸ਼ਨਾ ਵੀ ਇੱਕ ਖੁਰਾਕ ਦੀ ਤਰ੍ਹਾਂ ਹੈ। ਕੀ ਕਾਰਨ? ਇੱਕ ਬੰਦੇ ਦਾ ਅੰਦਰ ਟਿਕਿਆ ਅਤੇ ਦੂਜਾ ਦਿਨ ਰਾਤ ਵਾਸ਼ਨਾ 'ਚ ਲੁਪਤ ਹੈ। ਬਸ ਇਹਨੂੰ ਇਸ ਤਰ੍ਹਾਂ ਸਮਝੋ ਕਿ ਜਿਵੇਂ ਇੱਕ ਬੰਦੇ ਦੀ ਬੋਡੀ ਇੱਕ ਪ੍ਰਸ਼ਾਦੇ ਨਾਲ ਦੋ ਨਾਲ ਰਹਿ ਸਕਦੀ ਏ, ਅਤੇ ਇੱਕ ਬੰਦਾ ਸਾਰਾ ਦਿਨ ਬਹੁਤ ਕੁਝ ਖਾਈ ਜਾਂਦਾ ਹੈ, ਇਸੇ ਤਰ੍ਹਾਂ ਹੀ ਵਾਸ਼ਨਾ ਹੈ। ਜਿੰਨੀ ਕੋਈ ਵਧਾ ਲੈਂਦਾ ਓਨਾ ਗਲਣ ਲੱਗ ਪੈਂਦਾ, ਜਿੰਨਾ ਕੋਈ ਘਟਾ ਲੈਂਦਾ ਓਨਾ ਜੀਵਨ ਪਵਿੱਤਰ ਹੋਣ ਲੱਗ ਪੈਂਦਾ ਹੈ। ਪਰ ਹੱਠ ਨਾਲ ਨਹੀਂ। ਚੇਤੇ ਰੱਖਿਓ, ਮੈਂ ਅੱਗੇ ਅਰਜ਼ ਕਰਾਂਗਾ ਕਿ ਜਿਵੇਂ ਹੱਠ ਨਾਲ ਕੋਈ ਕਰੇਗਾ ਤਾਂ ਉਹ ਇੱਕ ਦਿਨ ਜ਼ਰੂਰ ਫਟੇਗਾ, ਅਤੇ ਜੇ ਕੋਈ ਗਿਆਨ ਦੇ ਰਾਹੀਂ ਜੁੜੇਗਾ ਤਾਂ ਆਪਣੇ ਆਪ ਟੁੱਟੇਗਾ। ਇਹਨੂੰ ਥੋੜ੍ਹੇ ਜਿਹੇ ਇਸ ਨੁਕਤੇ ਨੂੰ ਹੋਰ ਸਮਝੀਏ ਆਪਾਂ, ਕਿਉਂਕਿ ਪ੍ਰਕਰਨ ਬੜਾ ਗਹਿਰਾ ਹੁੰਦਾ। ਅਤੇ ਮੈਂ ਕੱਲ੍ਹ ਵੀ ਅਰਜ਼ ਕੀਤੀ ਸੀ, ਇੱਕ ਤਾਂ ਇਸ ਬਾਰੇ ਅਸੀਂ ਬੋਲਣ ਤੋਂ ਕੰਨੀ ਕਤਰਾਨੇ। ਇੱਕ ਬੇਟੀ ਮਾਪਿਆਂ ਦੇ ਘਰ ਰਹਿੰਦੀ ਹੈ, ਪੁਰਾਣੀ ਜੋ ਸਾਡੀ ਰੀਤ ਸੀ, ਰੋ ਰੀਤ ਸੀ, ਅਤੇ ਮਾਪੇ ਉਹਦੇ ਲਈ ਘਰ ਲੱਭਦੇ ਨੇ, ਪੁਰਾਣੀ ਜੋ ਸਾਡੀ ਕਲਚਰ ਸੀ, ਅਤੇ ਦਿਨ ਬ ਦਿਨ ਹੁਣ ਇਹ ਸਮੇਟਿਆ ਜਾ ਰਿਹਾ, ਯਾਦ ਰੱਖਿਓ। ਅਤੇ ਬੰਦਾ ਜਿਹੜੇ ਪਾਸੇ ਤੁਰ ਰਿਹਾ ਨਾ, ਜਿਨ੍ਹਾਂ ਦੀ ਰੀਸ ਕਰ ਰਿਹਾ, ਪੱਛਮ ਦੀ, ਭਾਵੇਂ ਇਹ ਨਾ ਸਮਝੋ ਮੈਂ ਕਿਸੇ ਸੱਭਿਅਤਾ ਦਾ ਵਿਰੋਧੀ ਹਾਂ, ਜਿਹਦੀ ਰੀਸ ਕਰਕੇ ਆਪਣੇ ਬਾਹਰ ਦਾ ਉਹ ਕਲਚਰ ਘੜ ਰਿਹਾ, ਉਹ ਲੋਕ ਅੱਕ ਚੁੱਕੇ ਨੇ ਆਪਣੇ ਉਸ ਜੀਵਨ ਤੋਂ, ਅਤੇ ਅਸੀਂ ਉਹਨਾਂ ਦੀ ਰੀਸ ਕਰਨ ਤੁਰੇ ਜਾ ਰਹੇ ਹਾਂ ਜਿਹੜੇ ਆਪਣੇ ਜੀਵਨ ਤੋਂ ਅੱਕੇ ਹੋਏ ਨੇ। ਗੁਰੂ ਨੇ ਸਾਨੂੰ ਪਰਮ ਪਵਿੱਤਰ ਜੀਵਨ ਦਿੱਤਾ। ਹੁਣ ਬੇਟੀ ਆਪਣੇ ਮਾਪਿਆਂ ਦੇ ਘਰ ਰਹਿੰਦੀ, ਅਤੇ ਉਹ 20 ਸਾਲ, 22 ਸਾਲ, 24 ਸਾਲ, ਮੰਨ ਲਓ ਇੱਕ ਦਿਨ ਬੇਟੀ ਨੂੰ ਕਿਤੇ ਮਾਸੀ ਦੇ ਘਰ ਹੀ ਜਾਣਾ ਪੈ ਜਾਵੇ, ਮੈਂ ਉਦਾਹਰਨ ਲੈ ਰਿਹਾ, ਕੋਈ ਕਹਾਣੀ ਨਹੀਂ, ਉਹ ਚਲੀ ਤਾਂ ਜਾਏਗੀ ਮਾਸੀ ਨਾਲ, ਮਾਮਿਆਂ ਦੇ ਘਰ, ਰਿਸ਼ਤੇਦਾਰ ਕਿਸੇ ਦੇ ਘਰ, ਪਰ 2 ਕੁ ਦਿਨਾਂ ਬਾਅਦ ਉਹ ਇਕੱਲੀ ਰੋਣ ਲੱਗ ਪੈਂਦੀ ਹੈ, ਉਹਦਾ ਚਿੱਤ ਨਹੀਂ ਲੱਗਦਾ, ਅਤੇ ਉਹ ਉਦਾਸੀ ਨਾਲ ਬਹਾਨਾ ਪਾ ਕੇ ਰੋਂਦੀ, ਯਾਦ ਉਹਨੂੰ ਮਾਂ ਦੀ, ਮਾਪਿਆਂ ਦੀ, ਭਰਾਵਾਂ ਦੀ ਆਉਂਦੀ, ਰੋਣ ਲੱਗ ਪੈਂਦੀ ਏ। ਅਤੇ ਫਿਰ ਉਹ ਕਹਿੰਦੀ ਏ ਕਿ ਤੁਸੀਂ ਇੱਕ ਕੰਮ ਕਰੋ, ਅਤੇ ਕਈ ਵਾਰੀ ਇੰਨਾ ਪਰਿਵਾਰ ਦਾ ਵਿਛੋੜਾ ਐਸਾ ਹੁੰਦਾ, ਬਿਮਾਰ ਹੋ ਜਾਂਦੀ ਏ, ਕਹਿੰਦੀ ਮੈਨੂੰ ਮਾਂ ਮੇਰੀ ਕੋਲ, ਮੇਰੇ ਵੀਰਾਂ ਕੋਲ ਛੱਡ ਆਓ,
ਜਦੋਂ ਘਰ ਜਾਂਦੇ ਨੇ ਦਵਾਈ ਵੀ ਛੁੱਟ ਗਈ ਤੰਦਰੁਸਤ। ਉਹ ਬੱਚੀ ਕਹਿੰਦੀ ਹੈ ਮਾਂ ਮੈਂ ਆਪਣੇ ਬਾਪੂ ਦੇ ਘਰ ਤੋਂ ਬਿਨਾਂ 4 ਦਿਨ ਵੀ ਬਾਹਰ ਨਹੀਂ ਰਹਿ ਸਕਦੀ, ਭਾਵੇਂ ਤੇਰੀ ਮਾਸੀ ਮੇਰੀ ਹੋਵੇ, ਭੈਣ ਤੇਰੀ ਹੋਵੇ। ਸੱਚ ਇਵੇਂ ਕਿ ਉਹ ਇੰਨੀ ਘਰ ਨਾਲ ਜੁੜੀ ਹੈ, ਇੱਕ ਰਾਤ ਮਾਪਿਆਂ ਦਾ ਘਰ ਨਹੀਂ ਛੱਡ ਸਕਦੀ। ਪਰ ਜਦੋਂ ਉਹਦਾ ਰਿਸ਼ਤਾ ਕਰ 4 ਲਾਵਾਂ ਦੇ ਦਿੱਤੀਆਂ ਜਾਂਦੀਆਂ ਨੇ, ਡੋਲੀ 'ਚ ਜਾਂਦੀ ਹੈ, ਪਤੀ ਦੇ ਘਰ ਵਿੱਚ ਪਤੀ ਦੀ ਸੇਜ ਮੰਨਦੀ ਹੈ, ਸੱਚ ਇਵੇਂ ਸਰੀਰ ਉਹੀ ਹੈ, ਤੇ ਵਾਪਸ ਜਦੋਂ ਆਵੇ ਤੇ ਜੇ ਮਾਂ ਕਹਿ ਪੁੱਤ ਤੂੰ 4 ਦਿਨ ਰਹਿ ਜਾ, ਤੇ ਇੱਕੋ ਗੱਲ ਕਹਿੰਦੀ ਹੈ ਨਾ ਮਾਂ ਮੇਰੇ ਹੁਣ ਘਰ ਦਾ ਕੰਮ ਵਿਗੜਦਾ। ਕਾਰਨ ਕੀ? ਜਿਹਦੇ ਨਾਲ ਇੰਨੀ ਅਟੈਚਮੈਂਟ ਸੀ, ਇੰਨੀ ਜੁੜੀ ਸੀ, ਉਹ ਟੁੱਟ ਕਿਵੇਂ ਗਿਆ? ਇੱਕੋ ਦਮ ਨਿਰਲੇਪ ਕਿਵੇਂ ਹੋ ਗਈ? ਹੱਥ ਨਾਲ ਨਹੀਂ, ਉਹ ਕਿਸੇ ਨਾਲ ਸੰਬੰਧ ਉਹਦੇ ਜੁੜੇ ਤੇ ਪਿੱਛੇ ਵਾਲੀਆਂ ਤੰਦਾਂ ਢਿੱਲੀਆਂ ਹੋ ਗਈਆਂ। ਵਾਸ਼ਨਾ ਤੋਂ ਬੰਦਾ ਤਾਂ ਮੁਕਤ ਹੋਵੇਗਾ ਜੇ ਗੁਰੂ ਦੇ ਨਾਮ ਨਾਲ ਜੁੜੇਗਾ। ਦੇਖ ਅਟੈਚਮੈਂਟ ਕੀ ਡਿਟੈਚਮੈਂਟ ਪੈਦਾ ਕਰੇਗੀ? ਜੇ ਜੁੜਾਂਗੇ ਤਾਂ ਟੁੱਟਾਂਗੇ। ਅੱਜ ਟੁੱਟਣ ਦੀ ਗੱਲ ਕੀਤੀ ਜਾ ਰਹੀ ਹੈ, ਜੁੜਨ ਦੀ ਗੱਲ ਘੱਟ ਹੋ ਰਹੀ ਹੈ। ਮੈਂ ਬੇਨਤੀ ਕਰਾਂ, ਅਸੀਂ ਚਾਹੁੰਦੇ ਹਾਂ ਇਹਨਾਂ ਦੂਤਾਂ ਤੋਂ ਬਚੀਏ, ਤੇ ਮੈਂ ਕਹਿੰਦਾ ਇਹਨਾਂ ਤੋਂ ਬਚਣ ਦੀ ਥਾਂ ਇਉਂ ਕਿਉਂ ਨਾ ਇਹਦੇ ਅਰਥ ਕਰ ਲਈਏ ਕਿ ਸ਼ਬਦ ਨਾਲ ਜੁੜੀਏ ਕਿਵੇਂ। ਜਦੋਂ ਜੁੜਾਂਗੇ ਆਪਣੇ ਆਪ ਟੁੱਟ ਜਾਵਾਂਗੇ, ਕਿਉਂਕਿ ਜੁੜਨਾ ਹੀ ਟੁੱਟਣ ਨੂੰ ਜਨਮ ਦਿੰਦਾ ਹੈ। ਫਿਰ ਮੈਂ ਬੇਨਤੀ ਕਰਾਂ ਕਿ ਜਿਸ ਬੰਦੇ ਦਾ ਕਿਰਦਾਰ, 4 ਚੀਜ਼ਾਂ ਮੈਂ ਕਹੀਆਂ ਨੇ, ਖਾਣਾ ਪੀਣਾ ਤੇ ਨੀਂਦ। ਜਦੋਂ ਬੰਦੇ ਨੂੰ ਭੁੱਖ ਲੱਗੀ ਹੋਵੇ ਤੇ ਆਪਾਂ ਭੁੱਖ ਦਾ ਚੇਤਾ ਭੁਲਾਈਏ, ਰੋਟੀ ਦਾ ਚੇਤਾ ਭੁਲਾਓ, ਕਿਚਨ ਦਾ ਚੇਤਾ ਭੁਲਾਓ, ਕੀ ਸਾਡੇ ਚੇਤੇ ਭੁਲਾਉਣ ਦੇ ਨਾਲ ਸਾਡੀ ਭੁੱਖ ਚਲੀ ਜਾਏਗੀ? ਨਹੀਂ, ਸਾਨੂੰ ਰੋਟੀ ਚੇਤਾ ਭੁਲਾਉਣ ਨਾਲ, ਵਿਸਾਰਨ ਨਾਲ ਭੁੱਖ ਨਹੀਂ ਜਾਣੀ, ਰੋਟੀ ਖਾਣੀ ਹੀ ਪਏਗੀ। ਨਹੀਂ ਤਾਂ ਸਰੀਰ ਮੁਸ਼ਕਲ ਵਿੱਚ ਕਹਿ, ਪਿਆਸ ਲੱਗੀ ਹੋਵੇ ਤੇ ਬੰਦਾ ਸ਼ਰਬਤ ਦਾ ਚੇਤਾ ਭੁਲਾ ਦੇ, ਪਾਣੀ ਦਾ ਚੇਤਾ ਭੁਲਾ ਦੇ, ਤੇ ਕੀ ਪਾਣੀ ਨੂੰ ਚੇਤੇ ਵਿੱਚੋਂ ਵਿਸਾਰਿਆਂ ਪਿਆਸ ਬੁਝ ਜਾਏਗੀ? ਨਹੀਂ, ਪਾਣੀ ਪੀਣਾ ਹੀ ਪਏਗਾ। ਨੀਂਦ ਆਈ ਹੋਵੇ, ਬੰਦਾ ਬਿਸਤਰੇ ਦਾ ਚੇਤਾ ਭੁਲਾਏ। ਸੱਚ ਇਵੇਂ ਕਿ ਚੇਤਾ ਭੁਲਾਉਣ ਨਾਲ ਨੀਂਦ ਨੇ ਨਹੀਂ ਛੱਡਣਾ, ਨੀਂਦ ਪੂਰੀ ਕਰਨੀ ਪਏਗੀ। ਭੁੱਖ ਲੱਗੀ ਹੋਵੇ, ਕਰਮ ਕਰਨਾ ਪਏਗਾ ਖਾਣ ਦਾ। ਪਿਆਸ ਲੱਗੀ ਹੋਵੇ, ਪਾਣੀ ਪੀਣ ਦਾ ਕਰਮ ਕਰਨਾ ਪਏਗਾ। ਨੀਂਦ ਆਈ ਹੋਵੇ ਤੇ ਲੇਟ ਕੇ ਸੌਣਾ ਜ਼ਰੂਰ ਪਏਗਾ। ਹਰ ਇਹ 3 ਚੀਜ਼ਾਂ, ਖਾਣਾ ਪੀਣਾ ਤੇ ਸੌਣਾ, ਇਹ ਚੇਤੇ ਭੁਲਾਉਣ ਨਾਲ ਖਹਿੜਾ ਨਹੀਂ ਛੱਡਦੇ, ਕਰਮ ਕੀ ਕਰਨਾ ਪੈਂਦਾ ਹੈ। ਪਰ ਵਾਸ਼ਨਾ ਇੱਕ ਐਸੀ ਹੈ, ਜੇ ਉੱਥੇ ਗੁਰੂ ਦਾ ਸ਼ਬਦ ਆ ਜਾਏ, ਵਾਸ਼ਨਾ ਦਾ ਚੇਤਾ ਭੁੱਲੇ ਤੇ ਵਾਸ਼ਨਾ ਖਹਿੜਾ ਛੱਡ ਜਾਂਦੀ ਹੈ। ਮੇਰੀ ਬੇਨਤੀ ਤੁਸੀਂ ਸਮਝ ਗਏ ਹੋਵੋਗੇ, ਉੱਥੇ ਗੁਰੂ ਆ ਜਾਏ ਕਿ ਰਾਖ ਪਿਤਾ ਪਰਮੇਰੇ, ਮੋਏ ਨਿਰਗੁਣ ਸਭ ਗੁਣ ਤੇਰੇ, ਪੰਚ ਬਿਖਾਦੀ ਏਕ ਗਰੀਬਾਂ ਰਾਖੋ ਰਾਖਣ ਹਾਰੇ, ਖੇਦ ਕਰੇ ਅਰ ਬਹੁਤ ਸੰਤਾਵੇਂ ਆਇਓ ਸ਼ਰਨ ਤੁਹਾਰੇ, ਕਰ ਕਰ ਹਾਰਿਓ ਅਨਕਬੋ ਭਾਂਤੀ, ਛੋਡਾ ਕਤਕੂ ਨਾਹੀ, ਏਕ ਬਾਤ ਸੁਣ ਤਾਕੀ ਓਟਾ ਸਾਧ ਸੰਗਤ ਮਿਟ ਜਾਹੀ, ਕਰ ਕਿਰਪਾ ਸੰਤ ਮਿਲੇ ਮੋਹੇ, ਸਾਧਕ ਦਾ ਜੀਵਨ ਘੜਿਆ ਹੈ, ਕਰ ਕਿਰਪਾ ਸੰਤ ਮਿਲੇ ਮੋਹੇ, ਤਿੰਨ ਤੇ ਧੀਰਜ ਪਾਇਆ, ਸੰਤੀ ਮੰਤ ਦਿਓ ਮੋਹ ਨਿਰਪੋ, ਗੁਰ ਕਾ ਸ਼ਬਦ ਕਮਾਇਆ, ਜੀਤ ਲੀਏ ਉਹ ਮਾਂ ਬਿਖਾਦੀ ਜੱਤ ਪਹਾਰਾ, 9 ਦਰਵਾਜ਼ੇ ਸਾਧ ਸਾਧ ਸਦਾਇਆ, ਜੀਤ ਲੀਏ ਉਹ ਮਾਂ ਬਿਖਾਦੀ ਸਹਿਜ ਸੁਹੇਲੀ ਬਾਣੀ, ਕਹੁ ਨਾਨਕ ਮਨ ਭਇਆ ਪਰਗਾਸਾ ਪਾਇਓ ਪਦ ਨਿਰਬਾਣੀ, ਪਾਇਆ ਪਦ ਨਿਰਬਾਣੀ। ਸਿਰਫ ਇੱਕ ਬੇਨਤੀ ਹੈ, ਜਿਸ ਬੰਦੇ ਨੇ ਜੀਵਨ ਘੜਨ ਦਾ ਅਰਥ ਇਕੱਲੀ ਗੱਲਾਂ ਨਹੀਂ, ਸਭ ਤੋਂ ਪਹਿਲਾਂ ਉਹਦਾ ਕਰੈਕਟਰ ਉੱਚਾ ਹੋਵੇ। ਇਹੀ ਕਾਰਨ ਗੁਰੂ ਨੇ ਰਹਿਤ ਦਿੰਦਿਆਂ ਬਾਣੀ ਵਿੱਚ ਵੀ ਇਹ ਗੱਲ ਕਹੀ, ਪਰਤ ਰਿਹਾ ਰੂਪ ਨਾ ਪੇਖੈ ਨੇਤਰ, ਸਤਿਗੁਰੂ ਨੇ ਕਿਹਾ, ਭਾਈ ਸਾਹਿਬ ਨੇ ਕਿਹਾ, ਦੇਖ ਪਰਾਵਾਂ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੇ ਕਿਹਾ। ਜਾਣੇ ਦਾ ਕੋਈ ਅਰਥ ਹੈ, ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਣਾ। ਇੱਕ ਬੇਟੀ ਦੇ ਸਿਰ 'ਤੇ ਬੰਦਾ ਹੱਥ ਰੱਖਦਾ ਅਤੇ ਉਦੋਂ ਖਿਆਲ ਕੁਝ ਹੋਰ ਉਪਜਦੇ ਨੇ, ਅਤੇ ਦੂਜੇ ਤਨ ਨੂੰ ਸਪਰਸ਼ ਕਰਦੇ ਅੰਦਰ ਮੈਲ ਕਿਉਂ ਉਪਜਦੀ ਹੈ? ਕਿਉਂਕਿ ਉਹਨੂੰ ਬੇਟੀ ਜਾਣਿਆ ਨਹੀਂ। ਕਿੱਡੀ ਵੱਡੀ ਇਹ ਰਮਜ ਦਿੱਤੀ, ਬਸ ਇਹ ਗੱਲ ਨੂੰ ਸਮਝੇ ਬੰਦਾ। ਜਾਣੇ ਦਾ ਅਰਥ ਕਿ ਉਸ ਚਿਹਰੇ ਵਿੱਚੋਂ ਤੈਨੂੰ 3 ਰਿਸ਼ਤੇ ਦਿਸਦੇ ਹੁਣ, ਮਾਂ ਦਾ, ਬੇਟੀ ਦਾ, ਭੈਣ ਦਾ, ਕਿਉਂ ਨਹੀਂ ਤੇਰਾ ਕਿਰਦਾਰ ਉੱਚਾ ਹੋਵੇਗਾ? ਸਾਹਿਬ ਕਹਿੰਦੇ ਨੇ ਦੇਖੋ, ਰਹਿਤਨਾਮਿਆਂ 'ਚ ਅਸੀਂ ਪੜ੍ਹਦੇ ਹਾਂ, ਪਰ ਬੇਟੀ ਕੋ ਬੇਟੀ ਜਾਣੇ, ਪਰ ਇਸਤਰੀ ਕੋ ਮਾਤ ਬਖਾਨੇ, ਆਪਣੀ ਇਸਤਰੀ ਸੋ ਰਤ ਹੋਈ, ਰਹਿਤਵਾਨ ਗੁਰ ਕਾ ਸਿੰਘ ਸੋਈ। ਮਹਾਰਾਜ ਜੀ ਨੇ ਕਿਹਾ, ਸੁਧ ਜਬ ਤੇ ਖਮ ਧਰੀ, ਬਚਨ ਗੁਰ ਦਏ ਖਮਾਰੇ, ਪੂਤ ਇਹ ਪ੍ਰਣ ਤੋਹੇ, ਪ੍ਰਾਣ ਲੱਗ ਕੱਟ ਲੱਗ ਜਬ ਥਾਰੇ, ਨਿਜ ਨਾਰੀ ਕੇ ਸੰਗ ਨਿਹੋ ਤੁਮ ਨਿਤ ਬੜਈਓ,
ਪਰ ਨਾਰੀ ਕੀ ਛੇਜ ਭੂਲ ਸੁਪਨਾ ਖੂਨਾ ਜਈਓ। ਮੈਂ ਪੜ੍ਹ ਰਿਹਾ ਸੀ ਇੱਕ ਦਿਨ ਪ੍ਰਿੰਸੀਪਲ ਸਤਬੀਰ ਸਿੰਘ ਉਹਨਾਂ ਦੀ ਕਿਤਾਬ ਹੈ ਰੱਛਿਆ ਰਹਿਤ, ਸ਼ਾਇਦ ਮੈਂ ਇਸ ਟੂਰ 'ਚ ਕਿਤੇ ਅਰਜ਼ ਕੀਤੀ ਹੋਵੇ। ਜਦੋਂ ਬੰਗਲਾਦੇਸ਼ ਬਣਿਆ ਮੈਂ ਅਰਜ਼ ਉੱਥੇ ਕਰ ਰਿਹਾ ਕਿ ਸਾਧ ਸਾਧਿਆ ਹੋਇਆ ਜੀਵਨ ਬੰਗਲਾਦੇਸ਼ ਬਣ ਗਿਆ। ਅਤੇ ਉਹ ਲਿਖਦੇ ਨੇ ਇੱਕ ਨਿਊਜ਼ ਪੇਪਰ ਨਿਕਲਦਾ ਅਮੈਰੀਕਾ 'ਚ ਅਜੇ ਵੀ, ਨਿਊਯਾਰਕ ਟਾਈਮ, ਉਹਦਾ ਇੱਕ ਨਾਮਾ ਨਿਗਾਰ ਨੁਮਾਇੰਦਾ, ਉਹਨੇ ਕੀ ਦੇਖਿਆ ਵੀ ਲੜਾਈ ਤੋਂ ਬਾਅਦ ਉਹ ਕਵਰੇਜ ਕਰ ਰਿਹਾ ਸੀ ਅਤੇ ਇੱਕ ਮੁਸਲਮਾਨ ਬੰਗਾਲੀ ਔਰਤ ਆਪਣੇ ਬਾਪ ਨਾਲ ਕਾਰ 'ਤੇ ਆਈ, ਕਾਰ ਤੋਂ ਬਾਹਰ ਨਿਕਲੀ, ਉਹਨੇ ਫੁੱਲਾਂ ਦਾ ਇੱਕ ਹਾਰ ਆਪਣੇ ਹੱਥ 'ਚ ਪਕੜਿਆ ਅਤੇ ਉਹ ਦੇਖ ਰਿਹਾ ਹੈ ਪੱਤਰਕਾਰ ਜਰਨਲਿਸਟ ਬਈ ਉਹਨੇ ਉਹ ਫੁੱਲਾਂ ਦਾ ਹਾਰ ਸਿੱਖ ਫੌਜੀ ਖਲੋਤਾ ਬੰਦੂਕ ਲੈ ਕੇ ਉਹਦੇ ਗਲੇ ਵਿੱਚ ਜਾ ਕੇ ਪਾ ਦਿੱਤਾ। ਹੁਣ ਨਾਮਾ ਨਿਗਾਰ ਪੱਤਰਕਾਰ ਉਹ ਗੱਲ ਦੀ ਤਹਿ 'ਚ ਜਾਂਦੇ ਨੇ, ਉਹਨੇ ਕੁਐਸਚਨ ਕਰ ਦਿੱਤਾ, ਕਹਿਣ ਲੱਗਾ ਇਹ ਸਿੱਖ ਤੁਸੀਂ ਮੁਸਲਮਾਨ ਅਤੇ ਤੂੰ ਇਹਦੇ ਗਲੇ ਵਿੱਚ ਫੁੱਲਾਂ ਦਾ ਹਾਰ ਕਿਉਂ ਪਾਇਆ? ਅਤੇ ਉਸ ਔਰਤ ਨੇ ਜਿਹੜੀ ਗੱਲ ਕਹੀ ਉਹ ਸੁਣਨ ਵਾਲੀ ਸੀ, ਸਿੱਖ ਦਾ ਕਰੈਕਟਰ ਕੀ ਹੈ। ਕਹਿਣ ਲੱਗੀ ਦਰਅਸਲ ਜਦੋਂ ਜੰਗ ਹੋਈ ਸਾਡੇ ਖਮ ਮਜ਼ਬ ਦੇ ਲੋਕਾਂ ਨੇ, ਸਾਡੇ ਖਮਸਾਏ ਲੋਕਾਂ ਨੇ ਸਾਡੀ ਪੱਤ ਨੂੰ ਹੱਥ ਪਾਇਆ। ਕਹਿਣ ਲੱਗੀ ਮੈਂ ਸਿੱਖ ਦੇਖੇ, ਇਹਨਾਂ ਆਪਣੀ ਦਸਤਾਰ ਦੇ ਕੱਪੜੇ ਨਾਲ ਵੀ ਪੱਤ ਟਿੱਕੀ ਹੈ। ਕਹਿੰਦੇ ਇਹਦੇ ਵਿੱਚੋਂ ਝਲਕ ਰੱਬ ਦੀ, ਅੱਲਾਹ ਦੇ ਦਰਵੇਸ਼ ਦੀ ਪੈਂਦੀ ਹੈ। ਆਖਰ ਉਹ ਜੀਵਨ ਸੀ। ਪਹਿਲੀ ਗੱਲ ਕਿ ਜਿਸ ਬੰਦੇ ਨੇ ਜੀਵਨ ਘੜਨਾ ਹੈ ਉਹਦਾ ਕਰੈਕਟਰ ਉੱਚਾ ਹੋਣਾ ਲਾਜ਼ਮੀ ਹੈ। ਜੱਤ ਪਹਾਰਾ, ਜਿਸ ਬੰਦੇ ਦਾ ਕਰੈਕਟਰ ਉੱਚਾ ਹੋਵੇਗਾ ਉਹ ਬੰਦਾ ਖੋਛਾ ਨਹੀਂ ਹੋਵੇਗਾ। ਸਾਧੂ ਗੰਭੀਰ ਹੁੰਦਾ, ਧੀਰੇ ਸੁਨਿਆਰ, ਸੁਨਾਰ ਦਾ ਧੀਰਜ ਬੜੇ ਕਮਾਲ ਦਾ, ਉਹ ਠੋਕਰਾਂ ਨਿੱਕੀਆਂ ਨਿੱਕੀਆਂ ਲਾਉਂਦਾ ਪਰ ਸੱਚ ਇਵੇਂ ਅੱਕਦਾ ਨਹੀਂ, ਥੱਕਦਾ ਨਹੀਂ, ਉਹ ਚੰਚਲਤਾਈ ਵਿੱਚ ਨਹੀਂ ਆਉਂਦਾ। ਪਹਿਲੀ ਗੱਲ ਬੰਦੇ ਦਾ ਕਰੈਕਟਰ ਹੋਵੇ, ਦੂਜਾ ਉਹਦੇ ਕੋਲ ਧੀਰਜ ਹੋਵੇ। ਜੱਤ ਪਹਾਰਾ, ਧੀਰਜ ਸੁਨਿਆਰ, ਐਰਨ ਮਤ, ਐਰਨ ਦਾ ਅਰਥ ਉਹ ਲੋਹੇ ਦਾ ਟੁਕੜਾ ਜਿਹਦੇ 'ਤੇ ਸੋਨਾ ਘੜਿਆ ਜਾਂਦਾ, ਇੰਨੀਆਂ ਸੱਟਾਂ ਵੱਜਦੀਆਂ ਨੇ ਪਰ ਕਦੀ ਵੀ ਐਰਨ ਲੋਹੇ ਦਾ ਟੁਕੜਾ ਇਹ ਨਹੀਂ ਕਹਿੰਦਾ ਕਿ ਮੈਂ ਤੇਰੀ ਦੁਕਾਨ ਛੱਡ ਕੇ ਚੱਲਾ, ਮੈਂ ਤਾਂ ਜਿਸ ਦਿਨ ਦਾ ਆਇਆ ਮੈਨੂੰ ਸੱਟਾਂ ਪੈ ਰਹੀਆਂ ਨੇ। ਕਹਿਣ ਲੱਗੇ ਮਤ ਉਹਦੀ ਐਰਨ ਵਰਗੀ ਹੋਵੇ, ਦੁੱਖ ਦੀ ਸੱਟ ਵੱਜੇ, ਰਿਸ਼ਤੇ ਵਿੱਚ ਮੌਤ ਦੀ ਸੱਟ ਵੱਜੇ, ਘਾਟੇ ਲਾਭ ਦੀ ਸੱਟ ਵੱਜੇ, ਪਰ ਕਦੀ ਉਹਦੀ ਮਤ ਗੁਰੂ ਦੇ ਦਰ ਤੋਂ ਜਾਏ ਨਾ, ਅਡੋਲ ਮਤ। ਜੱਤ ਪਹਾਰਾ, ਧੀਰੇ ਸੁਨਿਆਰ, ਐਰਨ ਮਤ, ਵੇਦ ਹਥਿਆਰ, ਹਥਿਆਰ ਦਰ ਤੇ ਹਥੌੜਾ, ਵੇਦ ਦਾ ਅਰਥ ਹੈ ਗਿਆਨ, ਗੁਰੂ ਦੇ ਗਿਆਨ ਦੇ ਹਥੌੜੇ ਨਾਲ ਆਪਣੇ ਜੀਵਨ ਨੂੰ ਘੜੇ। ਇਹ ਹੋ ਗਿਆ ਚਾਰ ਬਚਨ, ਜੱਤ ਪਹਾਰਾ, ਧੀਰੇ ਸੁਨਿਆਰ, ਐਰਨ ਮਤ, ਵੇਦ ਹਥਿਆਰ, ਭਉ ਖੱਲਾ, ਖੱਲਾ ਦਰ ਤੇ ਧੋਕਣੀ, ਜਿਹਦੇ ਨਾਲ ਸੁਨਾਰ ਵੀਰ ਅੱਗ ਨੂੰ ਤੇਜ਼ ਕਰਦਾ ਹੈ। ਕਹਿੰਦੇ ਨੇ ਰੱਬ ਦਾ ਭੈ ਸਾਧੂ ਦੇ ਅੰਦਰ ਹੋਵੇ, ਅਗਨ ਤਪਤਾ ਹੋ ਤੇ ਛੇਵਾਂ ਉਹਦਾ ਗੁਣ ਹੋਵੇ ਕਿ ਉਹ ਤਪੱਸਿਆ ਦੀ ਸੇਵਾ ਦੀ ਅੱਗ ਬਾਲੇ। ਜਦੋਂ ਛੇ ਗੁਣ ਹੋ ਜਾਣਗੇ, ਭਾਂਡਾ ਭਾਓ ਤੇ ਸੱਤਵਾਂ ਗੁਣ ਉਹਦਾ ਹੋਵੇਗਾ, ਉਹਦੇ ਅੰਦਰ ਪ੍ਰੇਮ ਦਾ ਭਾਂਡਾ ਬਣੇਗਾ। ਭਾਂਡਾ ਭਾਓ ਤੇ ਉਹਦੇ ਵਿੱਚ ਘੜੀ ਹੋਈ ਕੀ ਚੀਜ਼ ਪੈਗੀ, ਭਾਂਡਾ ਭਾਓ ਅੰਮ੍ਰਿਤ ਤਤਟਾਲ, ਤੇ ਬਾਬਾ ਜੀ ਕਹਿੰਦੇ ਨੇ ਘੜੀਆ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨਕਾਰ, ਨਾਨਕ ਨਦਰੀ ਨਦਰ ਨਿਹਾਲ। ਮੁੱਖ ਦੀ ਗੱਲ ਕੀ ਕਿ ਕਰੈਕਟਰ, ਧੀਰਜ, ਰੱਬ ਦਾ ਭੈ, ਗੁਰੂ ਦੇ ਦਿੱਤੇ ਗਿਆਨ ਦਾ ਹਥੌੜਾ, ਚੇਤੇ ਰੱਖੋ ਕਿ ਅੰਦਰ ਅੱਗ ਤਪੱਸਿਆ ਦੀ, ਪ੍ਰੇਮ ਦਾ ਭਾਂਡਾ, ਇਹਦੇ ਵਿੱਚ ਅੰਮ੍ਰਿਤ ਢਲਦਾ ਹੈ ਤੇ ਇਹ ਜੀਵਨ ਘੜੇ ਜਾਂਦੇ ਨੇ ਸੱਚੀ ਟਕਸਾਲ ਵਿੱਚ। ਸੱਚੀ ਟਕਸਾਲ ਜਿੱਥੇ ਸਿੱਕੇ ਢਲਦੇ ਸਨ ਉਹਨੂੰ ਟਕਸਾਲ ਕਹਿੰਦੇ ਆ, ਤੇ ਜਿੱਥੇ ਸਿੱਖ ਦਾ ਜੀਵਨ ਘੜਿਆ ਜਾਂਦਾ ਉਹ ਗੁਰੂ ਕੀ ਸੰਗਤ ਕਹਿ, ਗੁਰਬਾਣੀ ਕਹਿ ਜੀਵਨ ਘੜਦੀ ਹੈ। ਪਹਿਲੀ ਦਾਸ ਬੇਨਤੀ ਕੀਤੀ, ਘੜਿਆ ਹੋਇਆ ਜੀਵਨ, ਤਨ ਤਨ ਭਾਗ ਤਿਨਾ ਸਾਧ ਜਾਣਾ, ਹਰ ਕੀਰਤਨ ਗਾਏ ਗੁਣੀ ਜਨ ਬੰਤਿਆਂ। ਮੈਂ ਇੱਥੇ ਹੁਣ ਸ਼ੁਰੂ ਕਰਨ ਲੱਗਾ, ਕੀਰਤਨ ਗਾਏ ਸਾਧੂ ਪਰਮਾਤਮਾ ਨੂੰ ਗਾਉਂਦਾ। ਭਾਈ ਸਾਹਿਬ ਕੀਰਤਨ ਕਰ ਰਹੇ ਸਨ, ਸ਼ਬਦ ਗਾ ਰਹੇ ਸਨ। ਯਾਦ ਰੱਖੋ ਗੁਰਸਿੱਖੋ, ਕੀਰਤਨ ਤੋਂ ਵੱਡੀ ਗੁਰਮਤ ਵਿੱਚ ਹੋਰ ਕੋਈ ਸਾਧਨਾ ਨਹੀਂ। ਕੱਲ ਅਰਜ਼ ਕੀਤੀ ਸੀ ਨਾਮ ਬਾਰੇ ਵੀ, ਕੀਰਤੀ ਤੇ ਨਾਮ ਬਰਾਬਰ ਜੁੜਦੇ ਨੇ। ਜਿਸ ਬੰਦੇ ਨੂੰ, ਜਿਸ ਬੱਚੇ ਨੂੰ ਗੁਰੂ ਨੇ ਕੀਰਤਨ ਦੀ ਦਾਤ ਦੇ ਦਿੱਤੀ, ਸੱਚ ਇਵੇ ਉਹ ਕਿਰਪਾ ਦਾ ਪਾਤਰ ਹੈ। ਕੀਰਤਨ ਮਿਲਦੀ ਉਹਨਾਂ ਨੂੰ ਜਿਨ੍ਹਾਂ ਦੇ ਲੇਖ ਰੱਬ ਦੀ ਘਰ ਵਿੱਚ ਲਿਖੇ ਹੋਏ ਨੇ।
ਥੋੜਾ ਜਿਹਾ ਉਸ ਬਾਣੀ ਚੋਂ ਦੇਖੀ। ਬਾਕੀ ਜਿੰਨੇ ਧਰਮ ਦੇ ਕਰਮ ਨੇ, ਕੀਰਤਨ ਸਭ ਤੋਂ ਉੱਚਾ। ਆ ਸਤਿਗੁਰੂ ਦੀ ਇੱਕ ਅਸ਼ਟਪਦੀ ਹੈ ਸੋਰਠ ਰਾਗ ਵਿੱਚ, ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਤੇ ਪੰਚ ਜਨਾ ਸਿਓ ਸੰਗ ਨਾ ਚੁਟਕਿਓ, ਅਧਕ ਅੰਗ ਬੁੱਧ ਬਾਂਧੇ ਪਿਆਰੇ ਇਨ ਵਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ ਖਾਰ ਪਰਿਓ ਸਵਾਮੀ ਕੈ ਦੁਆਰਾ ਦੀਜੈ ਬੁੱਧ ਵਿਵੇਕਾ। ਥੋੜ੍ਹੀ ਜਿਹੀ ਮੈਂ ਇੱਥੇ ਕੀਰਤਨ ਸੰਬੰਧੀ ਕਿਉਂਕਿ ਤੁਕ ਦੇ ਅਰਥ ਕਰ ਲਈ। ਇਹਦੇ ਵਿੱਚ ਜ਼ਿਕਰ ਕੀਤਾ ਗਿਆ ਪਾਠ ਕੀਤਾ, ਜੋਗੀਆਂ ਵਾਲੇ ਕਰਮ ਕੀਤੇ, ਸਾਧਨਾ ਸਾਧੀ, ਕੋਈ ਤੀਰਥਾਂ 'ਤੇ ਗਿਆ, ਕੋਈ ਚੁੱਪ ਕਰ ਗਿਆ, ਕਿਸੇ ਨੇ ਖਾਤੇ ਰੱਖ ਕੇ ਰੋਟੀ ਖਾਧੀ। ਅਖੀਰ 'ਤੇ ਗੁਰੂ ਅਰਜੁਨ ਦੇਵ ਕਹਿੰਦੇ ਜਿੰਨੇ ਵੀ ਕੋਈ ਕਰਮ ਕਰੇ, ਪਰ ਸਭ ਤੋਂ ਸ਼੍ਰੋਮਣੀ ਕਰਮ ਕਹਿ ਹਰ ਕੀਰਤ ਸਾਧ ਸੰਗਤ ਕਹਿ ਸਿਰ ਕਰਮਨ ਕਹਿ ਕਰਮਾ, ਪਰਮਾਤਮਾ ਦੀ ਕੀਰਤੀ ਸਭ ਤੋਂ ਸ਼੍ਰੋਮਣੀ ਕਰਮ ਕਹਿ। ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ, ਕਹੁ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੇ ਕਾ ਲੈਣਾ। ਕੀਰਤਨ ਦਾ ਮੁਕਾਬਲਾ ਕੋਈ ਨਹੀਂ। ਕਰਮ ਧਰਮ ਪਾ ਖੰਡ ਜੋ ਦਿਸੈ ਤਿੰਨ ਜਮ ਜਾਗਾਤੀ ਲੁੱਟੈ। ਜੇ ਕੋਈ ਬੰਦਾ ਕਰਮ ਧਰਮ ਕਰਦਾ ਕਰਮ ਕਾਂਡੀ, ਉਹਨੂੰ ਜਮਦੂਤ ਲੁੱਟੇਗਾ। ਪਰ ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਕ ਸਿਮਰਤ ਜਿੱਤ ਛੂਟੈ। ਹੁਣ ਜਦੋਂ ਕੀਰਤਨ ਕੀਤਾ ਜਾਂਦਾ ਸੱਤ ਸੁਰਾਂ ਨੇ, ਹਾਲਾਂਕਿ ਗੁਰੂ ਨਾਨਕ ਸਾਹਿਬ ਦੇ ਵੇਲੇ 33 ਸਾਜ ਰਬਾਬ ਦਾ ਜ਼ਿਕਰ ਅਸੀਂ ਪੜ੍ਹਨੇ, ਅਤੇ ਭਾਈ ਗੁਰਦਾਸ ਸਾਹਿਬ ਦੀ ਰਚਨਾ ਵਿੱਚ ਇਤਿਹਾਸ ਵਿੱਚ ਰਬਾਬ ਅਤੇ ਰਬਾਬੀ ਜ਼ਿਕਰ ਹੁੰਦਾ। ਭਾਈ ਸਾਹਿਬ ਨੇ ਲਿਖਿਆ ਕਿ ਭਲਾ ਰਬਾਬ ਵਜਾਏ ਦਾ ਮਜਲਸ ਮਰਦਾਨਾ ਮਿਰਾਸੀ, ਜਾਂ ਕਹਿੰਦੇ ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀ ਆਸਥਾਨਾ, ਇੱਕ ਬਾਬਾ ਆਕਾਰ ਰੂਪ ਦੂਜਾ ਰਬਾਬੀ ਮਰਦਾਨਾ। ਰਬਾਬੀ ਦਾ ਜ਼ਿਕਰ ਕੀਤਾ ਹੈ। ਹੁਣ ਆ ਜਿਹੜੀ ਬਾਣੀ ਗਾਈ ਜਾਂਦੀ ਹੈ, ਆਮ ਤੌਰ 'ਤੇ ਸਾਡੇ ਲੋਕ ਕਹਿੰਦੇ ਆ ਬਾਬਿਆਂ ਦਾ ਕੰਮ ਹੈ ਕੀਰਤਨ ਕਰਨਾ, ਭਾਈਆਂ ਦਾ ਕੰਮ ਹੈ ਉਹਦੀ ਕੀਰਤਨ ਕਰਦਾ ਜੀ। ਸੱਚੀ ਗੱਲ ਹੈ, ਹੁਣ ਤਾਂ ਕਾਫੀ ਸੁਧਾਰ ਹੋ ਗਿਆ ਕਿ ਅਸੀਂ ਆਪਣੇ ਬੱਚਿਆਂ ਨੂੰ ਕੀਰਤਨ ਸਿਖਾਉਣ ਲੱਗ ਪਏ ਹਾਂ, ਬੇਟੀਆਂ ਨੂੰ ਸਿਖਾਉਣ ਲੱਗ ਪਏ ਹਾਂ। ਪਰ ਪੇਂਡੂ ਕਲਚਰ ਪੰਜਾਬ ਦਾ ਕਿ ਅੱਜ ਤੋਂ 15-20 ਸਾਲ ਜਾਂ 30-25 ਸਾਲ ਪਿਛਾਂ ਨੂੰ ਜਾਓ ਅਤੇ ਇੱਕੋ ਗੱਲ ਛੱਡੋ ਜੀ, ਉਹ ਤਾਂ ਵਾਜਾ ਵਜਾਉਂਦਾ। ਮੈਂ ਇੱਕ ਬੇਨਤੀ ਕਰਾਂ ਕਿ ਕੀਰਤਨ ਕਰ ਹੀ ਹੋ ਸਕਦਾ ਹੈ ਜਿਹਦੇ ਉੱਪਰ ਮਾਲਕ ਦਾ ਤਰਸ ਹੋਵੇ। ਅਸੀਂ ਕਥਾ ਕਰਨੀ ਹੈ, ਮੈਂ ਗੱਲ ਸਪਸ਼ਟ ਕਹਿਣ ਲੱਗਾ, ਸਾਨੂੰ ਗੱਲ ਸ਼ਿੰਗਾਰਨੀ ਪੈਂਦੀ ਹੈ ਅਗਲੇ ਦੇ ਅੰਦਰ ਨੂੰ ਟੁੰਬਲ ਲਈ। ਧਿਆਨ ਦਿਆ ਜੇ ਅਸੀਂ ਮੂਲ ਤਾਤਿਕ ਲੈਂਦੇ ਹਾਂ, ਉਹਦੇ ਚਾਰ ਚੁਫੇਰੇ ਫਿਰ ਸ਼ਿੰਗਾਰਨੇ ਹਾਂ ਆਪਣੀ ਸ਼ਬਦਾਵਲੀ ਨਾਲ, ਕਲਈ ਅਲੰਕਾਰਾਂ ਨਾਲ। ਮੈਂ ਕਹਿੰਦਾ ਕੀਰਤਨੀਏ, ਕੀਰਤਨ ਕਰਨ ਵਾਲੇ ਗੁਰਸਿੱਖ ਹੋਵੇ, ਬੀਬੀ ਹੋਵੇ, ਕਿੰਨੇ ਉੱਤਮ ਭਾਗ ਨੇ, ਤੈਨੂੰ ਕੁਛ ਵੀ ਮਿਲਾਉਣਾ ਨਹੀਂ ਪੈਣਾ, ਸੁਧੀ ਗੁਰੂ ਨਾਨਕ ਦੀ ਬਾਣੀ ਜਿਹੜੀ ਆਈ ਹੈ ਬਸ ਤੂੰ ਆਪਣੀ ਰਸਨਾ ਤੋਂ ਗਾ ਦੇਣੀ ਹੈ, ਤੈਨੂੰ ਆਪਣੇ ਪੱਲਿਓ 'ਤੇ ਕੁਛ ਨਹੀਂ ਮਿਲਾਉਣਾ ਪੈਣਾ। ਹੁਣ ਕੀਰਤਨ ਹੈ ਸ਼ਬਦ ਆਇਆ, ਹੁਣ ਜਦੋਂ ਕੀਰਤਨ ਕੋਈ ਕਰਦਾ, ਗੁਰਦੇਵ ਗੁਰੂ ਨਾਨਕ ਸਾਹਿਬ ਨੇ ਕੀਰਤਨ ਕੀਤਾ, ਗੁਰੂ ਗ੍ਰੰਥ ਸਾਹਿਬ ਦੇ ਅੰਦਰ 31 ਰਾਗ ਮੇਨ ਨੇ। ਡਾਕਟਰ ਸਾਹਿਬ ਨੂੰ ਪਤਾ ਬਾਕੀ ਰਾਗਾਂ ਦੀਆਂ ਬੜੀਆਂ ਅੱਗੇ ਹੋਰ ਸ਼ਾਖਾਵਾਂ ਨੇ, ਇਕੱਲਾ ਬਸੰਤ ਨਹੀਂ ਬਸੰਤ ਹੰਡੋਲ ਹੈ, ਕੱਲੀ ਪ੍ਰਭਾਤੀ ਨਹੀਂ ਪ੍ਰਭਾਤੀ ਵਿਭਾਸ਼ਕ ਹੈ, 12 ਪ੍ਰਕਾਰ ਦੀ ਤਾਂ ਗੁਰੂ ਗ੍ਰੰਥ ਸਾਹਿਬ ਵਿੱਚ ਗੌੜੀ ਹੈ, ਇਕੱਲਾ ਰਾਮਕਲੀ ਨਹੀਂ ਰਾਮਕਲੀ ਦੱਖਣੀ ਵੀ ਹੈ, ਅਸਾਵਰੀ ਵੀ ਹੈ। ਅਸੀਂ ਸਾਰੇ ਬਚਨ ਪੜ੍ਹਦੇ ਹਾਂ ਗੁਰੂ ਗ੍ਰੰਥ ਸਾਹਿਬ ਵਿੱਚ ਰਾਗ ਵਿੱਚ ਬਾਣੀ ਆਈ। ਹਾਲਾਂਕਿ ਆਮ ਤੌਰ 'ਤੇ ਇਸਲਾਮ ਵਿੱਚ ਉਦੋਂ ਰਾਗ ਕੋਠਿਆਂ 'ਤੇ ਗਾਇਆ ਜਾਂਦਾ ਸੀ, ਮੈਨੂੰ ਬਖਸ਼ ਦਿਆ ਜੋ ਮੈਂ ਸ਼ਬਦ ਕਹਿਣ ਲੱਗਾ, ਅਤੇ ਮੈਂ ਕਹਿੰਦਾ ਮੇਰੇ ਗੁਰੂ ਨਾਨਕ ਨੇ ਇਕੱਲਾ ਚਿੱਕੜ ਵਿੱਚੋਂ ਕਟੋਰਾ ਨਹੀਂ ਕੱਢਿਆ, ਉਹਨਾਂ ਕਿਹਾ ਹਰ ਚੀਜ਼ ਚਿੱਕੜ ਵਿੱਚ ਡਿੱਗੀ ਮਾੜੀ ਨਹੀਂ, ਸਿਰਫ ਵਰਤੋਂ ਕਰਨ ਵਾਲਿਆਂ ਦੀ ਬਿਰਤੀ ਮਾੜੀ ਹੈ, ਰਾਗ ਮਾੜਾ ਨਹੀਂ। ਜੇ ਰਾਗ ਵਿੱਚ ਰੱਬ ਦੇ ਸ਼ਬਦ ਗਾਏ ਤਾਂ ਇਹਦੇ ਨਾਲ ਲੋਕ ਪਰਲੋਕ ਦਾ ਭਲਾ ਹੋ ਜਾਏਗਾ। ਭਾਈ ਮਰਦਾਨਾ ਸਾਹਿਬ ਗੁਰੂ ਨਾਨਕ ਸਾਹਿਬ ਤੋਂ 10 ਸਾਲ ਵੱਡੇ ਨੇ। ਥੋੜ੍ਹਾ ਜਿਹਾ ਮੈਂ ਇਤਿਹਾਸ ਵੀ ਅਤੇ ਨਾਲ ਨਾਲ ਕੀਰਤਨ ਦਾ ਸਬਜੈਕਟ ਵੀ, ਕਿ ਸਾਧ ਜਨ ਉਹ ਜਿਹੜਾ ਕੀਰਤਨ ਕਰਦਾ ਉਹ ਗੁਣੀ ਬਣ ਜਾਂਦਾ ਹੈ। ਭਾਈ ਮਰਦਾਨਾ ਸਾਹਿਬ 10 ਸਾਲ ਵੱਡੇ ਨੇ। ਸ਼ਮਸ਼ੇਰ ਸਿੰਘ ਸ਼ੋਕ ਲਿਖਦੇ ਨੇ ਕਿ 10 ਸਾਲ ਅਤੇ ਜਿੰਨਾ ਕੁ ਦਾਸ ਨੂੰ ਪੜ੍ਹਨ ਦਾ ਮੌਕਾ ਮਿਲਿਆ ਤਕਰੀਬਨ 48 ਅਤੇ 52 ਇਹਨਾਂ ਕੋ ਕਹਿੰਦੇ ਨੇ, ਅਤੇ ਮੈਂ ਵਿਚਾਲੀ ਜੀ ਗੱਲ ਕਰ ਲਈ ਹੁੰਦਾ, 50 ਸਾਲ ਭਾਈ ਮਰਦਾਨੇ ਨੇ ਗੁਰੂ ਨਾਨਕ ਸਾਹਿਬ ਨਾਲ ਰਬਾਬ ਵਜਾਈ ਹੈ। 50 ਸਾਲ ਕੋਈ ਥੋੜ੍ਹੇ ਨਹੀਂ, ਅਤੇ ਜਿੰਨਾ ਮਜ਼ਾਕ ਉਹਦਾ ਉਡਾਇਆ ਅਸੀਂ, ਸੱਚੀ ਗੱਲ ਹੈ, ਜਿਹੜਾ ਉੱਠਿਆ ਉਹਨੇ ਮਰਦਾਨਾ ਡੋਲ ਗਿਆ ਜੀ, ਮਰਦਾਨਾ ਭੁੱਖਾ ਸੀ ਜੀ, ਅਸੀਂ ਚੁਟਕਲੇ ਬਣਾ ਦਿੱਤੇ ਬੀਰਬਲ ਅਤੇ ਅਕਬਰ ਦੇ ਭਾਈ ਮਰਦਾਨੇ ਦੇ, ਪਰ ਕਿਸੇ ਨੂੰ ਪਤਾ ਹੀ ਨਹੀਂ ਕਿ ਗੁਰੂ ਨਾਨਕ ਨੇ ਮਰਦਾਨੇ ਦਾ ਨਾਂ ਆਪਣੀ ਬਾਣੀ ਵਿੱਚ ਦਿੱਤਾ। ਪ੍ਰਿੰਸੀਪਲ ਗੰਗਾ ਸਿੰਘ ਉਹਨਾਂ 'ਤੇ ਲਿਖਿਆ
ਕਿ ਘੱਲ ਕੇ ਫਿਰਨ ਦੇ ਟਿਗ ਰਬਾਬ ਸੀ ਮੰਗਾਇਆ ਪਹਿਲਾਂ, ਆਪ ਹੀ ਸਿਖਾਇਆ ਉਹਨੂੰ ਆਉਂਦਾ ਨਾ ਬਜਾਣਾ ਸੀ। ਰਾਗ ਗਾਉਣਾ ਹੋਰ ਚੀਜ਼ ਹੈ, ਕੀਰਤਨ ਕਰਨਾ ਹੋਰ ਚੀਜ਼ ਹੈ। ਭਾਈ ਸਾਹਿਬ ਬੈਠੇ ਨੇ, ਗੁਣੀ ਨੇ ਰਾਗੀ, ਦੇਖੋ ਰਾਗ ਤਾਂ ਗਜ਼ਲਾਂ ਗਾਉਣ ਵਾਲਾ ਵੀ ਗਾਉਂਦਾ। ਆਹ ਜਿਹੜੇ ਤੁੰਬੀ ਵਾਲੇ ਨੱਚਦੇ ਟੱਪਦੇ ਪਏ ਆ, ਮੈਨੂੰ ਬਖਸ਼ ਦਿਆ ਜੇ, ਗਾਉਂਦੇ ਤੇ ਵੀ ਸੁਰਜ ਪਏ ਨੇ ਨਾ। ਚੇਤੇ ਰੱਖਿਓ, ਰਾਗ ਗਾਣਾ ਹੋਰ ਚੀਜ਼ ਹੈ, ਰਾਗ ਵਿੱਚ ਮਿਲਾ ਕੇ ਸ਼ਬਦ ਗਾ ਦੇਣਾ ਇਹ ਰੱਬ ਦੀ ਕਿਰਪਾ ਹੈ। ਰਾਗ ਸੀ ਉਹਦੇ ਕੋਲ, ਪਰ ਕੀਰਤਨ ਗੁਰੂ ਨਾਨਕ ਸਾਹਿਬ ਨੇ ਦਿੱਤਾ ਹੈ। ਸੁਰ ਦਾ ਗਿਆਨ ਹੈ, ਪਰ ਸੁਰ ਵਿੱਚ ਸ਼ਬਦ ਬਾਬੇ ਨੇ ਮਿਲਾਇਆ ਹੈ। ਥੋੜ੍ਹਾ ਜਿਹਾ ਜਨਮ ਸਾਖੀ ਭਾਈ ਮਨੀ ਸਿੰਘ ਦੀ ਹੈ ਨਾ ਜਿਹੜੀ, ਉਹਦੇ 'ਚ ਲਿਖਿਆ, ਮੈਂ ਅੱਗੇ ਕਵਿਤ ਕਹਿੰਦਾ ਜੋ ਪ੍ਰਿੰਸੀਪਲ ਗੰਗਾ ਸਿੰਘ ਹੋਣਾ ਕਿਹਾ। ਉਹ ਕਹਿੰਦੇ ਨੇ ਬਾਬਾ ਜੀ ਨੂੰ ਬਾਹਰ ਦੇ ਇਲਾਕੇ ਵਿੱਚ ਵਣ ਦੇ ਥੱਲੇ, ਵਣ ਬੜੇ ਸਨ ਉੱਥੇ, ਵਣ ਦੇ ਥੱਲੇ ਭਾਈ ਮਰਦਾਨਾ ਗਾ ਰਿਹਾ ਸੀ। ਅਸੀਂ ਕਹਿੰਦੇ ਹਾਂ ਮਿਰਾਸੀ, ਭਾਈ ਸਾਹਿਬ ਨੇ ਵੀ ਵਰਤਿਆ, ਗੁਰਦਾਸ ਸਾਹਿਬ ਨੇ। ਅਸਲ ਵਿੱਚ ਮਿਰਾਸੀ ਸ਼ੂਦਰ ਨਹੀਂ। ਜੇ ਮਿਰਾਸੀ ਦੇ ਅਰਥ ਪੜ੍ਹਨੇ ਕੌਣ, ਤੇ ਮਿਰਾਸੀ ਦਾ ਅਰਥ ਹੈ ਮਿਰਾਸ ਦੱਸਣ ਵਾਲਾ। ਮਿਰਾਸ ਦਾ ਅਰਥ ਹੈ ਤੁਹਾਡੇ ਪਿਛਲੇ ਕੁਰਸੀ ਨਾਮੇ ਨੂੰ ਦੱਸਣ ਵਾਲਾ, ਜਿਹਦੀ ਇੰਨੀ ਜ਼ਿਆਦਾ ਸ਼ਕਤੀ ਹੈ ਕਿ ਉਹ ਸਾਡੀਆਂ ਕਈ ਪੀੜ੍ਹੀਆਂ ਬੋਲ ਕੇ ਦੱਸ ਦਿੰਦਾ, ਤੇਰਾ ਦਾਦਾ ਇਹ, ਤੇਰਾ ਪੜਦਾਦਾ ਇਹ, ਜਦੋਂ ਪਿੰਡਾਂ 'ਚ ਆਉਂਦੇ ਸਨ ਦੱਸਦੇ ਸਨ। ਪਿਛੋਕੜ ਦੱਸਣ ਵਾਲਾ ਉਹ ਗਾ ਰਿਹਾ ਸੀ ਕੱਲਾ ਜੀ ਸੁਰ 'ਚ। ਬਾਬਾ ਨਾਨਕ ਜੀ ਨੇ ਆਵਾਜ਼ ਦਿੱਤੀ, ਕਹਿਣ ਲੱਗੇ ਵੇ ਮਰਦਾਨਿਆਂ, ਤੈਨੂੰ ਰਾਗ ਦੀ ਸੋਝੀ ਹੈ। ਇਹ ਪਹਿਲੀ ਮਿਲਣੀ ਦੇ ਸ਼ਬਦ ਸਨ ਜਨਮ ਸਾਖੀ। ਵੇ ਮਰਦਾਨਿਆਂ, ਤੈਨੂੰ ਰਾਗ ਦੀ ਸੋਝੀ ਹੈ, ਜੇ ਰਾਗ ਵਿੱਚ ਮਿਲਾ ਕੇ ਸ਼ਬਦ ਨੂੰ ਗਾਵੇਂ, ਤੇਰਾ ਦੀਨ ਦੁਨੀ ਦੋਈ ਥਾਈਂ ਭਲਾ ਹੋਵੇ। ਸ਼ਬਦ ਵਿੱਚ ਮਿਲਾ ਲੈ। ਅੱਗੋਂ ਬੋਲਿਆ, ਕਹਿੰਦਾ ਬਾਬਾ ਮੈਂ ਗਾ ਕੇ ਆਪਣਾ ਪੇਟ ਭਰ ਰਾਵਾਂ, ਸਾਡੇ ਗਾਉਣ ਨਾਲ ਜਜਮਾਨ ਕੁਝ ਖਾਣ ਨੂੰ ਦਿੰਦੇ ਨੇ। ਹੱਸ ਕੇ ਗੁਰਦੇਵ ਕਹਿੰਦੇ ਨੇ ਮਰਦਾਨਿਆਂ, ਅਜੇ ਤੱਕ ਕੇਵਲ ਜਜਮਾਨਾਂ ਲਈ ਗਾਇਆ ਤੇ ਭੁੱਖ ਨਹੀਂ ਮਰੀ, ਤੂੰ ਨਿਰੰਕਾਰ ਲਈ ਗਾ ਕੇ ਦੇਖ, ਤੈਨੂੰ ਕਿਸੇ ਚੀਜ਼ ਦਾ ਤੋਟਾ ਹੀ ਨਹੀਂ ਰਹਿਣਾ, ਤੂੰ ਉਹਦੇ ਲਈ ਗਾ। ਭਾਈ ਆਨੰਦ, ਵਾਹਿਗੁਰੂ ਭਾਈ ਸਾਹਿਬ, ਭਾਈ ਮਰਦਾਨਾ ਜੀ, ਉਹਨਾਂ ਬਾਰੇ ਪ੍ਰਿੰਸੀਪਲ ਗੰਗਾ ਸਿੰਘ ਨੇ ਕਵਿਤ ਲਿਖਿਆ। ਦੇਖਿਓ ਉਹਨੇ ਅਰਥ ਬੜੇ ਸੋਹਣੇ ਕੀਤੇ। ਕਹਿੰਦੇ ਘੱਲ ਕੇ ਫਿਰੰਦੇ ਟਿਗ ਰਬਾਬ ਸੀ ਮੰਗਾਇਆ ਪਹਿਲਾਂ, ਫਿਰੰਦੇ ਕੋਲੋਂ ਰਬਾਬ ਆਈ ਸੀ, ਆਪ ਹੀ ਸਿਖਾਇਆ ਉਹਨੂੰ ਆਉਂਦਾ ਨਾ ਬਜਾਣਾ ਸੀ। ਚਾਰੇ ਕੁੰਡੀ ਤਾਰ ਵੱਜੀ ਜੰਗਲੀ ਪਹਾੜੀ ਥਲੀ, ਸੁਣੀ ਹੋਇਆ ਪਾਰ ਰਹਿਆ ਆਵਣ ਨਾ ਜਾਣਾ ਸੀ। ਜਿਹਨੇ ਇੱਕ ਵਾਰੀ ਰਬਾਬੀ ਦਾ ਕੀਰਤਨ ਸੁਣ ਗਿਆ ਪਿਆਰਿਓ, ਤਾਰ ਰਬਾਬ ਦੀ ਮਰਦਾਨਾ ਛੇੜਦਾ ਤੇ ਕੀਰਤਨ ਬਾਬਾ ਕਰਦਾ ਹੈ, ਤੇ ਮਰਦਾਨੇ ਦਾ ਹਾਫਜ਼ਾ ਇੰਨਾ ਯਾਦ ਸ਼ਕਤੀ ਇੰਨੇ ਕਮਾਲ ਦੀ, ਇੱਕ ਸ਼ਬਦ ਗਾਇਆ ਸੁਣਦਾ ਤੇ ਬਾਬਾ ਜੀ ਨੂੰ ਗਾ ਕੇ ਸੁਣਾ ਦਿੰਦਾ ਹੈ। ਪਹਿਲਾ ਕੀਰਤਨ ਗੁਰੂ ਨਾਨਕ ਸਾਹਿਬ ਕਰਦੇ ਕਿਉਂਕਿ ਹਜ਼ੂਰ ਗਾ ਰਹੇ ਨੇ। ਉਹ ਕਹਿੰਦਾ ਘੱਲ ਕੇ ਫਿਰਨ ਦੇ ਟਿਗ ਰਬਾਬ ਸੀ ਮੰਗਾਇਆ ਪਹਿਲਾਂ, ਆਪ ਹੀ ਸਿਖਾਇਆ ਉਹਨੂੰ ਆਉਂਦਾ ਨਾ ਬਜਾਣਾ ਸੀ। ਚਾਰੇ ਕੁੰਡੀ ਤਾਰ ਵੱਜੀ ਜੰਗਲੀ ਪਹਾੜੀ ਥਲੀ, ਸੁਣੀ ਹੋਇਆ ਪਾਰ ਰਿਹਾ ਆਵਣ ਜਾਣਾ ਸੀ। ਸੱਜਣ ਜੈ ਠੱਗ ਜੱਗ ਲੋਧੀ ਜੈ ਕਾਵਰਾ ਨੇ, ਬਾਬਰ ਜੈ ਜਾਵਰਾ ਨੇ ਸੁਣਿਆ ਤਰਾਨਾ ਸੀ। ਸੱਜਣ ਜੈ ਠੱਗ ਜੱਗ ਲੋਧੀ ਜੈ ਕਾਵਰਾ ਨੇ, ਬਾਬਰ ਜੈ ਜਾਵਰਾ ਨੇ ਸੁਣਿਆ ਤਰਾਨਾ ਸੀ। ਅੱਗੇ ਉਹ ਕਹਿੰਦਾ ਬਾਬੇ ਦਾ ਰਬਾਬੀ ਰੱਬ ਆਬੀ ਭਿੰਨੀ ਤਾਰ ਜਿਹਦੀ, ਰਬਾਬ ਦੇ ਦੋ ਨਾ ਸੰਧੀ ਛੇਦ ਕਰ ਦਿੱਤਾ। ਰੱਬ ਆਬ, ਰੱਬ ਦਾ ਅਰਥ ਅੱਲਾ ਵਾਹਿਗੁਰੂ, ਤੇ ਆਪ ਦਰ ਤੇ ਪਾਣੀ, ਜਿਹਦੀ ਤਾਰ ਛਿੜੇ ਤੇ ਬੰਦੇ ਅੰਦਰ ਰੱਬ ਨੂੰ ਮਿਲਣ ਦੀ ਪਿਆਸ ਪੈਦਾ ਹੋ ਜਾਂਦੀ ਹੈ। ਬਾਬੇ ਦਾ ਰਬਾਬੀ ਰੱਬ ਆਬੀ ਭਿੰਨੀ ਤਾਰ ਜਿਹਦੀ, ਨਾ ਮਰਦਾਨਾ ਜਗ ਤਾਰ ਨੇ ਬਹਾਨਾ ਸੀ, ਨਾ ਮਰਦਾਨਾ ਜਗ ਤਾਰ ਨੇ ਬਹਾਨਾ ਸੀ। ਹਜ਼ੂਰ ਨਾਲ ਉਹਨਾਂ ਕੀਰਤਨ ਕੀਤਾ। ਦਾਸ ਨੇ ਇੱਕ ਵਾਰ ਅਰਜ਼ ਕੀਤੀ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਕਿਉਂਕਿ ਅੱਜ ਥੋੜ੍ਹਾ ਜਿਹਾ ਵਿਸ਼ਾ ਲਿਆ ਕੀਰਤਨ ਦਾ, ਹਾਲਾਂਕਿ ਮੇਰਾ ਸਬਜੈਕਟ ਕਥਾ ਹੈ, ਪਰ ਮੈਂ ਫਿਰ ਵੀ ਇਸ ਗੱਲ ਦਾ ਕਾਇਲ ਹਾਂ, ਕੀਰਤਨ ਵਿੱਚੋਂ ਕਥਾ ਨਿਕਲੇ ਤੇ ਲੋਕਾਂ ਦੇ ਅੰਦਰ ਕੀਲ ਕੇ ਚਲੀ ਜਾਏਗੀ। ਸਿੱਖਾਂ ਪੁੱਛਿਆ ਸੀ ਕੀਰਤਨ ਕੀ ਤੇ ਕਥਾ ਕੀ, ਮਹਾਰਾਜ ਜੀ ਨੇ ਕਿਹਾ ਕੀਰਤਨ ਪੁੱਤਰ ਹੈ, ਕਥਾ ਮਾਂ ਹੈ, ਮਾਂ ਦੀ ਗੋਦ ਪੁੱਤਰ ਨਾਲ ਹੀ ਸ਼ੋਭਦੀ ਹੈ। ਧਿਆਨ ਦਿਆ ਜੇ, ਕਥਾ ਮਾਂ ਹੈ, ਕੀਰਤਨ ਪੁੱਤਰ ਹੈ। ਤੇ ਸਿੱਖਾਂ ਬੇਨਤੀ ਕੀਤੀ, ਮਹਾਰਾਜ ਕਥਾ ਦਾ ਭਰਤਾ ਪਤੀ ਤੇ ਕੀਰਤਨ ਦਾ ਬਾਪ ਕੌਣ ਹੈ? ਸਤਿਗੁਰੂ ਨੇ ਕਿਹਾ ਪ੍ਰੇਮ, ਜੇ ਪ੍ਰੇਮ ਹੈ ਤੇ ਦੋਨੋਂ ਸ਼ੋਭ ਨਹੀਂ, ਕਿ ਜੇ ਪ੍ਰੇਮ ਨਹੀਂ ਤੇ ਗਾਉਣਾ ਵੀ ਰੋਣਾ ਬਣ ਜਾਂਦਾ ਹੈ। ਅਸੀਂ ਜਦੋਂ ਆ ਸਵੇਰੇ ਆਸਾਂ ਕੀ ਵਾਰ ਸੋਨੇ ਆ, ਤੇ ਗੁਰੂ ਰਾਮਦਾਸ ਜੀ ਦਾ ਇੱਕ ਅੰਮ੍ਰਿਤ ਬਚਨ ਆਉਂਦਾ,
ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ ਨਹੀਂ ਹਰ ਹਰ ਪੀਜੈ ਰਾਮ ਰਾਜੇ ਜਿਨ੍ਹਾਂ ਅੰਤਰ ਕਪਟ ਵਿਕਾਰ ਹੈ ਤਿਨ੍ਹਾਂ ਰੋਏ ਕਿਆ ਕੀਜੈ ਹਰ ਕਰਤਾ ਸਭ ਕੀ ਜਾਣਦਾ ਸਿਰ ਰੋਗ ਹੱਥ ਦੀਜੈ ਜੇ ਅੰਦਰ ਕਪਟ ਕਹਿ ਗਾਉਣਾ ਤੇ ਰੋਣਾ ਇੱਕੋ ਜਿਹਾ ਪਰ ਜੇ ਅੰਦਰ ਪਿਆਰ ਹੋਵੇ ਜਿਨ ਅੰਤਰ ਹਰ ਹਰ ਪ੍ਰੀਤ ਕਹਿ ਤੇ ਜਨ ਸੁਗੜ ਸਿਆਣੇ ਰਾਮ ਰਾਜੇ ਜੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਪਾਣੀ ਕੀਰਤਨ ਗੁਰੂ ਨਾਨਕ ਸਾਹਿਬ ਨੇ 19 ਰਾਗਾਂ ਚ ਕੀਰਤਨ ਕੀਤਾ ਗੁਰੂ ਅਮਰਦਾਸ ਕਿਉਂਕਿ ਗੁਰੂ ਅੰਗਦ ਸਾਹਿਬ ਦੇ 63 ਸ਼ਲੋਕ ਨੇ ਗੁਰੂ ਅਮਰਦਾਸ ਨੇ 17 ਰਾਗਾਂ ਚ ਕੀਰਤਨ ਕੀਤਾ ਗੁਰੂ ਰਾਮਦਾਸ ਨੇ 30 ਰਾਗਾਂ ਚ ਕੀਰਤਨ ਕੀਤਾ ਗੁਰੂ ਅਰਜਨ ਦੇਵ ਜੀ ਨੇ 30 ਰਾਗਾਂ ਚ ਕੀਰਤਨ ਕੀਤਾ ਧੰਨ ਗੁਰੂ ਤੇਗ ਬਹਾਦਰ ਜੀ ਨੇ 15 ਰਾਗਾਂ ਚ ਬਾਣੀ ਉਚਾਰਨ ਕੀਤੀ ਹੁਣ ਇੱਕ ਸਵਾਲ ਉੱਠੇਗਾ ਕਿ ਭਗਤਾਂ ਨੇ ਬਾਣੀ ਗਾਈ ਮੈਂ ਇੱਕ ਬੇਨਤੀ ਕਰਾਂ ਜਦੋਂ ਕੋਈ ਪਰਮ ਅਵਸਥਾ 'ਚ ਪਹੁੰਚ ਜਾਏ ਉਹਦੇ ਅੰਦਰੋਂ ਸੰਗੀਤ ਤੇ ਗਾਉਣਾ ਜਨਮ ਲੈਂਦਾ ਹੈ ਗੀਤ ਐਵੇਂ ਨਹੀਂ ਆਉਂਦਾ ਇਹ ਵਲਵਲਿਆਂ ਵਿੱਚ ਉੱਠਦਾ ਹੈ ਕਬੀਰ ਸਾਹਿਬ ਨੇ ਗਾਇਆ ਲੋਕਾਂ ਨੇ ਮਜ਼ਾਕ ਉਡਾਇਆ ਤੇ ਉਸ ਕੀਰਤਨੀਏ ਨੇ ਉਸ ਭਗਤ ਨੇ ਕਿਹਾ ਕਿ ਲੋਕੋ ਇਹ ਸ਼ਬਦ ਜੋੜੇ ਹੋਏ ਗੀਤ ਨਹੀਂ ਕੋਈ ਧਿਆਨ ਨਾਲ ਗਾਏਗਾ ਧਿਆਨ ਨਾਲ ਸੁਣੇਗਾ ਉਹਦਾ ਭਾਵ ਸਾਗਰ ਤੋਂ ਪਾਰ ਉਤਾਰਾ ਹੋਵੇਗਾ ਉਹਨਾਂ ਗਾਇਆ ਤੇ ਨਾਲ ਕਿਹਾ ਲੋਕ ਜਾਣੇ ਇਹ ਉਹ ਗੀਤ ਹੈ ਇਹ ਤੋਂ ਬ੍ਰਹਮ ਵਿਚਾਰ ਜਿਉਂ ਕਾਸ਼ੀ ਉਪਦੇਸ਼ ਹੋਏ ਮਾਨਸ ਮਰਤੀ ਬਾਰ ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ ਕਹੋ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ ਪੁਰਾਣੇ ਸ਼ਾਸਤਰਕਾਰ ਇਹ ਗੱਲ ਕਹਿੰਦੇ ਸਨ ਇਹਨੂੰ ਪੋਜ਼ਿਟਿਵ ਅਪਰੋਚ 'ਚ ਲਿਜਾਇਓ ਕਿਉਂਕਿ ਜੋ ਮੈਂ ਉਦਾਹਰਨ ਦੇਣ ਲੱਗਾ ਇਹਨੂੰ ਨੈਗੇਟਿਵ ਮਤ ਸੋਚਣਾ ਗੁਰੂ ਗ੍ਰੰਥ ਸਾਹਿਬ 'ਚ ਕਈ ਸ਼ਬਦ ਐਸੇ ਨੇ ਆਹ ਦੇਖੋ ਕਵਲ ਨੈਣ ਮਧੁਰ ਬੈਨ ਕੋਟ ਸੈਨ ਸੰਗ ਸੋਧ ਕਹਿਤ ਮਾਂ ਜਸ਼ੋਧ ਜਿਸੈ ਦਹੀਂ ਭਾਤ ਖਾਏ ਜੀ ਉਹ ਕਿਹਦੇ ਲਈ ਸ਼ਬਦ ਨੇ ਸ਼੍ਰੀ ਕ੍ਰਿਸ਼ਨ ਜੀ ਲਈ ਦਸ਼ਰਥ ਰਾਏ ਨੰਦ ਰਾਜਾ ਮੇਰਾ ਰਾਮ ਚੰਦ ਤੇ ਦਸ਼ਰਥ ਦੇ ਪੁੱਤਰ ਕੌਣ ਨੇ ਰਾਮ ਚੰਦਰ ਜੀ ਗੁਰਮੁਖ ਬੰਧਿਓ ਸੇਤ ਵਿਧਾਤੈ ਲੰਕਾ ਲੂਟੀ ਦੈਤ ਸੰਤਾਪੈ ਰਾਮ ਚੰਦ ਮਾਰਿਓ ਐ ਰਾਵਣ ਉਹ ਕਾਹਦੇ ਲਈ ਸ਼ਬਦ ਨੇ ਸ਼੍ਰੀ ਰਾਮ ਚੰਦਰ ਜੀ ਲਈ ਦੇਖੋ ਅਸੀਂ ਪੋਜ਼ਿਟਿਵ ਅਪਰੋਚ ਰੱਖੀਏ ਇਹੀ ਕਾਰਨ ਕਿ ਗੁਰੂ ਗ੍ਰੰਥ ਸਾਹਿਬ ਦਾ ਪਾਠ ਨਾ ਕਰਨ ਕਰਕੇ ਅਸੀਂ ਲੋਕ ਜੇ ਕਿਸੇ ਨੇ ਦਵੈਸ਼ 'ਚ ਗੱਲ ਸੁਣਾ ਦਿੱਤੀ ਉਹਨੂੰ ਵੀ ਮੰਨ ਲਿਆ ਦੇਖੋ ਜਦੋਂ ਵੀ ਕਿਸੇ ਅੰਦਰ ਪਰਮਾਤਮਾ ਬੋਲਦਾ ਉਹ ਸੰਗੀਤ 'ਚ ਬੋਲਦਾ ਹੈ ਕਿਉਂਕਿ ਉਹ ਆਪ ਸ਼ਬਦ ਰੂਪ ਉਹ ਨਾਦ ਹੈ ਕੋਈ ਅੰਦਰ ਐਸਾ ਨਹੀਂ ਜਿੱਥੇ ਨਾਦ ਨਹੀਂ ਵੱਜ ਰਿਹਾ ਭੁਗਤ ਗਿਆਨ ਦਇਆ ਭੰਡਾਰਨ ਘੱਟ ਘੱਟ ਵਾਜੈ ਨਾਦ ਨਾਦ ਦਾ ਸੰਬੰਧ ਸੰਗੀਤ ਨਾਲ ਮਹਾਰਾਜ ਜੀ ਨੇ ਕਿਹਾ ਨੌਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਗੀ ਮੈਂ ਇਸ ਕਾ ਵਿਸ਼ਰਾਮ ਸੁਨ ਸਮਾਧ ਅਨਤ ਤੈ ਨਾਦ ਅਨਤ ਤੈ ਨਾਦ ਕਦੀ ਦੇਖੋ ਜਿਤਨੇ ਰਿਸ਼ੀ ਮੁਨੀ ਨੇ ਅਸੀਂ ਦੇਖਦੇ ਹਾਂ ਕਿ ਕ੍ਰਿਸ਼ਨ ਜੀ ਦੀ ਜਿੱਥੇ ਵੀ ਕੋਈ ਤਸਵੀਰ ਬਣਾਉਂਦਾ ਤੇ ਉਹ ਬੰਸਰੀ ਉਹਦਾ ਦੇ ਲਬਾਂ ਨੂੰ ਲੱਗੀ ਹੁੰਦੀ ਬੰਸਰੀ ਦਾ ਸੰਬੰਧ ਸੰਗੀਤ ਨਾਲ ਹੈ ਜਦੋਂ ਨਾਰਦ ਬਾਰੇ ਅਸੀਂ ਪੜ੍ਹਦੇ ਹਾਂ ਉਹਦੇ ਹੱਥ 'ਚ ਵੀਣਾ ਹੈ ਸਰਸਵਤੀ ਦੇ ਹੱਥ 'ਚ ਵੀਣਾ ਹੈ ਨਾਰਦ ਦੇ ਹੱਥ 'ਚ ਇੱਕ ਤਾਰਾ ਹੈ ਜਦੋਂ ਆਪਾਂ ਸ਼ਿਵਜੀ ਨੂੰ ਇਹ ਕਿਹਾ ਜਾਂਦਾ ਕਿ ਉਹ ਮੌਤ ਦਾ ਦੇਵਤਾ ਹੈ ਸੱਚ ਐਵੇਂ ਡਮਰੂ ਉਹਨੇ ਵੀ ਬੰਨਿਆ ਹੋਇਆ ਉਹਨੂੰ ਵੀ ਸਾਜ ਦੀ ਲੋੜ ਹੈ ਸੰਗੀਤ ਇੱਕ ਰੱਬ ਦੀ ਦਾਤ ਹੈ ਇਕੱਲਾ ਸਾਡੇ 'ਤੇ ਨਹੀਂ ਆ ਪਸ਼ੂ ਪੰਛੀਆਂ ਉੱਤੇ ਸੰਗੀਤ ਅਸਰ ਕਰਦਾ ਜਦੋਂ ਕੋਈ ਅੰਦਰੋਂ ਟਿਕਿਆ ਹੋਇਆ ਰਾਗ ਵਿੱਚ ਗੁਰੂ ਦਾ ਸ਼ਬਦ ਪੜ੍ਹਦਾ ਇੱਕ ਸ਼ਬਦ ਪ੍ਰੇਮ ਨਾਲ ਗਾਇਆ ਜਾਏ ਤੇ ਤਿੱਖੀਆਂ ਛੁਰੀਆਂ ਕਰਨ ਵਾਲਾ ਸੱਜਣ ਠੱਗ ਸ਼ਬਦ ਸੁਣਨ ਤੋਂ ਬਾਅਦ ਸੰਤ ਸੱਜਣ ਬਣ ਜਾਂਦਾ ਹੈ ਇਹ ਕੀਰਤਨ ਦੀ ਕਰਾਮਾਤ ਹੈ ਦਾਸ ਇੱਕ ਛੋਟੀ ਜਿਹੀ ਉਦਾਹਰਨ ਦਏਗਾ ਡਾਕਟਰ ਬਲਬੀਰ ਸਿੰਘ ਭਾਈ ਸਾਹਿਬ ਭਾਈ ਵੀਰ ਸਿੰਘ ਦੇ ਭਰਾਤਾ ਹੋਏ ਨੇ ਛੋਟੇ ਤੁਹਾਡੇ ਲੰਡਨ ਤੋਂ ਹੀ PhD ਕਰਕੇ ਗਏ ਸਨ ਉਹਨਾਂ ਨੇ ਕੁਝ ਕਿਤਾਬਾਂ ਉਹਨਾਂ ਦੀਆਂ ਬੜੇ ਕਮਾਲ ਦੀਆਂ ਪੜ੍ਹਨ ਵਾਲੀਆਂ ਇੱਕ ਪੁਸਤਕ ਉਹਨਾਂ ਦੀ ਲੰਮੀ ਨਜ਼ਰ ਸ਼ੁੱਧ ਸਰੂਪ ਕਲਮ ਦੀ ਕਰਾਮਾਤ ਸੁਰਤ ਤੇ ਸ਼ਬਦ ਬਾਰੇ ਜਿਹੜੀ ਲੰਮੀ ਨਜ਼ਰ ਕਿਤਾਬ ਹੈ ਉਹਦਾ ਪਹਿਲਾ ਚੈਪਟਰ ਹੈ ਰਬਾਬ ਰਬਾਬ ਬਾਰੇ ਉਹਨਾਂ ਲਿਖਿਆ ਉਹਨਾਂ ਨੇ ਕਹਾਣੀ ਇੱਕ ਸਾਖੀ ਤੋਂ ਸ਼ੁਰੂ ਕੀਤਾ ਕੀਰਤਨ ਕੀ ਚੀਜ਼ ਹੈ ਹਰ ਕੀਰਤਨ ਗਾਏ ਗੁਣੀ ਜਨ ਬਣਦੇ ਆ ਉਹ ਕਹਿੰਦੇ ਨੇ ਅੱਜ ਤੋਂ 1000 ਕੁ ਸਾਲ ਪਹਿਲਾਂ ਬਗਦਾਦ ਦੀ ਧਰਤੀ 'ਤੇ ਇੱਕ ਫਕੀਰ ਹੋਇਆ ਹੈ ਇਹ ਸੱਚਾਈ ਵਾਲੀ ਘਟਨਾ ਹੈ ਉਹ ਕਹਿੰਦੇ ਨੇ ਉਸ ਫਕੀਰ ਦਾ ਨਾਮ ਸੀ ਅਬੂ ਨਸਰ ਉਹ ਫਰਾਬ ਸ਼ਹਿਰ ਦਾ ਰਹਿਣ ਵਾਲਾ ਸੀ
ਤੇ ਅਕਸਰ ਲੋਕ ਉਹਨੂੰ ਫਰਾਬ ਸ਼ਹਿਰ ਦਾ ਖੂਨ ਕਰਕੇ ਹਕੀਮ ਫਰਾਬੀ ਕਹਿੰਦੇ ਸਨ। ਉਹ ਸ਼ੁਰੂਆਤ ਕਰਦੇ ਨੇ, ਉਹ ਵਿਦਵਾਨ ਸੀ, ਉਹ ਸਜੰਦਾ ਸੀ, ਸਾਂਝ ਬੜੇ ਸੋਹਣੇ ਵਜਾਉਂਦਾ ਸੀ। ਹੁਣ ਚਲੋ ਮਾਲਕ ਨੇ ਕਿਰਪਾ ਕੀਤੀ, ਸਾਂਝ ਗੁਰੂ ਘਰ ਫਿਰ ਵਿੱਚ ਤੰਤੀ ਸ਼ੁਰੂ ਹੋ ਗਏ। ਹੁਣ ਰਾਗੀ ਸੇਵੀ ਕਰਨਾ ਆਪਾਂ ਕਿਹੜੇ ਸੁਣਨੂੰ ਤਿਆਰ ਹਾਂ ਛੇਤੀ? ਕੋਈ ਰਾਗ 'ਚ ਗਾਏ, ਉਹ ਕਹਿੰਦੇ ਨੇ ਪਤਾ ਹੀ ਕੋਈ ਨਹੀਂ ਲੱਗਾ ਜੀ, ਪਤਾ ਨਹੀਂ ਕੀ ਗਾ ਗਏ ਜੀ। ਅਤੇ ਬੰਦਾ ਪੁੱਛੇ ਬਾਕੀ ਕਿਹੜੀ ਬੰਦੇ ਨੇ PhD ਕਰ ਲਈ ਜਿਹੜਾ ਸਰਲ ਸੁਣਿਆ? ਮੇਰੀ ਬੇਨਤੀ ਸੁਣਿਓ, ਸਭ ਤੋਂ ਪਹਿਲੀ ਰਬਾਬ ਹੈ, ਗੁਰੂ ਘਰ ਵਿੱਚ ਸਰੰਦਾ ਹੈ, ਗੁਰੂ ਘਰ ਵਿੱਚ ਤੌਸ ਹੈ, ਗੁਰੂ ਘਰ ਦੇ ਅੰਦਰ ਮਿਰਦੰਗ ਦਾ ਜ਼ਿਕਰ ਵੀ ਆਉਂਦਾ ਰਿਹਾ, ਜੋੜੀ ਵਜਾਈ ਜਾਂਦੀ ਹੈ, ਗੁਰੂ ਘਰ ਦੇ ਅੰਦਰ ਤਾਨਪੁਰਾ ਹੈ। ਹੁਣ ਉਹ ਜਿਹੜਾ ਹਕੀਮ ਫਰਾਬੀ ਹੈ, ਆਬੂ ਨਸਰ ਉਹਦਾ ਨਾਮ ਹੈ, ਉਹ ਵਿਦਵਾਨ ਹੈ, ਉਹ ਲਿਖਾਰੀ ਹੈ, ਉਹ ਸਜੰਦਾ ਹੈ ਅਤੇ ਗਵੱਈਆ ਬੜੇ ਕਮਾਲ ਦਾ। ਅਤੇ ਉਹ ਕੀ ਕਰਦਾ, ਜਿਹੜਾ ਉਹਨੂੰ ਵਜ਼ੀਫਾ ਮਿਲਦਾ ਮਹੀਨੇ ਦਾ, ਉਹਨੂੰ ਆਪਣੀ ਲੋੜ ਜੋਗਾ ਰੱਖ ਕੇ ਬਾਕੀ ਲੋੜਵੰਦਾਂ 'ਚ ਵੰਡ ਦਿੰਦਾ। ਪਰ ਇੱਕ ਉਹਦੀ ਖੂਬੀ ਹੈ, ਅਮੀਰ ਬੰਦਿਆਂ ਨੂੰ ਮਿਲਣ ਤੋਂ ਕੰਨੀ ਕਤਰਾਉਂਦਾ ਹੈ, ਅਮੀਰਾਂ ਦੀ ਮਹਿਫਲ 'ਚ ਨਹੀਂ ਜਾਂਦਾ, ਰਾਜਿਆਂ ਮਹਾਰਾਜਿਆਂ ਦੇ ਕੋਲ ਨਹੀਂ ਜਾਂਦਾ। ਇੱਕ ਵਾਰ ਕੀ ਹੋਇਆ, ਇੱਕ ਅਮੀਰ ਬੰਦਾ, ਮੈਂ ਸਿਰਫ ਅਰਜ਼ ਕਰਨੀ ਹੈ ਸ਼ਬਦ ਕੀਰਤਨ ਕੀ ਹੈ, ਕੀ ਕੀਰਤਨ ਤਬਦੀਲੀ ਲਿਆਉਂਦਾ। ਇੱਕ ਅਮੀਰ ਬੰਦਾ ਉਹਨੂੰ ਮਿਲਣੀ ਉਤਾਵਲਾ ਹੈ, ਉਹਨੇ ਬੜੇ ਯਤਨ ਕੀਤੇ ਪਰ ਹਕੀਮ ਫਰਾਬੀ ਨਹੀਂ ਮਿਲਿਆ, ਉਹਨੇ ਸਿਫਾਰਿਸ਼ਾਂ ਵੀ ਪਾਈਆਂ ਨਹੀਂ। ਪਰ ਅੱਜ ਕੀ ਹੋਇਆ, ਆਪਣੀ ਮੌਤ 'ਚ ਹਕੀਮ ਫਰਾਬੀ ਤੁਰਿਆ ਜਾਂਦਾ ਅਤੇ ਗਲੀ ਵਿੱਚੋਂ ਰਸਤੇ ਵਿੱਚ ਉਸ ਅਮੀਰ ਦਾ ਘਰ ਸੀ, ਹਕੀਮ ਫਰਾਬੀ ਮਹਿਫਲ ਵਿੱਚੋਂ ਆਵਾਜ਼ ਸੁਣੀ ਅਤੇ ਉਹਦੇ ਘਰ 'ਚ ਪ੍ਰਵੇਸ਼ ਕਰ ਗਿਆ। ਉੱਥੇ ਮਹਿਫਲ ਸੱਜੀ ਸੀ, ਲੋਕ ਖਾ ਪੀ ਰਹੇ ਸਨ ਅਤੇ ਹਕੀਮ ਫਰਾਬੀ ਦੀ ਬਗਲ ਵਿੱਚ ਉਹਦਾ ਸਾਜ ਸੀ ਅਤੇ ਕੱਪੜੇ ਉਹਦੇ ਸਾਦੇ ਸਨ ਅਤੇ ਕੁਦਰਤੀ ਤੌਰ 'ਤੇ ਉਹਦੇ ਸਾਦੇ ਕੱਪੜੇ ਵੇਖ ਕੇ ਲੋਕ ਮਜ਼ਾਕ ਉਡਾਉਣ ਲੱਗ ਪਏ। ਕਿਉਂਕਿ ਅੱਜ ਭਾਵੇਂ ਜਿੰਨੀ ਮਰਜ਼ੀ ਸੁਚੇਤਤਾ ਦੀ ਗੱਲ ਕਰੋ, ਕੱਪੜੇ ਨਾਲ ਅੱਜ ਵੀ ਅਸੀਂ ਜੁੜੇ ਹੋਏ ਹਾਂ। ਜੇ ਬਾਹਰੋਂ ਲਿਸ਼ਕ ਪੁਸ਼ਕ ਹੋਵੇਗੀ ਤਾਂ ਅਸੀਂ ਇੱਕੋ ਗੱਲ ਕਹਿੰਦੇ, ਬੜਾ ਪਹੁੰਚਿਆ ਹੋਇਆ ਲੱਗਦਾ। ਅਤੇ ਜੇ ਮੰਨ ਲਓ ਭਾਂਡੇ ਮਾਂਜਦਾ ਹੋਵੇ, ਸਾਰੇ ਕੱਪੜੇ ਸਵਾਹ ਨਾਲ ਭਰੇ ਹੋਣ, ਆਪਾਂ ਠੋਕਰ ਮਾਰ ਕੇ ਪਰਾਂ ਨਿਕਲ ਜਾਣਾ, ਛੱਡ ਪਰਾਂ, ਇਹ ਲੋਕ ਡਿੱਕੀ ਹੋ ਜਾਣੇ, ਭਾਂਡੇ ਮਾਂਜੀ ਜਾਂਦਾ। ਉਹ ਨਹੀਂ ਪਿਆਰਿਓ, ਚੇਤੇ ਰੱਖਿਓ, ਹੀਰਾ ਲੀਰਾਂ ਵਿੱਚ ਲਪੇਟਿਆ ਹੋਇਆ ਵੀ ਬੜੀ ਕੀਮਤ ਰੱਖਦਾ ਹੈ, ਅਤੇ ਮੁਲੰਮੇ ਨੂੰ ਰੇਸ਼ਮ ਵਿੱਚ ਵੀ ਲਪੇਟਦੇ ਉਹਦੀ ਕੋਈ ਕੀਮਤ ਨਹੀਂ ਪੈਣੀ। ਉਹਦੇ ਕੱਪੜੇ ਦੇਖ ਕੇ ਲੋਕਾਂ ਮਜ਼ਾਕ 'ਚ ਉਡਾਇਆ, ਜਦੋਂ ਮਜ਼ਾਕ ਉਡਾਇਆ ਉਹਨੇ ਦੇਖਿਆ ਵੀ ਇਹ ਲੋਕ ਮੇਰਾ ਮੌਜੂ ਉਡਾ ਰਹੇ ਨੇ, ਉਹਨੇ ਆਪਣੀ ਬਗਲ 'ਚੋਂ ਸਾਜ਼ ਕੱਢਿਆ। ਕੀ ਕਰਦਾ ਹੈ ਰਾਗ ਅਤੇ ਕੀਰਤਨ ਕੀ ਕਰਦਾ? ਉਹਨੇ ਆਪਣੀ ਬਗਲ 'ਚੋਂ ਸਾਜ਼ ਕੱਢਿਆ ਅਤੇ ਸੁਰ ਲਾ ਕੇ ਗਾਉਣ ਲੱਗਾ। ਕਹਿੰਦੇ ਨੇ ਜਦੋਂ ਉਹਨੇ ਗਾਇਆ, ਉਹਨੇ ਸੁਰ ਇੰਨੇ ਕਮਾਲ ਦੀ ਲਾ ਕੇ ਗਾਇਆ, ਸਾਰੀ ਮਹਿਫਲ ਜਿਹੜੀ ਸੀ ਉਹ ਖਿੜ ਖੜਾ ਕੇ ਉੱਚੀ ਉੱਚੀ ਹੱਸਣ ਲੱਗ ਪਈ, ਬੱਚੇ ਕੀ ਬੁੱਢੇ ਕੀ। ਉਹਦੇ ਸੰਗੀਤ ਵਿੱਚ ਇੰਨੀ ਕਸ਼ਿਸ਼ ਸੀ ਕਿ ਉਹਨੇ ਗਾਇਆ ਅਤੇ ਸਾਰੇ ਖਿੜ ਖੜਾ ਕੇ ਹੱਸ ਪਏ। ਉਹ ਲਿਖਿਆ ਕਿ ਉਹਨੇ ਪਰਦਾ ਬਦਲਿਆ, ਸੁਰ ਬਦਲੀ, ਸੁਰ ਬਦਲ ਕੇ ਗਾਇਆ, ਇੱਕ ਮਿੰਟ ਲੱਗਾ ਅਤੇ ਉਹਦੇ ਗਾਣ ਦੀ ਤਸੀਰ ਚੇਂਜ ਹੋਈ, ਜਿਹੜੇ ਖਿੜਖਿੜਾ ਕੇ ਹੱਸਦੇ ਪਏ ਢਾਹਾਂ ਮਾਰ ਕੇ ਰੋਣ ਲੱਗ ਪਏ, ਸਾਰੇ ਕੂਕਾਂ ਮਾਰਨ ਲੱਗ ਪਏ, ਰੋਣ ਲੱਗ ਪਏ। ਉਹਨੇ ਦੇਖਿਆ ਵੀ ਸਾਰੇ ਚੀਕਾਂ ਮਾਰਦੇ ਪਏ ਨੇ, ਉਹ ਗਾਈ ਗਿਆ। ਉਹਨੇ ਤੀਜਾ ਪਰਦਾ ਬਦਲ ਕੇ ਗਾਇਆ, ਜਿੰਨੇ ਰੋਂਦੇ ਪਏ ਸਨ, ਜਿੱਥੇ ਕੋਈ ਪਿਆ ਤੜੰਬ ਕਰਕੇ ਡਿੱਗੇ ਸਾਰੇ ਸੌਂ ਗਏ। ਉਹਦੀ ਤਸੀਰ ਐਸੀ ਸੀ, ਉਹ ਪਹਿਲਾਂ ਉਹਨੇ ਖਸਾਇਆ, ਫਿਰ ਉਹਨੇ ਰਵਾਏ, ਫਿਰ ਸਾਰੇ ਸੁਆ ਦਿੱਤੇ। ਜਦੋਂ ਸਾਰੇ ਸੌ ਗਏ ਤੇ ਇੱਕ ਮੰਜੇ ਦੇ ਉੱਤੇ ਉਹਨੇ ਵੱਡੇ ਸਾਰੇ ਕਾਗਜ਼ ਤੇ ਲਿਖ ਦਿੱਤਾ, ਆਪਨੇ ਹਕੀਮ ਫਰਾਬੀ ਸੇ ਮਿਲਨਾ ਥਾ। ਸ਼ਬਦ ਵੈਸੇ ਇਹ ਅਰਬੀ ਦੇ ਨੇ, ਇਹਦਾ ਤਰਜਮਾ ਉਰਦੂ 'ਚ ਕੀਤਾ ਗਿਆ। ਆਪਨੇ ਹਕੀਮ ਫਰਾਬੀ ਸੇ ਮਿਲਨਾ ਥਾ, ਵੋ ਆਇਆ ਤੁਮਨੇ ਮਜ਼ਾਕ ਉਡਾਇਆ, ਹਕੀਮ ਫਰਾਬੀ ਤੁਮਕੋ ਹੰਸਾ ਕੇ ਰੁਲਾ ਕੇ ਔਰ ਸੁਲਾ ਕੇ ਜਾ ਰਿਹਾ ਹੈ। ਤੁਸੀਂ ਮਜ਼ਾਕ ਉਡਾਇਆ, ਹਕੀਮ ਬਰਾਬੀ ਤੁਮਕੋ ਹਸਾ ਕੇ ਰੁਲਾ ਕੇ ਸੁਲਾ ਕੇ ਜਾ ਰਿਹਾ ਹੈ। ਇਹ ਘਟਨਾ ਹੈ ਬਗਦਾਦ ਦੀ, ਇਹ ਘਟਨਾ ਬਗਦਾਦ ਦੀ, ਬਗਦਾਦ ਇਰਾਕ ਦੀ ਕੈਪੀਟਲ ਹੈ ਮੇਰਾ ਖਿਆਲ, ਕਿ ਅਸਲ ਵਿੱਚ ਬਗਦਾਦ ਇਨਸਾਈਕਲੋਪੀਡੀਆ ਆਫ ਇਸਲਾਮ ਉਹਦੇ ਮੁਤਾਬਕ ਬਗਦਾਦ ਦਾ ਅਰਥ ਰੱਬ ਵੱਲੋਂ ਮਿਲਿਆ ਹੋਇਆ ਕੀਮਤੀ ਤੋਹਫਾ। ਉਹਨੇ ਕਿਹਾ ਹਕੀਮ ਤੁਮਕੋ ਹਸਾ ਕੇ ਸੁਲਾ ਕੇ ਰੁਲਾ ਕੇ ਜਾ ਰਿਹਾ ਹੈ। ਚੇਤੇ ਰੱਖਿਓ, ਸਦੀਆਂ ਬਾਅਦ ਉਸ ਬਗਦਾਦ ਵਿੱਚ ਇੱਕ ਰਬਾਬ ਦੀ ਤਾਰ ਵੱਜੀ। ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਤਨ ਤਨ ਭਾਗ ਤਿਨਾ ਸਾਧ ਜਨਾ, ਹਰ ਕੀਰਤਨ ਗਾਏ ਗੁਣੀ ਜਨ ਬੰਤਿਆਂ,
ਉਸ ਬਗਦਾਦ ਵਿੱਚ ਇੱਕ ਤਾਰ ਛੁੜੀ ਰਬਾਬ ਦੀ, ਹਕੀਮ ਫਿਰਾਬੀ ਆਬੂ ਨਸਰ ਵਿਦਵਾਨ ਹੈ, ਉਹ ਦਰਵੇਸ਼ ਹੈ, ਪਰ ਉਹਦੇ ਕੋਲ ਸਿਰਫ ਗਾਉਣ ਦੀਆਂ ਤਿੰਨ ਕਲਾਵਾਂ ਨੇ। ਉਹ ਕਿਸੇ ਥਾਂ ਤੇ ਬੰਦੇ ਨੂੰ ਹਸਾ ਸਕਦਾ ਹੈ, ਰਵਾ ਸਕਦਾ ਹੈ, ਸੁਆ ਸਕਦਾ ਹੈ, ਪਰ ਗੁਰੂ ਨਾਨਕ ਦੀ ਰਬਾਬ ਵਿੱਚ ਇੱਕ ਹੋਰ ਪੜਦਾ ਹੈ, ਉਹ ਕੀਰਤਨ ਕਰੇ ਤੇ ਕਰੋੜਾਂ ਜਨਮਾਂ ਦੇ ਸੁੱਤੇ ਜਗਾ ਸਕਦਾ ਹੈ। ਉਹ ਸੁਆ ਸਕਦਾ ਪਰ ਗੁਰੂ ਜਗਾ ਸਕਦਾ ਹੈ। ਬਾਬਾ ਜੀ ਬਗਦਾਦ ਗਏ, ਮੈਂ ਉਹ ਪੌੜੀ ਕਹਿਣ ਲੱਗਾ ਚੇਤੇ ਤੁਹਾਨੂੰ ਸਾਰਿਆਂ ਨੂੰ, ਪਰ ਅਰਥ ਮੈਂ ਆਪਣੇ ਢੰਗ ਨਾਲ ਉਹਦੇ ਕਰਨੇ ਨੇ। ਫਿਰ ਬਾਬਾ ਗਿਆ ਬਗਦਾਦ ਨੂੰ, ਕੀਰਤਨ ਕੱਲ ਵੀ ਅਸੀਂ ਜ਼ਿਕਰ ਕੀਤਾ ਸੀ, ਬਾਹਰ ਜਾਏ ਕੀਆ ਅਸਥਾਨਾ, ਅਰਥ ਬੜੇ ਸੌਖੇ ਨੇ। ਬਾਹਰ ਬੈਠ ਗਏ, ਕੌਣ ਨੇ? ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਇਹਨੂੰ ਭਾਈ ਗੁਰਦਾਸ ਸਾਹਿਬ ਨੇ ਆਪਣੀ ਰਚਨਾ ਵਿੱਚ ਇੱਕ ਤੁਕ ਦਿੱਤੀ ਹੈ ਪੂਰੀ ਭਾਈ ਮਰਦਾਨੇ ਨੂੰ, ਭਲਾ ਰਬਾਬ ਵਜਾਏ ਦਾ ਮਜਲਸ ਮਰਦਾਨਾ ਮੇਰਾ ਸੀ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਅਗਲੀ ਤੋਕੇ ਦਿੱਤੀ ਬਾਂਗ ਨਿਵਾਜ ਕਰ, ਸੁਨ ਸਮਾਨ ਖੋਵਾ ਜਹਾਨਾ। ਹੁਣ ਆਹ ਜਿਹੜੀਆਂ ਦੋ ਤੁਕਾਂ ਨੇ ਨਾ, ਇਹਦੇ ਅਰਥ ਅਸੀਂ ਕਰ ਰਹੇ ਹਾਂ ਬੜੀ ਕਾਹਲੀ ਨਾਲ, ਪਰ ਸਾਰੀ ਤੱਤ ਦੀ ਗੱਲ ਤਾਂ ਇਹਦੇ 'ਚ ਦਿੱਤੀ ਬਾਂਗ ਨਿਵਾਜ ਕਰ। ਉਹ ਬਾਂਗ ਕਿਹੜੀ ਸੀ? ਭਾਈ ਮਨੀ ਸਿੰਘ ਨੇ ਬਾਂਗ ਲਿਖੀ ਹੈ, ਗੁਰਬਰ ਅਕਾਲ ਘਰ ਘਰ ਪ੍ਰਣਾਮ, ਚਿੱਤ ਚਰਨ ਨਾਮ ਮੁਨ ਬਨ ਪ੍ਰਕਾਸ਼। ਗੁਰਬਰ ਅਕਾਲ ਜਦੋਂ ਉੱਚੀ ਸਾਰੀ ਕਿਹਾ, ਗੁਰਬਰ ਅਕਾਲ ਦੀ ਏਡੀ ਵੱਡੀ ਬਾਂਗ ਦਿੱਤੀ, ਕਿਧਰ ਬਾਬੇ ਨੇ ਉੱਚੀ ਕੀਰਤਨ ਕੀਤਾ ਤੇ ਜਿੰਨੇ ਲੋਕਾਂ ਦੇ ਅੰਦਰ ਫੁਰਨੇ ਸਨ ਸਾਰੇ ਫੁਰ ਅਫੁਰ ਹੋ ਗਏ। ਸਮਝਿਓ ਸੁਣ ਕੀ ਹੈ, ਇਹ ਨਹੀਂ ਸਾਖੀ ਕਾਰਾਂ ਕਿਆ ਪੱਥਰ ਬਣ ਗਏ। ਪਿਆਰਿਓ ਕੀਰਤਨ ਕੋਈ ਕਰੇ, ਦੋ ਗੱਲਾਂ ਚੇਤੇ ਰੱਖੋ, ਅੱਤ ਦਾ ਦੁੱਖ ਦਾ ਸਮਾਂ ਆਵੇ ਤੇ ਇੰਜ ਲੱਗਦਾ ਘੜੀ ਅੱਜ ਚੱਲਦੀ ਨਹੀਂ ਪਈ, ਦੁੱਖ ਵਿੱਚ ਸਮਾਂ ਨਿਕਲਦਾ ਨਹੀਂ, ਸੁੱਖ ਆ ਜਾਏ ਤੇ ਪਤਾ ਨਹੀਂ ਲੱਗਦਾ ਸਮਾਂ ਕਦੋਂ ਨਿਕਲ ਗਿਆ। ਜਦੋਂ ਸਮਾਧੀ ਵਿੱਚ ਕੋਈ ਚਲਾ ਜਾਏ ਤੇ ਸਮੇਂ ਦੀ ਮੌਤ ਹੋ ਜਾਂਦੀ ਹੈ। ਦੁੱਖ ਸੁੱਖ ਦਾ ਸਮਾਂ ਹੈ, ਰਸ ਦਾ ਕੋਈ ਸਮਾਂ ਨਹੀਂ। ਉੱਥੇ ਕੀ ਹੈ? ਦਿੱਤੀ ਬਾਂਗ ਨਿਵਾਜ ਕਰ, ਸੁਨ ਸਮਾਨ। ਸੁਨ ਸਮਾਨ ਮੀਨਸ ਜਿੱਥੇ ਅਫੁਰ, ਕੋਈ ਵੀ ਫੁਰਨਾ ਨਹੀਂ, ਬਿਲਕੁਲ ਟੁੱਕ ਗਏ ਲੋਕ, ਜਿੰਨੇ ਸੁਣਿਆ ਸਮਾਧੀ ਚਲਾ ਗਿਆ। ਹੁਣ ਗੁਰੂ ਨਾਨਕ ਸਾਹਿਬ ਦਾ ਕੀਰਤਨ ਹੈ, ਇਹਨੂੰ ਆਮ ਨਾ ਸਮਝੀਏ। ਦਿੱਤੀ ਬਾਂਗ ਨਿਵਾਜ ਕਰ, ਸੁਨ ਸਮਾਨ ਖੋਆ ਜਹਾਨਾ। ਸੁਨ ਮੁਨ ਨਗਰੀ ਪਈ, ਸਾਰਾ ਸ਼ਹਿਰ ਅਫੁਰ ਹੋ ਗਿਆ। ਦੇਖ ਪੀਰ ਭਇਆ ਹੈਰਾਨਾ, ਦੇਖੋ ਅਜੇ ਤੱਕ ਪੀਰ ਕੋਲ ਨਹੀਂ ਆਇਆ। ਇਸ ਪੌੜੀ ਦੀ ਇੱਕ ਇੱਕ ਤੁੱਕ ਬੜੀ ਰਮਝ ਭਰੀ ਹੈ। ਪੀਰ ਨੇ ਸੁਣਿਆ ਤੇ ਸੱਚ ਇਵੇਂ, ਪੀਰ ਵੀ ਕਮਾਈ ਵਾਲਾ ਸੀ, ਉਹਨੇ ਕਿਹਾ ਅੱਜ ਕਿੰਨੇ ਬੋਲਿਆ, ਅਸੀਂ ਅਜਾਨ ਬਾਂਗ ਦਿੰਦੇ ਰਹੇ ਤੇ ਲੋਕ ਜਾਗੇ ਨਾ, ਅੱਜ ਕਿੰਨੇ ਉੱਚੀ ਸਾਰੀ ਆਵਾਜ਼ ਦਿੱਤੀ, ਪੂਰੇ ਦੇ ਪੂਰੇ ਸ਼ਹਿਰ ਵਿੱਚ ਖਾਮੋਸ਼ੀ ਛਾ ਗਈ। ਉਹ ਹਜ਼ੂਰ ਕਹਿੰਦੇ ਨੇ, ਸੁਨ ਮੁਨ ਨਗਰੀ ਪਈ, ਦੇਖ ਪੀਰ ਭਇਆ ਹੈਰਾਨਾ, ਦੇਖਾਂ ਧਿਆਨ ਲਗਾਏ ਕਰ, ਇੱਕ ਫਕੀਰ ਵੱਡਾ ਮਸਤਾਨਾ। ਫਿਰ ਕੋਲ ਆਏ, ਪੁੱਛਿਆ ਫਿਰ ਕਹਿ ਦਸਤਗੀਰ, ਕੌਣ ਫਕੀਰ ਕਿਸ ਕਾ ਕਰਹਾਨਾ। ਭਾਈ ਸਾਹਿਬ ਕਹਿੰਦੇ, ਨਾਨਕ ਕੱਲ ਵਿੱਚ ਆਇਆ ਰੱਬ ਫਕੀਰ, ਇੱਕੋ ਪਹਿਚਾਨ। ਮੈਂ ਅਰਜ਼ ਕਰਾਂ, ਉਹ ਕੀਰਤਨ ਸੀ, ਬਾਬੇ ਦੇ ਕੀਰਤਨ ਨੇ ਜ਼ਿੰਦਗੀਆਂ ਪਲਟ ਕੇ ਰੱਖ ਦਿੱਤੀਆਂ। ਗੁਰੂ ਕਹਿੰਦੇ ਨੇ, ਉਹ ਸਾਧ ਜਨ ਧੰਤਾ ਯੋਗ ਹੈ ਜਿਹੜਾ ਕੀਰਤਨ ਕਰਦਾ, ਤੇ ਜਿੱਥੇ ਕੀਰਤਨ ਹੋਵੇ ਉੱਥੇ ਗੁਰੂ ਵਰਤਦਾ ਹੈ। ਤਾਂ ਹੀ ਸਤਿਗੁਰੂ ਨੇ ਕਿਹਾ, ਭਲੋ ਭਲੋ ਰੇ ਕੀਰਤਨੀਆਂ, ਰਾਮ ਰਮਾ ਰਮਾ ਗੁਣ ਗਾਓ, ਛੌਡ ਮਾਇਆ ਕਹਿ ਧੰਜ ਸੁਭਾਓ। ਗਾਹ ਗਾਉਣ ਨਾਲ ਇੰਨੀ ਬਖਸ਼ਿਸ਼ ਹੈ, ਗਾ ਵੀ ਹੈ, ਸੁਣੀਐ ਮਨ ਰੱਖੀਐ ਭਾਓ, ਗਾ ਤਾਂ ਸਹੀ, ਦੁੱਖ ਪਰ ਹਰ ਸੁੱਖ ਘਰ ਲੈ ਜਾਏ। ਜੇ ਵਾ ਗੁਣ ਗੋਬਿੰਦ ਭਜੋ ਗਾਓ, ਰਸਨਾ ਗੁਣ ਗੋਪਾਲ ਨਿਧ ਗਾਇਨ, ਸ਼ਾਂਤ ਸਹਿਜ ਰਹਿਸ ਮਨ ਉਪਜੋ ਸਗਲੇ ਦੁੱਖ ਪਲਾਇਣ। ਮਹਾਰਾਜ ਕਹਿੰਦੇ, ਧਨ ਧਨ ਭਾਗ ਤਿਨਾ ਸਾਧ ਜਨਾ, ਹਰ ਕੀਰਤਨ ਗਾਏ। ਉਹ ਕੀਰਤਨ ਕਰਦੇ ਨੇ ਪਿਆਰੇ ਦਾ, ਫਿਰ ਕਿੰਨਾ ਕੁ ਹਰ ਦਿਨ ਰਹਿਣ ਕੀਰਤਨ ਗਾਈਏ, ਬਹੁੜ ਨਾ ਜੋਨੀ ਪਾਈਏ। ਮੈਂ ਕਈ ਵਾਰੀ ਸੋਚਣਾ ਹੁੰਦਾ, ਮੇਰੇ ਤੋਂ ਵਾਰ ਵਾਰ ਸ਼ਬਦ ਨਿਕਲ ਜਾਂਦਾ, ਮੈਂ ਮੈਨੂੰ ਬਖਸ਼ ਦਿਓ, ਹੋਮੇ ਵਾਲਾ ਨਹੀਂ ਸੰਬੋਧ ਕੀ ਪਦ ਵਰਤਣਾ, ਕਿ ਕਦੀ ਕੀਰਤਨ ਗੁਰੂ ਨੂੰ ਸੁਣਾਈਏ, ਕਥਾ ਕਦੀ ਗੁਰੂ ਨੂੰ ਸੁਣਾਈਏ। ਕਿਉਂਕਿ ਜਦੋਂ ਇਹ ਸੰਗਤ 'ਚ ਬੋਲਣੇ ਹੁੰਦੇ, ਮੈਂ ਆਪਣੀ ਲਾਈਨ ਦੀ ਗੱਲ ਕਰ ਰਿਹਾ, ਉਦੋਂ ਸਾਡੇ ਮਨ 'ਚ ਇੱਕ ਫੁਰਨਾ ਉੱਠ ਰਿਹਾ ਹੁੰਦਾ ਕਿ ਜੋ ਮੈਂ ਗਾ ਰਿਹਾ ਸੰਗਤ ਇਹਦੇ ਬਾਰੇ ਕੀ ਰਿਸਪੋਂਸ ਦੇਵੇਗੀ, ਕਿਉਂਕਿ ਉਦੋਂ ਨਿੱਕਿਆ ਜਿਹਾ ਪਰਦਾ ਵਿੱਚ ਬੰਦ ਹੈ, ਮੇਰੇ ਬਾਰੇ ਸੰਗਤ ਕੀ ਕਹੇਗੀ ਜੋ ਮੈਂ ਬੋਲ ਰਿਹਾ।
ਪਰ ਜਿੱਥੇ ਕੋਈ ਵੀ ਨਾ ਹੋਵੇ ਕੇਵਲ ਗੁਰੂ ਹੋਏ। ਗੁਰੂ ਨੂੰ ਕੀਰਤਨ ਸੁਣਾ, ਗੁਰੂ ਨੂੰ ਕਥਾ ਸੁਣਾ, ਭਾਵੇਂ ਕਥਾ ਉਪਦੇਸ਼ਕ ਹੈ ਪਰ ਇਸ ਤਰ੍ਹਾਂ ਸੁਣਾ ਜਿਵੇਂ ਇੱਕ ਉਸਤਾਦ ਨੂੰ ਸੰਥਿਆ ਸੁਣਾਉਣ ਆਈ ਦੀ। ਫਿਰ ਜਦੋਂ ਕੋਈ ਕੀਰਤਨ ਕਰਦਾ, ਕੀਰਤਨ ਅਗੰਮੀ ਰਸ ਦਿੰਦਾ, ਕੀਰਤਨ ਅਡੋਲਤਾ ਦਿੰਦਾ, ਕੀਰਤਨ ਕਰਨ ਵਾਲਾ ਵਾਹਿਗੁਰੂ ਵਿੱਚ ਅਭੇਦ ਹੋ ਜਾਂਦਾ ਹੈ। ਤਾਂ ਹੀ ਸਤਿਗੁਰੂ ਨੇ ਕਿਹਾ ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀਓ। ਧੰਨ ਗੁਰੂ ਅਮਰਦਾਸ ਕਹਿੰਦੇ ਮੇਰੇ ਜਾਣ ਤੋਂ ਬਾਅਦ ਕੀਰਤਨ ਕਰਿਓ। ਗੁਰਦੇਵ ਦੇ ਬਚਨ ਨੇ ਕਿ ਜਿਹੜਾ ਕੀਰਤਨ ਕਰੇਗਾ, ਕੀਰਤੀ ਕਰੇਗਾ, ਉਹ ਸਾਈਂ ਦੇ ਦਰ 'ਤੇ ਪ੍ਰਵਾਨ ਹੋਵੇਗਾ। ਰਾਖ ਇੱਕ ਚਾਦਰ ਹੈ, ਇਸ ਚਾਦਰ ਉੱਤੇ ਅਸੀਂ ਸ਼ਬਦ ਨੂੰ ਬਿਠਾਉਣਾ ਹੈ। ਰਾਗ ਇੱਕ ਭਾਂਡਾ ਹੈ, ਇਹਦੇ ਵਿੱਚ ਕੀਰਤਨ ਕਰਕੇ ਗੁਰੂ ਦਾ ਸ਼ਬਦ ਟਿਕਾਣਾ ਹੈ। ਮਹਾਰਾਜ ਕਹਿੰਦੇ ਜਿੰਨਾ ਸਾਧ ਜਿੰਨਾ ਕੀਰਤਨ ਕੀਤਾ, ਸਿਰ ਮੈਂ ਤੁਹਾਡੇ 10 ਮਿੰਟ ਹੋਰ ਲੈਣੇ, ਤੁਸੀਂ ਟਿੱਕ ਕੇ ਬਣਾਈ ਰੱਖਿਓ ਇਕਾਗਰ ਦਾ। ਕੋਈ ਐਸੇ ਸਾਧ ਬੜੇ ਕੀਰਤਨ ਵਾਲੇ ਹੋਏ, ਜ਼ਿਆਦਾ ਦੂਰ ਨਾ ਜਾਓ, ਭਾਈ ਸਾਹਿਬ ਕਰ ਰਹੇ ਸਨ ਹਰਿਮੰਦਰ ਸਾਹਿਬ ਦੇ ਸੋਨੇ ਦਾ ਜ਼ਿਕਰ, ਅਤੇ ਮੇਰੇ ਮਨ 'ਚ ਸਟੇਜ 'ਤੇ ਬੈਠਿਆਂ ਯਾਦ ਆ ਗਈ ਦੁਪਹਿਰੇ ਦੇ ਕੀਰਤਨ ਦੀ। ਹਰਿਮੰਦਰ ਸਾਹਿਬ ਵਿੱਚ ਆਸਾਂ ਕੀ ਵਾਰ ਤੋਂ ਪਹਿਲਾਂ ਇੱਕ ਕੀਰਤਨ ਹੁੰਦਾ 1 ਘੰਟੇ ਦਾ, ਜਿਹੜੇ ਰੋਜ਼ ਨੇਮੀ ਉੱਥੇ ਗਏ ਉਹਨਾਂ ਨੂੰ ਪਤਾ ਹੈ, ਉਹਨੂੰ ਅਸੀਂ ਦੁਪਹਿਰੇ ਦਾ ਕੀਰਤਨ ਕਹਿੰਦੇ। ਅਤੇ ਇਹ ਦੁਪਹਿਰੇ ਦਾ ਕੀਰਤਨ ਜਿਹੜਾ ਹੈ, ਇਹ ਬਾਬਾ ਸ਼ਾਮ ਸਿੰਘ ਆਟਾ ਮੰਡੀ ਵਾਲਿਆਂ ਸ਼ੁਰੂ ਕੀਤਾ ਹੈ। ਹਰਿਮੰਦਰ ਸਾਹਿਬ ਅੰਦਰ ਅੱਜ ਕੋਈ ਦੇਗ ਬਾਹਰੋਂ ਨਹੀਂ ਲਿਜਾ ਸਕਦਾ, ਪਰ ਜਿਹੜੀ ਸਵੇਰੇ ਅੰਮ੍ਰਿਤ ਵੇਲੇ ਪਹਿਲੀ ਦੇਗ ਮਿਲਦੀ ਹੈ, ਉਹ ਬਾਬਾ ਸ਼ਾਮ ਸਿੰਘ ਜੀ ਦਾ ਨਾਲ ਡੇਰਾ ਅਸਥਾਨ ਹੈ, ਉੱਥੋਂ ਆਉਂਦੀ। ਮੈਨੂੰ ਤਾਂ ਯਾਦ ਆ ਗਿਆ, ਸਾਧੂ ਉਹ ਵੀ ਸੀ, ਕੀਰਤਨ ਉਹਨਾਂ ਕੀਤਾ 1-2 ਸਾਲ ਨਹੀਂ, 70 ਸਾਲ ਦੇ ਕਰੀਬ, ਕਈ 73 ਸਾਲ ਕਹਿੰਦੇ ਨੇ, 70 ਸਾਲ ਤੋਂ ਜ਼ਿਆਦਾ ਸਮਾਂ ਬਾਬਾ ਸ਼ਾਮ ਸਿੰਘ ਨੇ ਹਰਿਮੰਦਰ ਸਾਹਿਬ ਵਿੱਚ ਬਿਨਾਂ ਨਾਗਾ ਕੀਰਤਨ ਕੀਤਾ। 70 ਸਾਲ ਥੋੜ੍ਹੇ ਨਹੀਂ ਹੁੰਦੇ, ਸੱਚੀ ਗੱਲ, ਅਸੀਂ ਜਿੰਨਾ ਮਰਜ਼ੀ ਕਹੀ ਜਾਈਏ, ਜਦੋਂ ਸਰੀਰ ਟਕਸਕਾ ਹੁੰਦਾ ਬੰਦਾ ਕਹਿੰਦਾ ਥੋੜ੍ਹਾ ਜਿਹਾ ਲੇਟ ਹੀ ਸੀ। ਸੱਚੀ ਗੱਲ ਮੈਂ ਕਹਿ ਰਿਹਾ, ਪਰ ਉਹ ਕਿੰਨੀ ਕੁ ਕਮਾਈ ਵਾਲੇ, 70 ਸਾਲ ਕੀਰਤਨ ਕੀਤਾ, ਅਤੇ ਕੀਰਤਨ ਕਿਵੇਂ ਕਰਦੇ ਸਨ, ਇੱਕ ਮੋਢੇ 'ਤੇ ਸਰੰਦਾ ਹੁੰਦਾ ਸੀ, ਸਰੰਦੇ ਨਾਲ ਕੀਰਤਨ ਕਰਦੇ ਸਨ, ਅਤੇ ਦੂਜੇ ਪਾਸੇ ਝੋਲੀ ਹੁੰਦੀ ਸੀ, ਅਤੇ ਝੋਲੀ ਵਿੱਚ ਨਿੱਕੀ ਜਿਹੀ ਖੁਰਪੀ ਹੁੰਦੀ ਸੀ ਜਦੋਂ ਕੀਰਤਨ ਕਰਨ ਜਾਂਦੇ ਸਨ। ਉਹ ਝੋਲੀ ਅਤੇ ਖੁਰਪੀ, ਖੁਰਪੀ ਸਮਝ ਗਏ ਨਾ ਆਪ ਜੀ, ਖੁਰਪਾ ਜਿਹਦੇ ਨਾਲ ਗੋਡੇ ਨੇ ਆਪਾਂ ਮਿੱਟੀ, ਉਹ ਖੁਰਪੀ ਅਤੇ ਝੋਲੀ ਕੱਪੜੇ ਦੀ ਬਾਹਰ ਰੱਖ ਜਾਂਦੇ ਸਨ। ਕੀਰਤਨ ਸਰੰਦੇ ਨਾਲ 1 ਘੰਟਾ ਕੀਰਤਨ ਕਰਨਾ, ਰੋਜ਼ ਦੁਪਹਿਰੇ ਦਾ ਕੀਰਤਨ ਹੋਣਾ, ਅਤੇ ਉਦੋਂ ਬਾਅਦ ਝੋਲੀ ਗੱਲ 'ਚ ਪਾ ਲੈਣੀ, ਮੋਢੇ 'ਤੇ ਸਰੰਦਾ ਹੋਣਾ, ਅਤੇ ਜਿੰਨੀਆਂ ਵਿੱਠਾਂ ਕਬੂਤਰਾਂ ਦੀਆਂ ਪਈਆਂ ਹੋਣੀਆਂ, ਸਾਰੀਆਂ ਨੂੰ ਖੁਰਪੀ ਨਾਲ ਖੁਰਚ ਖੁਰਚ ਕੇ ਆਪਣੀ ਝੋਲੀ 'ਚ ਪਾਈ ਜਾਣਾ। ਸਾਧੂ ਪਹੁੰਚੇ ਹੋਏ ਕਮਾਲ ਦੇ, ਪਰ ਸੇਵਾ ਇੰਨੀ, ਸਰੰਦਾ ਸਰੰਦੇ ਤੋਂ ਬਾਅਦ ਸੇਵਾ, ਅਤੇ ਅਕਾਲ ਤਖ਼ਤ ਸਾਹਿਬ ਬੈਠਿਆਂ ਬੜੇ ਉਸ ਵੇਲੇ ਕਮਾਈ ਵਾਲੇ ਮਹਾਂਪੁਰਖ ਸਨ, ਪੁੱਛ ਲਿਆ, ਕਹਿੰਦੇ ਨੇ ਹੱਥ ਲਾ ਕੇ ਝੋਲੀ 'ਚ ਕੀ ਏ, ਕਿਸੇ ਕਿਹਾ ਵਿੱਠਾਂ, ਕਿਸੇ ਕਿਹਾ ਆਹ, ਉਹ ਕਹਿੰਦੇ ਨਹੀਂ, ਇਹ ਗੁਰੂ ਨਾਨਕ ਸਾਹਿਬ ਦੇ ਘਰ ਦੀਆਂ ਚਮਕਦੀਆਂ ਕਣੀਆਂ ਨੇ ਮੇਰੇ ਵਾਸਤੇ। ਉਹ ਸੇਵਾ ਨੂੰ ਬੜੀ ਉੱਚੀ ਮਹਾਨਤਾ ਦਿੰਦੇ ਸਨ। 70 ਸਾਲ ਦੇ ਕਰੀਬ ਕੀਰਤਨ ਕੀਤਾ, ਅੱਜ ਸਰੀਰ ਥੋੜ੍ਹਾ ਜਿਹਾ ਢਿੱਲਾ ਹੋਇਆ, ਅਤੇ ਸੇਵਾਦਾਰਾਂ ਨੇ ਕਿਹਾ ਬਾਬਾ ਜੀ ਅੱਜ ਸਰੀਰ ਥੋੜ੍ਹਾ ਖੇਦ 'ਚ, ਅਤੇ ਆਪ ਜੀ ਜੇ ਅੱਜ ਨਾ ਜਾਓ, ਸਾਡੇ 'ਚ ਕੋਈ ਚਲਾ ਜਾਂਦਾ ਹੈ। ਕਹਿਣ ਲੱਗੇ ਅੱਜ ਤਾਂ ਜਾ ਲੈਂਦੇ ਹੋ, ਕਹਿਣ ਲੱਗੇ ਸਰੀਰ ਢਿੱਲਾ, ਕਹਿੰਦੇ ਕੋਈ ਢਿੱਲਾ ਨਹੀਂ। ਉਸ ਦਿਨ ਦੁਪਹਿਰੇ ਦਾ ਕੀਰਤਨ ਕੀਤਾ, ਅਤੇ ਕਹਿੰਦੇ ਕੀਰਤਨ ਕਰਕੇ ਉੱਥੇ ਅਰਦਾਸ ਕੀਤੀ, ਗੁਰੂ ਰਾਮਦਾਸ ਜੀ ਮੈਂ ਤੇਰੇ ਘਰ ਨੇੜੇ ਤਾਂ ਰਹਿੰਦਾ ਵਾਂ ਤੇਰਾ ਕੀਰਤਨ ਕਰਨ ਲਈ, ਮੈਨੂੰ ਜੀਣ ਦਾ ਕੋਈ ਸ਼ੌਂਕ ਨਹੀਂ, ਜਿੱਦਣ ਕੀਰਤਨ ਦੀ ਗੈਰ ਹਾਜ਼ਰੀ ਹੋ ਗਈ ਮੈਨੂੰ ਦੁਨੀਆ ਤੋਂ ਲੈ ਜਾਈ, ਮੈਂ ਸਿਰਫ ਤੇਰਾ ਕੀਰਤਨ ਕਰਨ ਲਈ। ਪਿਆਰਿਓ, ਉਸ ਵਕਤ ਵਾਪਸ ਆਏ ਅਤੇ ਉਸੇ ਦਿਨ ਮੰਜੇ 'ਤੇ ਲੇਟੇ ਸੇਵਾਦਾਰਾਂ ਨੂੰ ਕਹਿੰਦੇ ਨੇ ਅੱਜ ਕਰੋ ਅਰਦਾਸ, ਮੇਰੀ ਗੁਰੂ ਨੇ ਨਿਭਾ ਦਿੱਤੀ, ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰੱਖਿਓ, ਚੀਤ ਉਦਨ ਪ੍ਰਾਣ ਤਿਆਗ ਦਿੱਤੇ। ਅਰਜ਼ ਕਰਾਂ ਸਾਧੂ ਜਨ, ਕੀਰਤਨ ਕਰਿਓ ਦੇ ਧੰਨ ਪਾਗ, ਜਿੱਥੇ ਕੀਰਤਨ ਹੋਵੇਗਾ ਜਿਸ ਘਰ 'ਚ। ਪਰ ਇਹ ਗੱਲ ਹੋਰ, ਕੀਰਤਨ ਨੂੰ ਅਰਥ ਵੀ ਸਮਝੀਏ। ਹੁਣ ਕੀ ਹੁੰਦਾ ਜੀ, ਸਾਡੇ ਸੱਜਣ ਕੀਰਤਨ ਤਾਂ ਸੁਣਦੇ ਆ, ਹਿੰਦੁਸਤਾਨ ਵਿੱਚ ਵੀ ਤਕੜੇ ਅਮੀਰ ਘਰਾਂ 'ਚ ਅੱਜ ਹੀ ਕੀਰਤਨ ਹੈ ਸਾਡੇ ਘਰ 'ਚ, ਜੋ ਬਾਬਾ ਜੀ ਨੇ ਕਿਹਾ ਉੱਤੇ ਕੀਰਤਨ ਹੋ ਰਿਹਾ, ਥੱਲੇ ਸ਼ਰਾਬ ਦੀ ਬਾਰ ਹੁੰਦੀ।
ਹੁਣ ਆਪਾਂ ਕਹਿੰਦੇ ਹਾਂ ਕਿ ਚੰਦਾ ਦੇਤੇ ਹੈ ਮਸਜਿਦ ਮੇਂ, ਸ਼ਰਾਬ ਪੀਤੇ ਹੈ ਮਹਿਖਾਨੇ ਮੇਂ, ਖੁਦਾ ਵੀ ਰਾਜ਼ੀ ਰਹੇ ਸ਼ੈਤਾਨ ਵੀ ਨਾਰਾਜ਼ ਨਾ ਹੋ, ਦੋਨਾਂ ਦਾ ਕੰਮ ਰੱਖੀ ਜਾ ਰਿਹਾ। ਜੋ ਕੀਰਤਨ 'ਚ ਕਿਹਾ ਜਾ ਰਿਹਾ ਉਹਨੂੰ ਸੁਣੀਏ। ਤਾਂ ਹੀ ਭਾਈ ਗੁਰਦਾਸ ਸਾਹਿਬ ਦਾ ਇੱਕ ਬਚਨ ਕਹਿੰਦੇ ਨੇ, ਪੁੱਛਤ ਪਤਕ ਤੇ ਮਾਰਗ ਨਾ ਧਾਰੈ ਪਗ, ਪ੍ਰੀਤਮ ਕੇ ਦੇਸ ਕੈਸੇ ਬਾਤਨ ਸੋ ਜਾਈਏ, ਪੁੱਛਤ ਹੈ ਬੈਦ ਖਾਦ ਔਕਦ ਨਾ ਸੰਯਮ ਸਹਿ, ਕੈਸੇ ਮਿੱਟੇ ਰੋਗ ਸੁਖ ਸਹਿਜੇ ਸਮਾਈਏ, ਸੁਖ ਸਹਿਜ ਸਮਾਈਏ, ਪੁੱਛਤ ਸੁਹਾਗਨ ਹੈ ਕਰਮ ਦੁਹਾਗਨ ਕੇ, ਹਿਰਦੈ ਵਿਚਾਰ ਕਤ ਸੇ ਜਾ ਬੁਲਾਈਏ। ਤਿੰਨ ਪਰਵਾਨ ਨੇ ਕਹਿੰਦੇ ਨੇ ਦੇਖ ਕਿ ਰਾਹ ਪੁੱਛਣਾ ਪਿਆ ਤੇ ਤੁਰਨ ਤੋਂ ਬਿਨਾਂ ਕਿਵੇਂ ਤੂੰ ਪਹੁੰਚ ਜਾਏਗਾ। ਭਾਈ ਸੱਜਣਾ ਦਵਾਈ ਪੁੱਛਣਾ ਪਿਆ ਤੇ ਪਰਹੇਜ਼ ਤੋਂ ਬਿਨਾਂ ਕਿਵੇਂ ਅਸਰ ਕਰੇਗੀ। ਗਾਏ ਸੁਣੈ ਆਖੈ ਮੀਚੈ ਪਾਈਐ ਨਾ ਪਰਮ ਪਦ, ਗੁਰ ਉਪਦੇਸ਼ ਗਏ ਜੋਲੋ ਨਾ ਕਮਾਈਏ, ਗਾ ਤੇ ਸੁਣ ਪਰ ਅਗਲਾ ਕੰਮ ਕਰੀ ਉਸ ਨੂੰ ਜ਼ਿੰਦਗੀ 'ਚ ਕਮਾਲ ਹੈ। ਜਿੱਥੇ ਕੀਰਤਨ ਖੈ ਉਹਦੇ ਨੇੜੇ ਜਮਦੂਤ ਵੀ ਨਹੀਂ ਜਾਂਦਾ। ਪਿਛਲੇ ਦਿਨ ਇੱਕ ਪ੍ਰਮਾਣ ਦਿੱਤਾ ਸੀ, ਜੇ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਤਨ ਤਨ ਭਾਗ ਤਿਨਾ ਸਾਧ ਜਨਾ, ਹਰ ਕੀਰਤਨ ਗਾਏ ਗੁਣੀ ਜਨ ਬੰਤਿਆ। ਮਹਾਰਾਜ ਕਹਿੰਦੇ ਨੇ ਜੇ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਧਰਮਰਾਜ ਕਹਿੰਦਾ ਨਾ ਹਉ ਨਾ ਤੂੰ ਨਹਿ ਛੁੱਟੈ, ਨਿਕਟ ਨਾ ਜਾਈਓ ਦੂਤ। ਉਸ ਪਰਿਪੂਰਨ ਪਰਮਾਤਮਾ ਦਾ ਕੀਰਤਨ ਜਿਹੜੇ ਕਰਦੇ ਨੇ, ਅਗਲਾ ਬਚਨ ਕਿਹਾ ਉਹਨਾਂ ਨੂੰ ਧੰਨ ਕਹੋ ਕਿਉਂਕਿ ਉਹ ਗੁਣੀ ਜਨ ਬਣ ਗਏ ਨੇ। ਸਭ ਤੋਂ ਵੱਡੀ ਗੱਲ ਹੈ ਕਿਸੇ ਅੰਦਰ ਗੁਣ ਆ ਜਾਣ। ਗੁਣਾਂ ਦੀ ਆਪਣੀ ਥਾਂ ਹੈ, ਔਗੁਣ ਆਪਣੀ ਤਬਾਹੀ ਕਰਦੇ ਨੇ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਗੁਣ ਵੀਰ ਨੇ, ਔਗੁਣ ਜੰਜੀਰ ਨੇ। ਜੰਜੀਰ ਕੱਟੀ ਜਾਏਗੀ ਜੇ ਵੀਰ ਖੋਣਗੇ, ਨਾਨਕ ਔਗਣ ਜੇਤੜੇ ਤੇਤੇ ਗੱਲੀ ਜੰਜੀਰ, ਜੇ ਗੁਣ ਖੋਣ ਤਾਂ ਕੱਟੀਆਂ ਸੇ ਭਾਈ ਸੇ ਵੀਰ। ਬਾਬਾ ਜੀ ਕਹਿੰਦੇ ਨੇ ਕਿ ਗੁਣ ਅਵਗਣ ਛਾੜ, ਗੁਣਾ ਕੋ ਧਾਵੋ ਕਰ ਅਵਗਣ ਪਛਤਾਹੀ ਜੀਓ। ਬਾਬਾ ਜੀ ਕਹਿੰਦੇ ਗੁਣਾ ਕਾ ਹੋਵੇ ਵਾਸੁਲਾ, ਉਹ ਧੰਤਾਂ ਜੋ ਕੇ ਜਿਹੜੇ ਗੁਣੀ ਬਣਦੇ ਪੈਣੇ, ਗੁਣ ਲੈਂਦੇ ਪੈਣੇ। ਇੱਥੇ ਇੱਕ ਛੋਟੀ ਜਿਹੀ ਦਾਸ ਉਦਾਹਰਨ ਸ਼੍ਰੀਮਾਨ ਭਾਈ ਗੁਰਦਾਸ ਸਾਹਿਬ ਦੀ ਰਚਨਾ 'ਚੋਂ ਕਹਿ ਕੇ ਸੰਪੰਨਤਾ ਵੱਲ ਆਏਗਾ। ਸਾਡਾ ਸੁਭਾਅ ਕੀ ਹੈ, ਸਾਡੇ ਸਾਰੇ ਸਮਾਜ ਦੇ ਢਾਂਚੇ ਦਾ, ਆਪਣੇ ਸਿੱਖਾਂ 'ਚ ਝਾਤੀ ਮਾਰੋ। ਮੇਰਾ ਖਿਆਲ ਹੈ ਸਾਨੂੰ ਬੰਦਿਆਂ ਦੇ ਔਗਣਾਂ ਦੀ ਫਹਿਰਿਸ਼ਤ ਲਿਸਟ ਦੇ ਚੇਤਾ ਹੈ, ਸਾਨੂੰ ਬੰਦਿਆਂ ਦੇ ਗੁਣ ਚੇਤਾ ਨਹੀਂ। ਔਗਣ ਭੁੱਲਦੇ ਨਹੀਂ ਅਤੇ ਗੁਣ ਬੰਦੇ ਨੂੰ ਚੇਤੇ ਨਹੀਂ। ਹਰ ਇੱਕ ਬੰਦੇ ਦਾ ਦੇਖਣ ਦਾ ਐਂਗਲ ਨਜ਼ਰੀਆ ਆਪੋ ਆਪਣਾ। ਇੱਕ ਇਨਸਾਨ ਹੈ, ਕੋਈ ਉਹਨੂੰ ਦੇਖ ਕੇ ਕਹਿੰਦਾ ਵੀ ਕਮਾਲ ਕਰ ਦਿੱਤੀ, ਇਹਦੇ ਵਰਗਾ ਬੰਦਾ ਕੋਈ ਨਹੀਂ, ਅਤੇ ਦੂਜਾ ਵੇਖ ਕੇ ਕਹਿੰਦਾ ਛੱਡੋ ਪਿਆ, ਇਹਦੇ ਵਰਗਾ ਨਿਕੰਮਾ ਕੋਈ ਨਹੀਂ। ਬੰਦਾ ਤਾਂ ਇੱਕੋ ਹੀ ਹੈ ਨਾ। ਭਾਈ ਸਾਹਿਬ ਨੇ ਆਹ ਤਿੰਨ ਕੁ ਬਚਨ ਕਹਿ, ਸੌਣ ਦਾ ਬੱਦਲ ਗਰਜਿਆ, ਬਿਜਲੀ ਚਮਕੀ, ਟਿੱਕ ਕੇ ਬੇਨਤੀ ਸੁਣਿਓ, ਮੋਰ ਪਹਿਲਾਂ ਪਾਉਣ ਲੱਗਾ। ਇੱਕ ਗੁਣਾਂ ਦਾ ਗ੍ਰਾਹਕ ਆਇਆ, ਉਹਨੇ ਕਿਹਾ ਵਾਹ ਵਾਹਿਗੁਰੂ ਤੇਰਾ ਸ਼ੁਕਰਾਨਾ, ਤੂੰ ਮੋਰ ਪੈਦਾ ਕੀਤਾ, ਇਹਦੀਆਂ ਅੱਖਾਂ ਸੋਹਣੀਆਂ, ਇਹਦੇ ਖੰਭ ਸੋਹਣੇ, ਤੇਰੇ ਵਰਗਾ ਚਿੱਤਰਕਾਰ ਕਿਹੜਾ, ਤੂੰ ਇਹੋ ਜਿਹਾ ਰੰਗ ਭਰਿਆ, ਇਹਦਾ ਰੰਗ ਫਿੱਕਾ ਅਤੇ ਫੇਟ ਨਹੀਂ ਹੁੰਦਾ, ਇਹ ਗਾਂਦਾ ਕਿੰਨਾ ਸੋਹਣਾ, ਇਹਦੇ ਉੱਪਰ ਵਾਲੀ ਕਲਗੀ ਕਿੰਨੀ ਸੋਹਣੀ। ਉਹ ਕਹੀ ਰਹੇ ਮੋਰ ਬੜਾ ਚੰਗਾ, ਅਤੇ ਇੱਕ ਔਗਣਾ ਵਾਲਾ ਲੰਘਿਆ, ਕਹਿੰਦਾ ਛੱਡੋ ਚੁੱਪ ਕਰੋ, ਖੰਭਾਂ ਦੀਆਂ ਐਵੇਂ ਤੁਸੀਂ ਸਿਫਤਾਂ ਕਰੀ ਜਾਂਦੇ ਹੋ ਝੂਠੀਆਂ, ਇਹਦੇ ਮੋਰ ਦੇ ਪੈਰ ਤਾਂ ਦੇਖੋ ਕਿੰਨੇ ਗੰਦੇ ਪੈਰ ਨੇ ਇਹਦੇ। ਉਹਨੇ ਕਿਹਾ ਤੇਰਾ ਪੈਰਾਂ ਲਈ ਧਿਆਨ ਗਿਆ, ਤੇਰਾ ਸਿਰ ਵੱਲ ਧਿਆਨ ਨਹੀਂ ਗਿਆ। ਗੁਣਾ ਵਾਲਾ ਜਿਹੜਾ ਉਹ ਖੰਭ ਦੇਖਦਾ, ਉਹ ਗਲੇ ਦੀ ਆਵਾਜ਼ ਦੇਖਦਾ, ਉਹ ਮੋਰ ਦਾ ਰੰਗ ਦੇਖਦਾ, ਔਗਣਾ ਵਾਲਾ ਉਹਦੇ ਪੈਰ ਦੇਖਦਾ। ਪਿਆਰਿਓ, ਕਮਲ ਦਾ ਫੁੱਲ ਹੈ, ਕਿਸੇ ਨੂੰ ਸੁਗੰਧੀ ਦਿਸਦੀ ਏ, ਕਿਸੇ ਨੂੰ ਚਿੱਕੜ ਦਿਸਦਾ। ਅੰਬ ਦਾ ਫਲ ਏ, ਕੋਈ ਰਸ ਚੂਸਦਾ, ਕੋਈ ਗਿਟਕ ਨੂੰ ਪਾੜ ਕੇ ਕਹਿੰਦਾ ਵਿਚਲੀ ਗੁਟਲੀ ਬੜੀ ਕੌੜੀ। ਬੰਦੇ ਦਾ ਸੁਭਾਅ ਹੀ ਹੈ ਨਾ। ਹੁਣ ਜਿਹਨੂੰ ਰੱਬ ਨੇ ਵੀ ਢੱਕ ਕੇ ਰੱਖਿਆ ਨਾ ਫੋਲੀ, ਤੇ ਬੰਦਾ ਉਹਨੂੰ ਵੀ ਪਾੜਦਾ ਗਿਟਕ ਨੂੰ, ਕਹਿੰਦਾ ਵਿੱਚੋਂ ਵੇਖੋ ਕੌੜਾ ਗੁਟਲੀ ਪਈ ਏ, ਤੂੰ ਫਿਰ ਨਿਕੰਮਿਆ ਕਿਉਂ ਪਾੜਨ ਲੱਗ ਪਿਆ ਜੇ ਰੱਬ ਨੇ ਪਰਦੇ 'ਚ ਰੱਖਿਆ ਸੀ। ਮੈਂ ਇੱਕ ਬੇਨਤੀ ਕਰਾਂ, ਲੋਕ ਔਗਣਾਂ ਦੀਆਂ ਪੰਡਾਂ ਬੰਨਦੇ ਨੇ, ਗੁਣ ਕੋਈ ਗੁਣੀ ਹੀ ਵਿਆਹ ਸਕਦਾ ਹੈ। ਮਹਾਰਾਜ ਜੀ ਨੇ ਕਿਹਾ ਲੋਕ ਅਵਗਣਾ ਕੀ ਬੰਨੈ ਗੰਠੜੀ, ਗੁਣ ਨਾ ਵਿਖਾਜੈ ਕੋਏ, ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਖੋਏ। ਜਿਸ ਬੰਦੇ ਕੋਲ ਗੁਣ ਨੇ, ਸਾਹਿਬ ਨੇ ਕਿਹਾ ਧਨ ਧਨ ਭਾਗ ਤਿਨਾ ਸਾਧ ਜਨਾ, ਹਰ ਕੀਰਤਨ ਗਾਏ ਗੁਣੀ ਜਨ ਬਣਤਿਆਂ। ਇਸ ਲੜੀ ਨੂੰ ਅੱਜ ਅਸੀਂ ਇੱਥੇ ਸਮਾਪਤ ਕਰਨੇ ਹਾਂ। ਦਾਸ ਲਾਈਵ ਚੱਲ ਰਿਹਾ, ਭਾਈ ਜਤਿੰਦਰਪਾਲ ਸਿੰਘ ਬੈਠੇ ਨੇ, ਇਸ ਕਰਕੇ ਨਹੀਂ ਵੀ
ਇਹਨਾਂ ਪ੍ਰੋਗਰਾਮ ਲਿਖ ਕੇ ਹਰ ਬੰਦੇ ਦਾ ਕੋਈ ਗੁਣ ਹੁੰਦਾ ਹੈ। ਆਪ ਕੀਰਤਨੀਆਂ ਨੇ ਕੀਰਤਨੀਆਂ ਪ੍ਰਚਾਰਕ ਇਹਨਾਂ ਦੀ ਖੁੱਬ ਹੁੰਦੀ ਹੈ ਕਿ ਵੱਧ ਤੋਂ ਵੱਧ ਸੰਗਤ ਤੱਕ ਪਹੁੰਚਾਇਆ ਜਾਏ। ਸੱਚ ਇਵੇਂ ਮੈਨੂੰ UK 'ਚੋਂ ਕਦੀ ਕੋਈ ਇੰਨੇ ਫੋਨ ਨਹੀਂ ਜੇ ਗਏ ਭਾਈ ਸਾਹਿਬ ਮੈਂ ਸੱਚ ਕਹਿ ਰਿਹਾ ਭਾਵੇਂ ਲਾਈ ਇੱਥੇ ਤਾਂ ਆਇਆ ਹੁਣ ਸਾਰੀ ਖਿੱਚਦੇ ਨਾ ਸਾਡੇ ਵੀ ਲਿਆਓ ਸਾਡੇ ਵੀ ਲਿਆਓ। ਪਰ ਇਹਨਾਂ ਨੇ ਫੋਨ ਕਰਕੇ ਬਹੁਤ ਵਾਰੀ ਕਿਹਾ ਭਾਈ ਸਾਹਿਬ ਹਰ ਸਾਲ ਥੋੜ੍ਹੇ ਤੋਂ ਥੋੜ੍ਹਾ ਸਮਾਂ ਵੀ ਜ਼ਰੂਰ ਕੱਢੋ। ਇੱਕ ਤਾਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਦੂਸਰਾ ਵੇਖੋ ਇਨਸਾਨੀਅਤ ਦੇ ਨਾਤੇ ਸਿੱਖ ਚੈਨਲ ਵਾਲੇ ਵੀਰ ਉਸ ਦਿਨ ਦੇ ਨਾਲ ਨੇ, ਸੰਗਤ ਟੈਲੀਵਿਜ਼ਨ ਵਾਲੇ ਵੀ, ਪਰ ਇਹਨਾਂ ਨੇ ਸਾਰਾ ਲਾਈਵ ਕੀਤਾ ਸਿੱਖ ਚੈਨਲ ਨੇ। ਮੈਂ ਇਹਨਾਂ ਦੇ ਜਿਹੜੇ ਬਲ ਸਾਹਿਬ ਨੇ ਉਹਨਾਂ ਦਾ ਵੀ ਫੋਨ ਜਾਂਦਾ ਰਹਿੰਦਾ ਇੰਡੀਆ, ਪਰ ਆ ਦੋ ਵੀਰ ਮੇਰੇ ਨਾਲ ਰਹੇ ਭਾਈ ਸਤਨਾਮ ਸਿੰਘ ਅਤੇ ਗੁਰਮੁਖ ਸਿੰਘ, ਅਤੇ ਮੈਨੂੰ ਇੱਕ ਗੱਲ ਦੀ ਖੁਸ਼ੀ ਬੜੀ ਲੱਗੀ, ਉਹ ਮੈਂ ਤੁਹਾਨੂੰ ਸ਼ੇਅਰ ਕਰ ਦੇਣਾ। ਸਤਨਾਮ ਸਿੰਘ ਬੈਠੇ ਨੇ ਕੈਮਰੇ 'ਤੇ, ਜਿੱਦਣ ਪਹਿਲੇ ਦਿਨ ਮਿਲੇ ਸਨ ਨਾ, ਸੱਚ ਇਹ ਇਹਨਾਂ ਦੇ ਕੇਸ 'ਤੇ ਸਿਰਫ ਰੁਮਾਲ ਸੀ। ਮੈਂ ਕਿਹਾ ਨਹੀਂ, ਬਿਲਕੁਲ ਨਹੀਂ ਕਿਹਾ, ਪਰ ਜਦੋਂ ਕੱਲ੍ਹ ਇਹਨਾਂ ਦੇ ਸੀਸ 'ਤੇ ਦਸਤਾਰ ਦੇਖੀ ਨਾ ਅਤੇ ਦਾੜਾ ਦੇਖਿਆ ਅਤੇ ਮੇਰੇ ਮਨ 'ਚੋਂ ਇੱਕੋ ਹੂਕ ਨਿਕਲੀ, ਸਤਿਗੁਰੂ ਮੇਰਾ ਆਉਣਾ ਸਫਲ ਹੋ ਗਿਆ ਜੇ ਇੱਕ ਸਿੱਖ ਬਣ ਗਿਆ। ਸੱਚ ਹੈ ਅਤੇ ਇਹਨਾਂ ਨੂੰ ਮੈਂ ਬਿਲਕੁਲ ਨਹੀਂ ਕਿਹਾ, ਪਰ ਇਹਨਾਂ ਨੂੰ ਬੇਨਤੀ ਮੇਰੇ ਵੀਰ, ਇੰਨੇ ਦਿਨ ਸੰਗਤ ਕੀਤੀ ਹੈ, ਗੁਰੂ ਕਲਗੀ ਵਾਲਾ ਤੇਰੇ 'ਤੇ ਮਿਹਰ ਕਰੇ, ਤੈਨੂੰ ਬਾਣੀ ਬਾਣੀ ਦੀ ਦਾਤ ਦੇ। ਭਾਈ ਗੁਰਮੁਖ ਸਿੰਘ ਵੱਡੇ ਵੀਰ ਇਹ ਉਸ ਦਿਨ ਦੇ ਨਾਲ ਨੇ ਸਾਰੀਆਂ ਥਾਵਾਂ 'ਤੇ, ਮੈਂ ਇਹਨਾਂ ਦੋਨਾਂ ਵੀਰਾਂ ਦਾ, ਹੋਰ ਸਾਰੀ ਟੀਮ ਜਿਹੜੀ ਨਾਲ ਆਉਂਦੀ ਰਹੀ, ਬਾਕੀ ਗੁਰਮੁਖ ਸਭ ਦਾ ਤਹਿ ਦਿਲੋਂ ਧੰਨਵਾਦੀ। ਇੱਥੋਂ ਦੇ ਪ੍ਰਬੰਧਕ ਵੀਰ, ਪਿਛਲੇ ਸਾਲ ਵੀ ਇਹਨਾਂ ਗੁਰਮੁਖਾਂ ਨੇ ਸੰਗਤ ਦੇ ਦਰਸ਼ਨ ਦਾਰੇ ਕਾਏ, ਇਹ ਸਾਲ ਵੀ ਪ੍ਰਬੰਧਕ ਵੀਰਾਂ ਦਾ, ਗੁਰੂ ਸਾਹਿਬਾਨ ਦੇ ਗ੍ਰੰਥੀ ਸਾਹਿਬਾਂ ਦਾ ਸਭ ਦਾ ਤਹਿ ਦਿਲੋਂ ਧੰਨਵਾਦੀ। ਨਿਊ ਕੈਸਲ ਤੋਂ, ਸੋਸ਼ੀਲ ਤੋਂ ਸੰਗਤ ਆਈ ਹੈ, ਭਾਈ ਕਰਨੈਲ ਸਿੰਘ ਹੋਣੀ, ਭਾਈ ਜਸਵਿੰਦਰ ਸਿੰਘ, ਸਰਦਾਰ ਜਗਤਾਰ ਸਿੰਘ, ਮੈਂ ਸਭ ਦਾ ਤਹਿ ਦਿਲੋਂ ਧੰਨਵਾਦੀ ਹਾਂ ਜੋ ਆਪ ਮੁਹੱਬਤ ਕਰਦੇ ਹੋ। ਇੱਥੋਂ ਦੇ ਨੌਜਵਾਨ ਕਥਾਵਾਚਕ ਭਾਈ ਸੁੱਖਾ ਸਿੰਘ ਉਸ ਦਿਨ ਦੇ ਨਾਲ, ਭਾਈ ਪਾਲ ਸਿੰਘ, ਸਭ ਦਾ ਸਕਿਦਾ ਕਿਦਾ ਨਾਂ ਲਵਾਂ, ਬਸ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਇਸ ਮਹੀਨੇ ਦੇ ਅੰਤ 3 ਕੁ ਦਿਨ ਦਾਸ ਨੇ ਫਿਰ ਆਉਣਾ, ਕਿਉਂਕਿ ਕੁਝ ਪ੍ਰੋਗਰਾਮਸ ਰਹਿ ਗਏ ਸਨ, ਉਹ ਖਾਸ ਕਰਕੇ ਲੰਡਨ ਵਿੱਚ ਕਰਨੇ ਨੇ। ਸੰਗਤਾਂ ਦੀ ਹੁਕਮ ਕਹਾਂਗਾ ਮੈਂ, ਬੇਨਤੀ ਨਹੀਂ, ਉਹਨਾਂ ਦੇ ਹੁਕਮ ਦੀ ਪਾਲਣਾ ਕਰਦੇ ਹਾਂ। ਉਹ 3 ਕੁ ਦਿਨ ਕੋਈ ਦੀਵਾਨ ਨੇ, 5 ਦਾ 5, 7, 8, ਉਹ ਯਤਨ ਕਰਾਂਗਾ ਅਤੇ ਇਸ ਲੜੀ ਨੂੰ ਬਾਕੀ ਉਹਨਾਂ 3 ਦੀਵਾਨਾਂ ਵਿੱਚ ਸੰਪੂਰਨ ਕਰਨ ਦਾ ਯਤਨ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਕਬਾਲ ਨੇ ਇੱਕ ਗੱਲ ਬੜੀ ਸੋਹਣੀ ਕਹੀ, ਉਹ ਕਹਿੰਦਾ ਧਰਮ ਅਸਥਾਨ ਰੁਪਈਏ ਨਾਲ ਰਾਤੋ ਰਾਤ ਬਣ ਸਕਦੇ ਨੇ। ਇਹ ਮਹਿਸੂਸ ਨਾ ਕੋਈ ਕਰੇ ਘਰ 'ਚ ਬੈਠਾ ਸੌਂਦਾ ਹੋਇਆ ਵੀ, ਗੁਰਦੁਆਰੇ ਬਿਲੀਅਨਸ ਪਾਉਂਡ ਲਾ ਕੇ ਬਣ ਸਕਦੇ ਨੇ, ਪਰ ਸਾਰੇ ਇੰਗਲੈਂਡ ਨੂੰ ਇੱਕ ਪਾਸੇ ਰੱਖ ਕੇ ਕਹੋ ਵੀ ਸਾਰੀ ਦੌਲਤ ਨਾਲ ਇੱਕ ਧਰਮੀ ਪੈਦਾ ਹੋ ਜਾਏ, ਦਰ ਧਰਮ ਨਾਲ ਸੱਚ ਏਵੇ ਉਹਦਾ ਜੀਵਨ ਨਾਲ ਸੰਬੰਧ ਹੈ, ਰੁਪਈਏ ਨਾਲ ਮੰਦਰ ਮਸਜਿਦਾਂ ਚਰਚ ਅਤੇ ਗੁਰਦੁਆਰੇ ਬਣ ਸਕਦੇ ਨੇ, ਪਰ ਰੁਪਈਏ ਨਾਲ ਜੀਵਨ ਨਹੀਂ ਕਮਾਇਆ ਜਾ ਸਕਦਾ, ਜੀਵਨ ਕੇਵਲ ਉਸ ਪਰਮ ਜੀਵਨ ਨਾਲ ਜੁੜ ਕੇ ਕਮਾਇਆ ਜਾ ਸਕਦਾ ਹੈ। ਇਕਬਾਲ ਨੇ ਲਿਖਿਆ, ਕਹਿੰਦਾ ਮਸਜਿਦ ਤੋਂ ਬਣਾ ਦੀ ਸ਼ਬ ਭਰ ਮੇਂ, ਸ਼ਬ ਦਾ ਅਰਥ ਫਾਰਸੀ ਵਿੱਚ ਰਾਤ, ਮਸਜਿਦ ਤੋਂ ਬਣਾ ਦੀ ਸ਼ਬ ਭਰ ਮੇਂ ਇਮਾਂ ਕੀ ਹਿਰਾਰਤ ਵਾਲੋ ਨੇ, ਅਤੇ ਨਾਲੇ ਰੱਬ ਦਾ ਘਰ ਜਿਹੜਾ ਉਹ ਧੱਕੇ ਵਾਲੀ ਥਾਂ 'ਤੇ ਨਹੀਂ ਬਣਦਾ। ਮੇਰਾ ਪ੍ਰਕਰਨ ਇਹ ਨਹੀਂ, ਅਸੀਂ ਹਿੰਦੁਸਤਾਨ 'ਚ ਦੇਖਦੇ ਹਾਂ ਕਿ ਜਿੱਥੇ ਵੇਖਿਆ ਕੋਈ ਨਾਲਾ ਉੱਥੇ ਕਿਸੇ ਨੇ ਮੂਰਤੀ ਗੜ ਦਿੱਤੀ, ਜੇ ਕਿਸੇ ਬਾਬੇ ਸਾਹਿਬ ਨੇ ਦੇਖਿਆ ਕਿਵਾਂ ਕਰਿਓ, ਉਹਨੇ ਦੇਖਿਆ ਵੀ ਇੱਥੇ ਲੰਘਦਾ ਪਿਆ, ਉਹਨੇ ਨਿਸ਼ਾਨ ਸਾਹਿਬ ਗੜ ਦਿੱਤਾ। ਜਿਸ ਥਾਂ ਨੂੰ ਧੱਕੇ ਨਾਲ ਜ਼ੋਰ ਨਾਲ ਕਿਸੇ ਨੇ ਕਬਜ਼ਾ ਕਰ ਲਿਆ ਹੋਵੇ, ਉੱਥੇ ਧਰਮ ਦੀ ਗੱਲ ਕਿੰਨੀ ਕੁ ਸ਼ੁਰੂ ਹੋ ਸਕੇਗੀ। ਮੈਂ ਬੇਨਤੀ ਜਿਹੜੀ ਕਰ ਲੱਗਾ, ਉਹ ਕਹਿੰਦਾ ਮਸਜਿਦ ਤੋਂ ਬਣਾ ਦੀ ਸਭ ਭਰ ਮੇਂ, ਇੱਕ ਰਾਤ ਮਸੀਹ ਤਿਆਰ ਹੋ ਗਈ, ਇਮਾਂ ਕੀ ਹਿਰਾਰਤ ਵਾਲੋ ਨੇ, ਮਨ ਆਪਣਾ ਪੁਰਾਣਾ ਪਾਪੀ ਹੈ, ਬਰਸੋਂ ਸੇ ਨਮਾਜ਼ੀ ਬਣ ਨਾ ਸਕਾ। ਮਸੀਤ ਬਣ ਗਈ ਪਰ ਨਮਾਜ਼ੀ ਤਾਂ ਰਾਤੋਂ ਰਾਤ ਨਹੀਂ ਬਣਦੇ। ਜਿਹੜੀ ਦਾਸ ਬੇਨਤੀ ਕਰ ਲੱਗਾ ਹੈ, ਸਾਧਿਆ ਹੋਇਆ ਜੀਵਨ ਕੀ ਹੈ, ਕਿਹਨੂੰ ਕਹਿੰਦੇ ਹਾਂ ਆਪਾਂ ਸਾਧ? ਹਜ਼ੂਰ ਨੇ ਕਿਹਾ ਜਿਹਨੇ ਆਪਣੇ ਜੀਵਨ ਨੂੰ ਸਾਧ ਲਿਆ, ਕੀ ਕਾਰਨ ਕਿ ਮਹਾਂਪੁਰਖ ਦਾ ਤਨ ਦੇਖ ਕੇ, ਸਾਧੂ ਦਾ ਤਨ ਦੇਖ ਕੇ ਰੱਬ ਦੀ ਝਲਕ ਪੈਂਦੀ ਏ, ਬਾਕੀ ਸਰੀਰ ਵੀ ਤਾਂ ਉਹ ਜਾਣੇ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਕਬੀਰ ਜਾਂ ਕੋ ਖੋਜਤਾ
सोई पायो ठौर सोई फिर कै तू कह पया जाको कहता और बस एक होमे दा पर्दा है जदो होमे दा पर्दा हट जाए सच वे उस शरीर विचो परमात्मा दी झलक पैन लग पैंदी है। जो दास अगे अर्ज करनी चाहता केड़ा किवें जीवन साध्या जाए किवें नू घड़िया जाए घड़न ते जोर लगता जे चेते रखियो तोड़न ते कोई जोर नहीं लगता। कोई चीज घड़ांगे टाइम लगेगा सोने का गहना है सुनार वीर किन्ने दिन ला ला के एक निक्का जिहा गहना तैयार करदा ते तोड़न लई कोई दिनां दी लोड़ नहीं। जिन्हें कई दिन हथौड़ियां नाल गहना घड़िया निक्की निक्की चोट मारी बस एक पत्थर थले रखो एक उत्ते रखो पूरे जोर नाल एक पत्थर मारो घड़ी कोई चीज एक खिन विच टुट जाएगी। दास ने अर्ज की मूर्ति जिक्र किया मूर्ति घड़दियां दिन लगते ने हथौड़ा एक मारो तो टुट दिया खिन लगता है। तालिबाना का राज सी बड़ी पुरानी कला सी बुद्ध दियां मूर्तियां किन्ना कु समा लगा सदियां दियां मूर्तियां कई कई साल ला के बनिया बस थले बरूद रखिया ते सारी मूर्ति नू खंडरात कर दिता। घड़न ते टाइम लगता हुंदा है टुटन ते टाइम नहीं लगता। गुरमुखो जीवन बनान ते जन्म लग जांदे ने तिलकन लग्या ता एक गलती ही बंदे दी जिंदगी तबाह कर जांदी है। घड़न लई वक्त लगता है आ बॉडी है साडी 70 साल विच कीर्तनिया विद्वान कोई कमाई वाला पैदा हुंदा है 70 साल की कमाई नू खत्म कर दें थोड़ी जी पोइजन अद्धा चिमचा जहर दे दो 70 साल का बंदा एक सेकंड विच मर सकता है। कोई चीज बनांदियां देर लगती है ढांदियां देर नहीं पर किवें जीवन घड़िया जाए। तो दास एक पौड़ी गुरदेव की अक्सर बहुत वारी यदि कथा की क्योंकि वह कथा मैं अपने जीवन कमाण विच बड़ी सहायता देंदी वो जपजी साहब की 78वीं पौड़ी है ते ज्यादा डिटेल च नहीं जाऊंगा सिर्फ साध केड़ा जीवन साध्या होया अगे फिर आप पढ़ांगे कि हर कीर्तन गाए गुणी जन बनते हैं। गुरु नानक साहब ने 38 पौड़ियां उचारण कीतियां जपजी साहब इं कह लो 78वीं पौड़ी सिख की रहत मर्यादा है 78वीं पौड़ी सिख दे सचियार होने की जुगत है 78वीं पौड़ी खालसे का जीवन है ते जिन्हों 78वीं पौड़ी कमानी आ गई सच एवे वह साध बन जाएगा। एको जे साध एको जीवन उत्ते रब की नज़र होंगी है वह सत गुण ने 78वीं पौड़ी च सत गुण जिदी जिंदगी च आ गए सच एवे ओदा जीवन साध्या गया। तुसी आप रोज मैं सारे पाठ करने सत्तां गुणा विच पहला गुण जत पहारा दूजा गुण धीरे सुनियार चौथा ऐरन मत पंजवां वैगुरु तीजा ऐरन मत जत पहारा धीर सुनियार ऐरन मत वेद हथियार चौथा पौ खला पौ हर अवाची अवास्ती संस्कृत दा अर्थ हुंदा शब्द कह एदा अर्थ कह दखण वाला पासा कहूं लख्यो हर अवाची दशा में दिशा में कहूं पिशा को शीस नवायो पिशा दा अर्थ पश्चिम को बुतान को पूजत है पश कोई पशु बिरति वाला बुत बीज रे को मृतान को पूजन धायो कोई मुरदियां दियां कबरां पूज रहे है कूर किरिया उर जो सब ही जग श्री भगवान को भेद ना पायो। तन गुरु ग्रंथ साहिब विचों मैं एक अर्ज होर करा कबीर साहिब दा एक शब्द है जिथे असीं उन्हां दा पढ़ने अवल अल्लाह नूर उपाया कुदरत के सब बंदे देखो बंदा झगड़े कर रहा है इटां दी खातर बंदे झगड़े कर रहे ने थावां दी खातर ते सब तो वड्डा जोर अज धर्मां दा ए लगा मैं गल शरिया मकांगा हर बंदा दूजे धर्म नूं निंद के अपने नूं उच्चा करना चाहता है पर यही सच्चाई है सच्चाई नूं स्वीकारिए। देखो तुसी उड़ीसा वाले पासे दखण वाले पासे जगन्नाथ मंदिर है हिंदुस्तान विच उह कहिंदे ने जगन्नाथ दा अर्थ है जगत का नाथ के खरी का मंदिर जगत दा नाथ दा मंदिर उह कहिंदे दखण वाली दिशा वल है ते मुसलमान वीर नूं पुछो वह कहिंदा पश्चिम वाले पासे मक्का मदीना रब दा घर जे गुरमत नूं पुछो गुरमत कहिंदी है दखण ते पछम दे रौले च ना पए मूर्ति ते मस्जिद दी खातर ना झगड़ असली रब दा टिकाणा ता तेरे दिल विच है कदी इस मसीत विच वी मत्था टेक लिया कर। देखो गुरमत दा शब्द है कि अल्लाह एक मसीत बस्त है अल्लाह एक मसीत विच ते बाकी लोगों की कौन संभाल कर रहे
ਯਾਦ ਰੱਖਿਓ, ਗੁਰਮਤ ਕਹਿੰਦੀ ਹੈ ਗੁਰਦੁਆਰੇ ਵਿੱਚ ਗੁਰੂ ਦਾ ਪ੍ਰਕਾਸ਼ ਹੈ, ਪਰ ਗੁਰਮਤ ਕਹਿੰਦੀ ਹੈ ਗੁਰਦੁਆਰੇ ਵਿੱਚੋਂ ਸ਼ਬਦ ਸਿੱਖ ਕੇ ਜਾ ਅਤੇ ਤੈਨੂੰ ਚੁਰਸਤੇ ਵਿੱਚ ਖਲੋਤੇ ਹੋਏ ਨੂੰ ਵੀ ਗੁਰਦੁਆਰਾ ਪ੍ਰਤੀਤ ਹੋਣ ਲੱਗ ਪਵੇ, ਗੁਰੂ ਤੇਰੇ ਅੰਗ ਸੰਗ ਹੋਵੇ। ਹਜ਼ੂਰ ਨੇ ਕਿਹਾ ਅਬ ਅੱਲਾ ਏਕ ਮਸੀਤ ਬਸਤਖ ਹੈ, ਅਵਰ ਮੁਲਕ ਕਿਸ ਕੇਰਾ, ਹਿੰਦੂ ਮੂਰਤ ਨਾਮ ਨਿਵਾਸੀ ਦੋਹ ਮੈਂ ਤਤ ਨਾ ਖੇਰਾ। ਦੱਖਣ ਦੇਸ ਹਰੀ ਕਾ ਵਾਸਾ, ਹਿੰਦੂ ਵੀਰ ਕਹਿ ਰਿਹਾ, ਪਛਮ ਅੱਲਾ ਮੁਕਾਮਾ, ਤੇ ਗੁਰਮਤ ਕਹਿ ਰਹੀ ਹੈ ਦਿਲ ਮੈਂ ਖੋਜ, ਦਿਲ ਹੈ ਦਿਲ ਖੋਜੋ ਇਹੀ ਠੌਰ ਮੁਕਾਮਾ। ਅਸਲੀ ਟਿਕਾਣਾ ਤਾਂ ਤੇਰਾ ਦਿਲ ਕਹਿ ਉਹ ਭਰਿਆ, ਦਿਲ ਦੇ ਮੰਦਰ ਨੂੰ ਤਾਂ ਕਦੀ ਸਾਫ ਕਰਨ ਦਾ ਯਤਨ ਨਹੀਂ ਕੀਤਾ। ਇੱਥੇ ਇੱਕ ਹੋਰ ਦਾਸ ਬੇਨਤੀ ਕਰ ਜੇ, ਮੂਰਤੀ ਕਿਤੋਂ ਬਾਹਰੋਂ ਨਹੀਂ, ਜਦੋਂ ਮੂਰਤੀਕਾਰ ਮੂਰਤੀ ਨੂੰ ਘੜਦਾ ਹੈ ਤੇ ਉਸ ਪੱਥਰ ਵਿੱਚੋਂ ਮੂਰਤੀ ਨਿਕਲ ਆਉਂਦੀ। ਤੇ ਆਮ ਅਨਾੜੀ ਅਗਿਆਨੀ ਪੁੱਛੇ ਕਿ ਤੁਸੀਂ ਆ ਪੱਥਰ ਦੀ ਮੂਰਤੀ ਕਿੱਥੋਂ ਲਿਆਏ, ਉਹ ਕਹਿੰਦਾ ਮੂਰਤੀ ਤਾਂ ਰੱਬ ਨੇ ਪਹਿਲਾਂ ਹੀ ਪੱਥਰ ਵਿੱਚ ਪੈਦਾ ਕੀਤੀ ਸੀ, ਮੈਂ ਤਾਂ ਸਿਰਫ ਫਾਲਤੂ ਪੱਥਰ ਤਰਾਸ਼ ਦਿੱਤਾ ਹੈ, ਤੇ ਜਦੋਂ ਫਾਲਤੂ ਪੱਥਰ ਤਰਾਸ਼ਿਆ ਗਿਆ ਮੂਰਤੀ ਅੰਦਰੋਂ ਪ੍ਰਗਟ ਹੋ ਗਈ, ਬਾਹਰੋਂ ਨਹੀਂ ਆਉਂਦੀ। ਪੱਥਰ ਦੇ ਵਿੱਚ ਮੂਰਤੀ ਹੈ, ਜਦੋਂ ਫਾਲਤੂ ਪੱਥਰ ਨੂੰ ਤਰਾਸ਼ ਦਿੱਤਾ ਜਾਏ ਤੇ ਸੱਚ ਇਵੇਂ ਉਸ ਪੱਥਰ ਵਿੱਚੋਂ ਮੂਰਤੀ ਨਿਕਲਦੀ ਏ, ਤੇ ਜਦੋਂ ਬੰਦਾ ਆਪਣੀ ਜ਼ਿੰਦਗੀ ਦੇ ਫਾਲਤੂ ਵਾਸ਼ਨਾਵਾਂ ਨੂੰ ਤਰਾਸ਼ ਦੇਵੇ ਤੇ ਉਹਦੇ ਵਿੱਚੋਂ ਰੱਬ ਦੀ ਮੂਰਤੀ ਨਿਕਲ ਆਉਂਦੀ। ਥੋੜ੍ਹਾ ਜਿਹਾ ਅਸੀਂ ਬਾਣੀ 'ਚੋਂ ਦੇਖੀ ਪਰਮਾਤਮਾ ਕਿੱਥੋਂ ਆਉਣਾ ਹੈ, ਇਹ ਅੱਜ ਵੈਸੇ ਮੇਰਾ ਪ੍ਰਕਰਨ ਨਹੀਂ, ਅਗਾਂਹ ਜਿਉਂ ਜਿਉਂ ਮਾਲਕ ਕਿਰਪਾ ਕਰੇਗਾ ਅਸੀਂ ਇੱਕ ਇੱਕ ਵਿਸ਼ੇ ਨੂੰ ਰੱਖ ਕੇ ਸਨਮੁਖ ਵਿਚਾਰ ਕਰਨ ਦਾ ਯਤਨ ਕਰਾਂਗੇ। ਗੁਰਮਤ ਵਿੱਚ ਰੱਬ ਕੋਈ ਸੱਤਵੇਂ ਅਤਮਾਨ 'ਤੇ ਨਹੀਂ, ਗੁਰਮਤ ਵਿੱਚ ਰੱਬ ਕਿਤੇ ਧਰਤੀ ਦੇ ਇੱਕ ਖਿੱਤੇ 'ਤੇ ਨਹੀਂ ਬੈਠਾ। ਗੁਰਮਤ ਦੇ ਸਿਧਾਂਤ ਅਨੁਸਾਰ ਪਰਮਾਤਮਾ ਕਿਸੇ ਤੀਰਥ ਦੇ ਕਿਨਾਰੇ 'ਤੇ ਚੌਂਕੜੀ ਮਾਰ ਕੇ ਨਹੀਂ ਬੈਠਾ। ਗੁਰਮਤ ਦਾ ਸਿਧਾਂਤ ਕਹਿੰਦਾ ਹੈ ਕਿ ਨਾ ਉਹ ਚਾਰ ਦੀਵਾਰੀ ਵਿੱਚ ਬੰਦ ਹੈ, ਨਾ ਉਹ ਕਿਸੇ ਅਸਮਾਨ 'ਤੇ ਹੈ, ਪਰਮਾਤਮਾ ਤਾਂ ਕੇਵਲ ਬੰਦੇ ਦੇ ਅੰਦਰ ਬੈਠਾ ਹੈ। ਸੱਚ ਇਵੇ ਕਿ ਬੰਦਾ ਬਾਹਰ ਸਭ ਕੋਈ ਦੇਖੀ ਜਾ ਰਿਹਾ, ਜਿਹੜਾ ਰੱਬ ਦਾ ਘਰ ਹੈ ਉਹਦੇ ਵੱਲ ਕਦੀ ਝਾਤੀ ਹੀ ਨਹੀਂ ਮਾਰੇ, ਬਾਹਰ ਸਫਾਈਆਂ ਕਰਦਾ। ਇਹਨੂੰ ਅਸ਼ਰਧਾ 'ਚ ਨਹੀਂ ਲਿਜਾਣਾ, ਕਿਉਂਕਿ ਬਾਹਰ ਦੀ ਜਿਹੜੀ ਸਾਡੀ ਸੇਵਾ ਹੈ ਉਹ ਸਾਨੂੰ ਅੰਦਰ ਨੂੰ ਪ੍ਰੇਰੇ ਅਤੇ ਸਬਲ ਕਹੇ। ਬਾਹਰ ਦੇ ਮੰਦਰ ਮਸਜਿਦ ਗੁਰਦੁਆਰੇ ਬੰਦਾ ਰੋਜ਼ ਕੱਚੀ ਲੱਸੀ ਨਾਲ ਧੋਣ ਪੈਂਦਾ ਹੈ, ਪਰ ਪਿਆਰਿਓ ਅੰਦਰ ਵਾਲਾ ਦਿਲ ਵਾਲਾ ਮੰਦਰ ਤਾਂ ਕਦੀ ਧੋਣ ਦਾ ਯਤਨ ਹੀ ਕਰਦਾ। ਬਾਹਰ ਦੇ ਪਾਣੀ ਨਾਲ ਧੁੱਪਦੇ ਨੇ, ਅੰਦਰ ਦਾ ਬਾਣੀ ਨਾਲ ਧੁੱਪਦਾ ਹੈ। ਗੁਰੂ ਗ੍ਰੰਥ ਸਾਹਿਬ 'ਚ ਇੱਕ ਅੰਮ੍ਰਿਤ ਬਚਨ ਹੈ, ਦੇਖੋ ਇੱਕ ਤਾਂ ਸਵਈਆ ਅਸੀਂ ਰੋਜ਼ ਪੜ੍ਹਨੇ, ਜਦੋਂ ਨਿਤਨੇਮ ਅੰਮ੍ਰਿਤ ਵੇਲੇ ਕਰਨੇ ਆ, ਅਤੇ ਕਲਗੀਧਰ ਸਤਿਗੁਰੂ ਜੀ ਦਾ ਸਵਈਆ ਪੜ੍ਹਿਆ ਜਾਂਦਾ ਹੈ, ਅਤੇ ਜੇ ਕਿਤੇ ਮੌਕਾ ਮਿਲਿਆ ਤਾਂ ਮੈਂ ਨਿਤ ਸੁਨੇਮ ਸੰਬੰਧੀ ਜ਼ਰੂਰ ਅਰਜ਼ ਕਰਨੀ ਚਾਹੁੰਦਾ, ਕਿਉਂਕਿ ਅੱਜ ਕੱਲ੍ਹ ਸਾਡੇ ਵਿੱਚ ਇੱਕ ਹਨੇਰੀ ਚੱਲੀ ਹੈ। ਉਹਨਾਂ ਲੋਕਾਂ ਦਾ ਪੂਰਾ ਜ਼ੋਰ ਲੱਗਾ ਪਿਆ ਹੈ ਕਿ ਕਿਸੇ ਢੰਗ ਤਰੀਕੇ ਨਾਲ ਅੰਮ੍ਰਿਤ ਅਤੇ ਅੰਮ੍ਰਿਤ ਦੀਆਂ ਬਾਣੀਆਂ ਅਤੇ ਨਿਤਨੇਮ ਤੋਂ ਤੋੜ ਦਿੱਤਾ ਜਾਏ, ਐਂ ਯੋਜਨਾਬੰਦ ਢੰਗ ਤਰੀਕੇ ਨਾਲ। ਦਾਸ਼ਿਕ ਬੇਨਤੀ ਕਰਨੀ ਚਾਹੇਗਾ ਕਿ ਨੇਮ ਹੀ ਪ੍ਰੇਮ ਹੈ ਅਤੇ ਪ੍ਰੇਮ ਹੀ ਨੇਮ ਹੈ। ਸ਼ਬਦ ਸਮਝਿਓ, ਜਿਹੜੇ ਪ੍ਰੇਮ ਕਰਦੇ ਨੇ ਉਹ ਹੀ ਨੇਮ ਨਿਭਾਉਂਦੇ ਨੇ, ਅਤੇ ਜਿਨ੍ਹਾਂ ਨੂੰ ਨੇਮ ਨਿਭਾਉਣ ਦੀ ਜਾਂਚ ਆ ਜਾਏ ਉਹ ਹੀ ਪ੍ਰੇਮ ਕਰਦੇ ਹੁੰਦੇ ਨੇ, ਜਿਹੜਾ ਰੋਜ਼ ਨਿਭਾਇਆ ਜਾਏ। ਅਸੀਂ ਨਿਤਨੇ ਵਿੱਚ ਇੱਕ ਹਜ਼ੂਰ ਦਾ ਸਵਈਆ ਪੜ੍ਹਨੇ, ਜੋ ਕੁਝ ਬਾਹਰ ਲੋਕ ਕਰ ਰਹੇ ਨੇ ਕੀ ਇਹ ਪਰਮਾਤਮਾ ਨੂੰ ਪਾਉਣ ਦਾ ਤਰੀਕਾ ਸਹੀ ਹੈ? ਮਹਾਰਾਜ ਜੀ ਦਾ ਬਚਨ ਹੈ, ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੈ ਲਟਕਾਇਓ, ਕਾਹੂ ਲਖਿਓ ਹਰ ਅਵਾਚੀ ਦਿਸ਼ਾ ਮੈਂ, ਕਾਹੂ ਪਿਛਾ ਕੋ ਸੀਸ ਨਵਾਇਓ, ਕਉ ਬੁਤਾਨ ਕੋ ਪੂਜਤ ਹੈ ਪਸ, ਕਉ ਮਿਰਤਾਨ ਕੋ ਪੂਜਨ ਧਾਇਓ, ਕੂਰ ਕਿਰਿਆ ਉਰਜੋ ਸਭ ਹੀ ਜਗ ਸ੍ਰੀ ਭਗਵਾਨ ਕੋ ਪੇਦ ਨਾ ਪਏ। ਹੁਣ ਜਿਹੜੀ ਕੂਰ ਕਿਰਿਆ ਕਿਹਾ, ਅਸੀਂ ਡਰਾਂਗੇ ਗੱਲ ਕਹਿਣ ਤੋਂ, ਕਿਉਂਕਿ ਸਾਨੂੰ ਲੱਗੇਗਾ ਦੂਜੇ ਬੰਦੇ ਨੂੰ ਸੱਟ ਵੱਜੇਗੀ। ਯਾਦ ਰੱਖੋ ਕਿ ਜਦੋਂ ਡਾਕਟਰ ਸਰਜਰੀ ਕਰਦਾ ਹੈ, ਚਾਕੂ ਜਾਂ ਸ਼ਸਤਰ ਲੈ ਕੇ ਉਹ ਵੀ ਚੀਰਦਾ ਹੈ, ਪਰ ਉਹਦੇ ਚੀਰਨ ਦਾ ਮਤਲਬ ਇਹ ਨਹੀਂ ਕਿ ਬੰਦੇ ਨੂੰ ਮਾਰਨਾ ਚਾਹੁੰਦਾ ਹੈ, ਉਹ ਇਸ ਕਰਕੇ ਸਰਜਰੀ ਕਰ ਰਿਹਾ, ਦੁੱਖ ਤਾਂ ਕਹਿ ਪਰ ਇਹੋ ਜਿਹੀ ਅਰੋਗਤਾ ਮਿਲ ਜਾਏ ਕਿ ਇਹਨੂੰ ਪਰਤ ਕੇ ਬਿਮਾਰੀ ਘੇਰੇ ਨਾ। ਗੁਰੂ ਦੇ ਸ਼ਬਦ ਜਿਹੜੇ ਨੇ, ਕੋਈ ਬੰਦਾ ਪੱਥਰ ਦੀ ਮੂਰਤੀ ਅੱਗੇ ਝੁਕਿਆ ਕਿ ਇਹ ਭਗਵਾਨ ਦੀ ਮੂਰਤੀ ਹੈ, ਸਿਰ ਮੈਂ ਅਰਜ਼ ਕਰਨੀ ਹੈ ਸਾਧਿਆ ਹੋਇਆ ਜੀਵਨ ਕੀ ਹੈ? ਉਹ ਕਹਿੰਦਾ ਪੱਥਰ ਦੀ ਮੂਰਤੀ ਵਿੱਚ ਭਗਵਾਨ,
ਪਰ ਗੁਰਮਤ ਨੇ ਮੂਰਤੀ ਪੂਜਾ ਨੂੰ ਸਵੀਕਾਰ ਨਹੀਂ ਕੀਤਾ। ਸਤਿਗੁਰੂ ਨੇ ਤਾਂ ਬਾਣੀ ਵਿੱਚ ਕਿਹਾ, ਪਾ ਖਾਨ ਗੱਡ ਕੈ ਮੂਰਤ ਕੀਨੀ, ਦੇ ਕੇ ਛਾਤੀ ਪਾਉ, ਜੇ ਇਹ ਮੂਰਤ ਸਾਚੀ ਹੈ ਤੋ ਗੜਨ ਹਾਰੇ ਖਾਓ। ਜੇ ਸੱਚੀ ਸੀ ਤੇ ਮੂਰਤੀ ਘੜਨ ਵਾਲੇ ਨੂੰ ਕਿਉਂ ਨਾ ਖਾ ਗਈ। ਸਿਰਫ ਅਰਜ਼ ਕਰਾਂ ਕਿ ਦੇਖੋ, ਕੋਈ ਪੱਥਰ ਨੂੰ ਪੂਜ ਰਿਹਾ, ਕਿਸੇ ਨੇ ਸ਼ਿਵਲਿੰਗ ਆਪਣੇ ਗਲੇ ਚ ਲਟਕਾਇਆ ਹੈ, ਕੋਈ ਕਬਰਾਂ ਉੱਤੇ ਦੀਵੇ ਬਾਲਦਾ ਪਿਆ, ਕੋਈ ਸਮਾਧਾਂ ਉੱਤੇ ਦੀਵੇ ਬਾਲਦਾ ਪਿਆ। ਸੱਚ ਇਹ ਵੇ, ਕੋਈ ਦੱਖਣ ਨੂੰ ਮੱਥੇ ਪਿਆ ਟੇਕਦਾ, ਕੋਈ ਪੱਛਮ ਵਾਲੇ ਪਾਸੇ ਨਮਾਜ਼ ਅਦਾ ਕਰਦਾ। ਗੁਰੂ ਗੋਬਿੰਦ ਸਿੰਘ ਕਹਿੰਦੇ ਨੇ, ਉਹ ਭਗਵਾਨ ਦਾ ਘਰ ਤਾਂ ਦੇਖੋ ਕਿਸ ਕੁਰੀ ਕਿਰਿਆ ਚ ਪੈ ਗਏ ਹੋ, ਰੱਬ ਦਾ ਭੇਤ ਤਾਂ ਕਿਸੇ ਨੇ ਪਾਇਆ ਨੀ। ਸਿਰਫ ਅਰਥ ਇਹੀ ਨੇ, ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕੋਈ ਪੱਥਰ ਅੱਗੇ ਸਿਰ ਚੱਕੀ ਬੈਠਾ ਹੈ। ਕਾਹੂ ਲੈ ਲਿੰਗ ਗਰੇ ਲਟਕਾਇਓ, ਕਾਹੂ ਲੱਖ